ਸਪੈਸ਼ਲੀ ਸਾਡੀ ਕਮਿਊਨਿਟੀ ਦੇ ਵਿੱਚ ਕੋਈ ਵੀ ਜਿਹੜੀ ਔਮਨ ਦੀ ਹੈਲਥ ਪ੍ਰੋਬਲਮ ਆ ਉਹਨੂੰ ਲੁਕਾ ਕੇ ਰੱਖੋ। ਤਾਂ ਮੈਨੋਪੌਜ਼ ਵਾਲਾ ਜਿਹੜਾ ਪਾਰਟ ਆ ਇਹਦੇ ਵਾਸਤੇ ਤੁਹਾਨੂੰ ਕਿਸ ਚੀਜ਼ ਨੇ ਇਨਸਪਾਇਰ ਕੀਤਾ ਵੀ ਤੁਸੀਂ ਇਹਦੇ ਤੇ ਕੰਮ ਕਰੋ? ਹੁਣ ਕਿੰਨੇ ਲੋਕ ਅੱਜ ਵੀ ਇਹ ਪੋਡਕਾਸਟ ਦੇਖ ਕੇ ਸੁਣਨਗੇ ਵੀ ਇਹ ਕਿਹੜਾ ਟੌਪਿਕ ਲੈ ਕੇ ਬਹਿ ਗਏ? ਇੱਕ ਤੇ ਉਹਦਾ ਸਰੀਰ ਚੇਂਜ ਹੋ ਰਿਹਾ ਫਿਜ਼ੀਕਲੀ, ਉਹਦਾ ਮੋਟਾਪਾ ਵਧ ਰਿਹਾ, weight gain ਹੋ ਰਿਹਾ, ਉਹਨੂੰ ਉਹ ਕੱਪੜੇ ਨਹੀਂ ਫਿੱਟ ਆ ਰਹੇ, ਉਹਦੀ ਸਕਿਨ ਜਿਹੜੀ ਲੂਜ਼ ਹੋ ਰਹੀ ਆ, ਆਪਣੇ ਸਰੀਰ ਤੇ ਵਾਲ ਬਹੁਤ ਫੇਸ ਤੇ ਆਉਣੇ ਸ਼ੁਰੂ ਹੋ ਜਾਂਦੇ। ਮੈਨੋਪੌਜ਼ ਹੈ ਕੀ? ਉਹੀ ਕਹਿੰਦੀਆਂ ਸੀ ਮੈਨੂੰ ਤਲਖੀ ਹੁੰਦੀ ਸੀ, ਮੈਨੂੰ ਪਸੀਨਾ ਆਉਂਦਾ ਸੀ, ਮੈਨੂੰ ਤਰੇਲੀਆਂ ਆਉਂਦੀਆਂ ਸੀ ਮੇਰੀਆਂ, ਮੈਂ ਕੰਮ ਨਹੀਂ ਸੀ ਕਰ ਸਕਦੀ ਤੇ ਮੇਰਾ ਘਰ ਵਾਲਾ ਕਹਿੰਦਾ ਸੀ ਇਹ ਨਖਰੇ ਕਰਦੀ ਆ। ਪਿੰਡ ਵਾਲਿਆਂ ਨੂੰ ਕਿਵੇਂ ਦੱਸੀ? ਪ੍ਰੋਬਲਮ ਇੱਕੋ ਹੀ ਹੈ, ਯੂਨੀਵਰਸਲ ਆ। ਭਾਵੇਂ ਉਹ ਜਨਾਨੀ ਭਾਵੇਂ ਬੜੇ ਸੀਓ ਰੋਲ ਤੇ ਪਹੁੰਚੀ ਹੋਈ ਆ, ਭਾਵੇਂ ਮੈਂ ਕਲੀਨਿਸ਼ੀਅਨ ਆ, ਭਾਵੇਂ ਉਹ ਪਿੰਡ 'ਚ ਰਹਿੰਦੀ। ਅਰਜੈਂਟ ਹੈਲਪ ਹੈ ਜਿਹੜੀ ਉਹ ਕਦੋਂ ਤੁਹਾਨੂੰ ਲੱਗਦਾ ਵੀ ਹੁਣ ਤੁਹਾਨੂੰ ਭਾਈ ਡਾਕਟਰ ਕੋਲੇ ਜਾਣਾ ਹੀ ਪੈਣਾ, ਹੁਣ ਤੁਸੀਂ ਹੋਰ ਵੇਟ ਨਾ ਕਰੋ, ਕੰਮ ਖਰਾਬ ਹੋ ਜਾਊਗਾ, ਉਹ ਕੀ ਸਾਈਨ ਨੇ ਜਾਂ ਕਦੋਂ ਜਾਣਾ ਚਾਹੀਦਾ? ਜੇ 24 ਘੰਟਿਆਂ ਦੇ ਵਿੱਚ ਜੇ ਅਸੀਂ 10 ਜਾਂ 15 ਮਿੰਟ ਆਪਣੇ ਆਪ ਨੂੰ ਜਨਾਨੀਆਂ ਨਹੀਂ ਨਾ ਦੇ ਸਕਦੀਆਂ ਹਨਾ, ਇਹ 'ਚ ਨਾ ਸਾਡੇ ਘਰ ਵਾਲੇ ਦਾ ਕਸੂਰ ਆ, ਨਾ ਬੱਚਿਆਂ ਦਾ, ਨਾ ਫੈਮਿਲੀ ਦਾ, ਨਾ ਸਾਰੇ ਡਾਕਟਰ ਦਾ। ਜੇ ਤੁਸੀਂ ਇਹ ਫੇਸ ਚੋਂ ਲਾਈਫ ਦੇ ਤੁਸੀਂ 40+ ਹੋ, ਹਾਂਜੀ, ਐਜ਼ ਅ ਫੀਮੇਲ, ਤੁਸੀਂ ਆਪਣੀ ਮੈਂਟਲ ਹੈਲਥ ਦਾ ਧਿਆਨ ਕਿਵੇਂ ਰੱਖੋ? ਮੇਰਾ ਵੀ ਯਕੀਨ ਆ ਕਿ ਸਾਰਾ ਇਲਾਜ ਇੱਕ ਤੁਹਾਡੇ ਦਿਮਾਗ ਤੋਂ ਸ਼ੁਰੂ ਹੁੰਦਾ ਤੇ ਇੱਕ ਤੁਹਾਡੀ ਰਸੋਈ ਤੋਂ ਸ਼ੁਰੂ ਹੁੰਦਾ। ਡਿਵੋਰਸ ਹੋ ਜਾਂਦੇ ਮੋਸਟਲੀ, ਜਿਹੜੇ ਡਿਵੋਰਸ ਹੁੰਦੇ 40-45 ਸਾਲ ਦੀ ਉਮਰ 'ਚ ਹੁੰਦੇ। ਰਿਲੇਸ਼ਨਸ਼ਿਪ ਤੇ ਬਹੁਤ ਜ਼ਿਆਦਾ ਫਰਕ ਪੈਂਦਾ ਇਸ ਚੀਜ਼ ਦਾ। ਉਹ ਤਾਂ ਹਰ ਬੰਦੇ ਦਾ ਹੀ ਸਵਾਲ ਹੈ ਹਾਂ, ਕਿਵੇਂ ਔਰਤ ਨੂੰ ਖੁਸ਼ ਕੀਤਾ ਜਾ ਸਕਦਾ। ਪਰ ਇੱਕ ਫੀਮੇਲ ਦੇ ਲਈ, ਇੱਕ ਔਰਤ ਦੇ ਲਈ ਆਪਣੇ ਕਲਚਰ ਦੇ ਵਿੱਚ ਜਿਹੜਾ ਇਹਦੇ ਅਰਾਊਂਡ ਨੈਰੇਟਿਵ ਆ ਵੀ ਇਹ ਗੱਲ ਨਹੀਂ ਕਰਨੀ, ਹਾਂਜੀ, ਉਹ ਜਿਹੜਾ ਸ਼ੇਮ ਵਾਲਾ ਐਲੀਮੈਂਟ ਹੈ, ਹਾਂ, ਉਹ ਕਿਵੇਂ ਤੋੜਿਆ ਜਾਵੇ? ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ? ਬਹੁਤ ਵਧੀਆ, ਠੀਕ ਆ। ਹਾਂਜੀ, ਤੁਸੀਂ ਸੁਣਾਓ, ਠੀਕ ਹੋ? ਵਧੀਆ। ਆਪਾਂ ਗੱਲ ਕਰ ਰਹੇ ਸੀਗੇ ਵੀ ਆਪਾਂ ਪੋਡਕਾਸਟ ਕਰ ਲੈਂਦੇ ਹਾਂ, ਤਾਂ ਸਭ ਤੋਂ ਪਹਿਲਾਂ ਜਿਹੜਾ ਹੈਲਥ ਵਾਲਾ ਪੋਡਕਾਸਟ ਆਪਾਂ ਕਰਾਂਗੇ। ਹਾਂਜੀ, ਤਾਂ ਇੰਟਰਸਟਿੰਗ ਆ। ਤੇ ਪਹਿਲਾਂ ਥੋੜਾ ਜਿਹਾ ਆਪਦੇ ਬਾਰੇ ਦੱਸੋ ਵੀ ਸਾਰਿਆਂ ਨੂੰ ਪਤਾ ਲੱਗੇ ਵੀ ਮੈਂ ਤੁਹਾਡੇ ਨਾਲ ਇੰਟਰਵਿਊ ਕਰ ਰਿਹਾ, ਕਿਉਂ ਕਰ ਰਿਹਾ, ਠੀਕ ਆ, ਨਾ ਕੀ ਕੰਮ ਕਰਦੇ ਹੋ? ਹਾਂਜੀ, ਠੀਕ ਆ। ਮੇਰਾ ਨਾਮ ਵੀਰਪਾਲ ਆ ਤੇ ਆਪਾਂ ਜਿਵੇਂ ਆਪਣਾ ਦੋਨਾਂ ਨੇ ਆਪਣਾ ਜਰਨੀ ਸੇਮ ਸ਼ੁਰੂ ਕੀਤਾ ਸੀ, ਪੰਜਾਬ ਤੋਂ ਆਏ ਸੀ 2007 'ਚ ਆਈ ਥਿੰਕ, ਹਨਾ, ਫਾਰਮਾਸਿਸਟ ਬਣਨ ਲਈ। ਫਿਰ ਮੈਂ ਫਾਰਮਾਸਿਸਟ ਬਣੀ, ਇੱਥੇ ਸਟੱਡੀ ਕਰਕੇ ਇੱਥੋਂ ਦੀ ਰਜਿਸਟਰਡ ਫਾਰਮਾਸਿਸਟ। ਤੇ ਫਿਰ ਮੈਂ ਫਾਰਮੇਸੀ ਦਾ ਪੂਰੀ ਸਟੱਡੀ ਕਰਨ ਤੋਂ ਬਾਅਦ ਮੈਂ 12 ਸਾਲ ਕਮਿਊਨਿਟੀ ਵਿੱਚ ਕੰਮ ਕੀਤਾ। ਕਮਿਊਨਿਟੀ ਵਿੱਚ ਕੰਮ, ਉਹ ਵੀ ਮੈਂ ਮੈਨੇਜਰ ਬਣੀ, ਟੀਮ ਨੂੰ ਹੈਂਡਲ ਕੀਤਾ ਆਪਣੇ ਅੰਡਰ। ਤੇ ਕਮਿਊਨਿਟੀ ਵਿੱਚ ਜਦੋਂ ਮੈਂ ਕੰਮ ਕੀਤਾ, ਮੇਰਾ ਹਮੇਸ਼ਾ ਇਹੀ, ਜਿਹੜੇ ਜ਼ਿਆਦਾ ਮੇਰੇ ਪੇਸ਼ੈਂਟ ਸੀ ਸਾਰੇ ਜਾਂ ਸਬਸਟੈਂਸ ਮਿਸਯੂਜ਼ ਤੇ ਹੀ, ਜਿਹੜੇ ਕੋਈ ਐਡਿਕਸ਼ਨ ਹੁੰਦੀ ਉਹਦੇ, ਜਾਂ ਮੈਂਟਲ ਹੈਲਥ ਤੇ, ਜਾਂ ਵੂਮਨ ਹੈਲਥ ਦੇ। ਮੈਂ ਦੇਖਦੀ ਸੀ ਉਹਨਾਂ ਨੂੰ ਬਹੁਤ ਪ੍ਰੋਬਲਮਸ ਆਉਂਦੀਆਂ ਸੀ ਕਿਵੇਂ, ਤੇ ਉਸ ਤੋਂ ਫਿਰ ਮੇਰਾ ਜਰਨੀ ਸ਼ੁਰੂ ਹੋਇਆ ਮੈਂਟਲ ਹੈਲਥ ਦੀ ਸਪੈਸ਼ਲਾਈਜੇਸ਼ਨ ਤੇ ਵੂਮਨ ਹੈਲਥ ਸਪੈਸ਼ਲਾਈਜੇਸ਼ਨ। ਸੋ ਹੁਣ ਮੈਂ ਕੰਮ ਕਰਦੀ ਹਾਂ ਕਲੀਨਿਕਸ ਦੇ ਵਿੱਚ ਵੀ, ਵੂਮਨਸ ਦਾ ਹੈਲਥ ਦਾ, ਮੈਨੋਪੌਜ਼ ਦਾ, ਜਾਂ ਕੋਈ ਵੀ ਵੂਮਨ ਹੈਲਥ ਤੇ ਮੈਂਟਲ ਹੈਲਥ ਦੀ। ਮੈਂ ਦਵਾਈਆਂ ਵੀ ਦਿੰਦੀ ਹਾਂ, ਪਰ ਦਵਾਈਆਂ ਤੋਂ ਬਿਨਾਂ ਜਿਹੜੀ ਕੋਈ ਉਹਨਾਂ ਦੀ ਸਪੋਰਟ ਕਰ ਸਕਦੀ। ਉਹ ਵੀ ਕਰਦੇ ਹੋ? ਹਾਂਜੀ, ਤੇ ਨਾਲ ਮੈਂ ਕਮਿਊਨਿਟੀ ਦਾ ਬਹੁਤ ਕੰਮ ਕਰਦੀ ਹਾਂ, ਕਿਉਂਕਿ ਇੱਕ ਹੁੰਦੀ ਅਸੀਂ ਕਿਸੇ ਕੋਈ ਵੀ ਪ੍ਰੋਬਲਮ ਜਿਹੜੀ ਹੈਲਥ ਦੀ, ਉਹਨੂੰ ਅਸੀਂ ਉਹਦਾ ਇਲਾਜ ਕਰਦੇ ਹਾਂ, ਪਰ ਇੱਕ ਆ ਵੀ ਜਿੰਨੀ ਦੇਰ ਤੱਕ ਸਾਨੂੰ ਪਤਾ ਨਹੀਂ ਲੱਗਦਾ ਕਿ ਪ੍ਰੋਬਲਮ ਕੀ ਹੈ ਤੇ ਕਿੱਥੋਂ ਸ਼ੁਰੂ ਹੋ ਰਹੀ ਆ, ਉਹਦੇ ਲਈ ਮੈਂ ਐਜੂਕੇਸ਼ਨ ਦੇਣੀ ਉਹਨਾਂ ਨੂੰ, ਵੀ ਇੱਕ ਵਰਕਸ਼ਾਪਾਂ 'ਚ ਪੜ੍ਹਾਉਂਦੇ ਵੀ ਹੋ, ਹਾਂਜੀ, ਇਲਾਜ ਵੀ ਕਰਦੇ ਹੋ। ਹਾਂਜੀ, ਤੇ 3 ਚੀਜ਼ਾਂ ਦੇ ਵਿੱਚ ਤੁਸੀਂ ਕੰਮ ਕਰ ਰਹੇ ਹੋ, ਇੱਕ ਵੂਮਨ ਹੈਲਥ, ਹਾਂਜੀ, ਮੈਂਟਲ ਹੈਲਥ ਤੇ ਓਵਰਆਲ ਵੈਲਬੀਇੰਗ ਦੇ ਵਿੱਚ, ਹੈਲਥ ਵਿੱਚ। ਮੇਰਾ ਇਹ ਕੰਮ ਹੁੰਦਾ ਕਿ ਜਿਹੜਾ ਕੋਈ ਵੀ ਪੇਸ਼ੈਂਟ ਕਿਸੇ ਵੀ ਪ੍ਰੋਬਲਮ ਤੋਂ ਜਾ ਰਿਹਾ ਨਾ, ਉਹਨੂੰ ਇੰਨੀ ਕੁ ਐਜੂਕੇਸ਼ਨ ਤੁਸੀਂ ਦੇ ਦਿਓ, ਉਹਨੂੰ ਦੱਸ ਦਿਓ ਵੀ ਕੀ ਹੋ ਰਿਹਾ, ਕਿਉਂ ਹੋ ਰਿਹਾ, ਤੇ ਕਿਵੇਂ ਤੁਹਾਡੀ ਲਾਈਫ ਤੇ ਦਾ ਇੰਪੈਕਟ ਕਿੱਦਾਂ ਪੈ ਰਿਹਾ। ਸੋ ਜੇ ਮੈਨੂੰ ਪੰਜਾਬੀ 'ਚ ਦੱਸਾਂ, ਦੇਸੀ 'ਚ ਵੀ, ਤੁਸੀਂ ਇਲਾਜ ਘੱਟ ਕਰਦੇ ਹੋ, ਸਿਖਾਉਂਦੇ ਜਦੋਂ ਵੀ ਆਪਦਾ ਇਲਾਜ ਕਰਨਾ ਕਿਵੇਂ? ਹਾਂ, ਆਪਣਾ ਇਲਾਜ ਤੇ ਮੇਰਾ ਵੀ ਯਕੀਨ ਆ ਕਿ ਸਾਰਾ ਇਲਾਜ ਇੱਕ ਤੁਹਾਡੇ ਦਿਮਾਗ ਤੋਂ ਸ਼ੁਰੂ ਹੁੰਦਾ ਤੇ ਇੱਕ ਤੁਹਾਡੀ ਰਸੋਈ ਤੋਂ ਸ਼ੁਰੂ ਹੁੰਦਾ। ਤੁਹਾਡੇ ਸਰੀਰ ਦੇ ਵਿੱਚੋਂ ਹੀ, ਰਸੋਈ ਦੇ ਵਿੱਚ, ਸਾਰੇ ਸਰੀਰ ਦੇ ਵਿੱਚੋਂ ਹੀ, ਤੇ ਬਾਕੀ ਰਸੋਈ ਦੇ ਵਿੱਚੋਂ, ਤੇ ਫਿਰ ਜਿਹੜੀ ਦਵਾਈ ਸਿਰਫ ਤੁਹਾਨੂੰ 20% ਤੁਹਾਨੂੰ ਚਾਹੀਦੀ ਹੁੰਦੀ। ਠੀਕ ਹੈ, ਹਾਂਜੀ। ਆਪਾਂ ਇਹਦੀ ਗੱਲ ਕਰਾਂਗੇ, ਮੈਂ ਸਵਾਲ ਲੈ ਕੇ ਆਇਆ ਤੁਹਾਡੇ ਵਾਸਤੇ। ਹਾਂਜੀ, ਤੇ ਅਸੀਂ ਗੱਲ ਕਰਾਂਗੇ ਜੀ ਅੱਜ 3 ਚੀਜ਼ਾਂ ਤੇ। ਪਹਿਲੀ ਹੈਗੀ ਹੈ ਮੈਨੋਪੌਜ਼ ਤੇ, ਦੂਜਾ ਹੈਗਾ ਮੈਂਟਲ ਹੈਲਥ ਤੇ ਤੀਜਾ, ਜਿਵੇਂ ਹੁਣ ਇਹਨੇ ਕਿਹਾ ਵੀ ਬਿਨਾਂ ਦਵਾਈ ਤੋਂ ਜਾਂ ਦਵਾਈ ਤੋਂ ਪਹਿਲਾਂ ਦੇ ਜਿਹੜੇ ਕੰਮ ਨੇ ਉਹ ਕੀ ਨੇ, ਉਹਨਾਂ ਤੇ ਗੱਲ ਕਰਾਂਗੇ। ਤਾਂ ਮੈਨੋਪੌਜ਼ ਵਾਲਾ ਜਿਹੜਾ ਪਾਰਟ ਆ, ਇਹਦੇ ਵਾਸਤੇ ਤੁਹਾਨੂੰ ਕਿਸ ਚੀਜ਼ ਨੇ ਇਨਸਪਾਇਰ ਕੀਤਾ ਵੀ ਤੁਸੀਂ ਇਹਦੇ ਤੇ ਕੰਮ ਕਰੋ? ਮੈਨੋਪੌਜ਼ ਨੇ ਇਨਸਪਾਇਰ ਮੈਨੂੰ ਇਸ ਤੋਂ ਕੀਤਾ, ਪਹਿਲਾਂ ਤਾਂ ਮੇਰੀ ਸਭ ਤੋਂ ਪਹਿਲਾਂ ਮਰੀਜ਼ ਮੇਰੀ ਆਪਣੀ ਮੰਮੀ ਸੀ। ਮੇਰੇ ਮੰਮੀ ਬਹੁਤ ਸਕਸੈਸਫੁਲ ਬਿਜ਼ਨਸ ਵੂਮਨ ਸੀ, ਉਹਨਾਂ ਦੇ ਸਕੂਲ ਸੀ ਇੰਡੀਆ ਦੇ ਵਿੱਚ। ਤੇ ਜਦੋਂ ਮੇਰੇ ਮੰਮੀ ਨੂੰ ਅਰਲੀ 40 ਸਾਲ 42 ਸਾਲ ਦੇ ਹੋ ਗਏ ਨਾ, ਮੇਰੇ ਮੰਮੀ ਨੂੰ ਨਾ ਤਾਮਸ਼ੀ ਆਉਣੀ ਸ਼ੁਰੂ ਹੋ ਗਈ, ਜਿਹਨੂੰ ਆਪਾਂ ਕਹਿੰਦੇ ਹਾਂ ਐਂਗਜ਼ਾਇਟੀ, ਤਲਖੀ ਆਉਣੀ ਸ਼ੁਰੂ ਹੋ ਗਈ। ਤੇ ਮੰਮੀ ਦੇ ਪਸੀਨੇ ਆਉਣੇ ਸ਼ੁਰੂ ਹੋਏ ਨੇ, ਤਰੇਲੀਆਂ ਆਉਣੀਆਂ ਸ਼ੁਰੂ ਹੋਈਆਂ। ਤੇ ਮੇਰੇ ਇੰਨੀ ਸਕਸੈਸਫੁਲ ਵੀ 5 ਬੱਚੇ ਵੀ ਸਾਨੂੰ ਪੜ੍ਹਾਉਣਾ, ਤੇ ਮੇਰੇ ਡੈਡੀ ਨੇ ਕਹਿਣਾ ਤੈਨੂੰ ਕੀ ਹੋ ਜਾਂਦਾ, ਤੇਰਾ ਦਿਮਾਗ ਖਰਾਬ ਹੋ ਜਾਂਦਾ। ਤੇ ਮੰਮੀ ਨੇ ਖਿਜੀ ਜਾਣਾ। ਉਸ ਤੋਂ ਬਾਅਦ ਫਿਰ ਮੰਮੀ ਨੂੰ ਦਵਾਈ ਵੀ ਡਾਕਟਰ ਨੇ ਦਿੱਤੀ, ਬੀਟਾ ਬਲੋਕਰ। ਉਸ ਤੋਂ ਬਾਅਦ ਫਿਰ ਮੰਮੀ ਦੀ ਵੀ ਜਿਵੇਂ ਵੂਮਨ ਦੀ ਪ੍ਰੋਬਲਮ ਹੁੰਦੀ, ਬਲੀਡਿੰਗ ਆਉਣੀ ਸ਼ੁਰੂ ਹੋ ਗਈ ਬਹੁਤ ਜ਼ਿਆਦਾ। ਮੰਮੀ ਦੀ ਹਿਸਟੈਕਟਮੀ ਹੋਈ। ਫਿਰ ਮੰਮੀ ਦੀ ਇੱਕ ਬੋਨ ਟੁੱਟ ਗਈ, ਅਰਕ ਟੁੱਟ ਗਈ ਇੱਥੋਂ, ਤੇ ਉਹ ਬਹੁਤ ਬੁਰੀ ਤਰ੍ਹਾਂ ਹੀਲ ਨਹੀਂ ਹੋਈ। ਫਿਰ ਮੰਮੀ ਨੂੰ ਹਾਰਟ ਦੀ ਪ੍ਰੋਬਲਮ ਹੋ ਗਈ। ਤੇ ਮੰਮੀ, ਮੈਂ ਉਦੋਂ ਇੰਡੀਆ 'ਚ ਆਈ ਸੀ
ਇੰਡੀਆ ਤੋਂ ਇੱਥੇ ਆਈ ਸੀ ਤੇ ਮੈਂ ਜਦੋਂ ਵਾਪਸ ਗਈ ਮੇਰੀ ਉਹ ਮਾਂ ਨਹੀਂ ਸੀ ਰਹੀ ਵੀ ਗੋਲੀਆਂ ਖਾ ਕੇ ਸੁੱਤੀ ਰਹਿਣਾ ਦਵਾਈ, ਤੇ ਮੰਮੀ ਦਾ ਸਕੂਲ ਵੀ ਬੰਦ ਹੋ ਗਏ, 2 ਸਕੂਲ ਹੁੰਦੇ ਸੀ ਬੰਦ ਹੋ ਗਏ ਕਿਉਂਕਿ ਅਸੀਂ ਤਿੰਨਾਂ ਦੇ ਵਿਆਹ ਹੋ ਗਏ, ਕੋਈ ਸਪੋਰਟ ਨਹੀਂ ਹੈਗੀ ਤੇ ਬ੍ਰਦਰ ਛੋਟੇ ਸੀ, ਉਹ ਵੀ ਅਜੇ ਵਿਆਹ ਨਹੀਂ ਸੀ ਹੋਏ। ਫਿਰ ਉਸ ਤੋਂ ਬਾਅਦ ਉਹਨਾਂ ਦੀ ਮੈਰਿਜ ਹੋ ਗਈ। ਫਿਰ ਮੈਂ ਹੌਲੀ ਹੌਲੀ ਮੰਮੀ ਦੀਆਂ ਦਵਾਈਆਂ ਚੈੱਕ ਕੀਤੀਆਂ ਵੀ ਕਿਹੜੀ ਮੈਂ ਆ ਵੀ ਛੱਡ ਦਿਓ ਇਹ ਵੀ ਛੱਡ ਦਿਓ। ਫਿਰ ਮੈਂ ਦੁਬਾਰਾ ਵਾਪਸ ਗਈ, ਫਿਰ ਮੈਂ ਵੇਖਿਆ ਕਿ ਮੰਮੀ ਨੂੰ ਕੀ ਹੋਇਆ ਸੀ, ਫਿਰ ਮੈਂ ਮੰਮੀ ਨੂੰ ਸਮਝਾਇਆ। ਫਿਰ ਉਸ ਤੋਂ ਬਾਅਦ ਫਿਰ ਮੰਮੀ ਦੀ ਲਾਈਫ ਨੂੰ ਮੈਂ ਕਾਫੀ ਅਪਲਿਫਟ ਕੀਤਾ, ਪਰ 15 ਸਾਲ ਮੇਰੀ ਮੰਮੀ ਦੀ ਜ਼ਿੰਦਗੀ ਦੇ ਜਾ ਚੁੱਕੇ ਸੀ। ਹੁਣ ਮੇਰੇ ਮੰਮੀ ਬਹੁਤ ਵਧੀਆ ਵਾ, ਜਿਵੇਂ ਤੁਹਾਡੇ ਵਾਂਗੂ ਬੁੱਕਸ ਲਿਖਦੇ ਪੰਜਾਬੀ 'ਚ ਕਮਿਊਨਿਟੀ ਵਰਕ, ਕਿਉਂਕਿ ਉਹ ਸ਼ੁਰੂ ਤੋਂ ਕਮਿਊਨਿਟੀ ਵਰਕ ਬਹੁਤ ਕਰਦੇ, ਉਹਨਾਂ ਤੋਂ ਮੈਨੂੰ ਇਨਸਪੀਰੇਸ਼ਨ ਹੋਈ ਵੀ ਲੋਕਾਂ ਨੂੰ ਐਜੂਕੇਸ਼ਨ ਦੇਣੀ। ਫਿਰ ਮੇਰੀ ਜਦੋਂ ਮੈਂ ਕਮਿਊਨਿਟੀ ਫਾਰਮਾਸਿਸਟ ਮੈਨੇਜਰ ਕੰਮ ਕਰਦੀ ਸੀ ਨਾ, ਤੇ ਇਸ ਤਰ੍ਹਾਂ ਹੀ ਆਉਣਾ ਜਨਾਨੀਆਂ ਨੇ, ਗੋਰੀਆਂ ਹੁੰਦੀਆਂ ਸੀ ਜ਼ਿਆਦਾ, ਮੈਂ ਝੂਠ ਨਹੀਂ ਬੋਲਦੀ, ਤੇ ਉਹਨਾਂ ਨੂੰ ਉਹਨਾਂ ਜਾਂ ਤੇ ਖਿੱਚ ਜਾਣਾ ਕਾਊਂਟਰ ਤੇ ਕਿਸੇ ਨਾਲ, ਤੇ ਜਾਂ ਕੋਈ ਹਸਤਾ ਪਤਾ ਨਹੀਂ, ਤੇ ਡਾਕਟਰ ਨੇ ਮੈਨੂੰ ਫੋਨ ਕਰਨਾ, ਵੀਰਪਾਲ ਇਹ ਨਾ ਆਈ ਆ ਮੇਰੇ ਕੋਲ, ਕਹਿੰਦੀ ਵੀ ਇਹਦੇ ਪੀਰੀਅਡ 'ਚ ਚੇਂਜ ਆ ਜਾਂ ਕੁਛ ਇਹਨੂੰ ਇਦਾਂ ਹੁੰਦਾ, ਤੇ ਤੂੰ ਨਾ ਕੋਈ ਬੁੱਕ ਮੈਨੂੰ HRT ਜਿਹੜੀ ਆਪਾਂ ਦਿੰਦੇ ਆ ਮੈਨੂੰ ਦੱਸਦੀ ਕੋਈ, ਤੇ ਮੈਂ ਪ੍ਰਿਸਕ੍ਰਾਈਬ ਕਰ ਦੂੰ। ਮੈਂ ਉਸ ਟਾਈਮ ਤੇ ਵੀ ਇਹਦੀ ਸਪੈਸ਼ਲਾਈਜੇਸ਼ਨ ਨਹੀਂ ਸੀ, ਮੈਂ ਆਪਣੀ BNF ਬੁੱਕ ਜਿਸ ਤਰ੍ਹਾਂ ਆਪਾਂ ਨੂੰ ਪਤਾ ਫਾਰਮਾਸਿਸਟ ਉਹਦੇ ਤੋਂ ਜਾਣਾ ਕਿਹੜੀ HRT, ਉਸ ਟਾਈਮ ਤੇ ਇੰਨਾ ਸਟਾਕ ਵੀ ਨਹੀਂ ਹੁੰਦਾ। ਫਿਰ ਮੈਂ ਆਪਣੇ ਸਪਲਾਇਰ ਨੂੰ ਫੋਨ ਕਰਨਾ ਕਿਹੜੀ ਆਰਡਰ ਕਰ ਸਕਦੇ, ਡਾਕਟਰ ਨੂੰ ਮੈਂ ਜੋ ਕਹਿਣਾ ਉਹਨੇ ਲਿਖ ਕੇ ਦੇ ਦੇਣੀ। ਕਈਆਂ ਨੂੰ ਕੰਮ ਕਰਨੀ, ਕਈਆਂ ਨੂੰ ਨਹੀਂ ਕਰਨੀ, ਮਤਲਬ ਕਈ ਵਾਰੀ ਡਾਕਟਰਾਂ ਨੂੰ ਵੀ ਉਹਨਾਂ ਪਤਾ ਨਹੀਂ ਹੁੰਦਾ ਕਿਉਂਕਿ ਉਹ ਵੀ ਸਬਜੈਕਟ ਹੀ ਇਹੋ ਜਿਹਾ, ਤੇ ਉਹਨਾਂ ਨੂੰ ਆਪ ਵੀ ਨਹੀਂ ਸੀ ਪਤਾ ਜਨਾਨੀਆਂ ਨੂੰ ਕਿ ਕੀ ਹੋ ਰਿਹਾ, ਕੋਈ ਦਵਾਈ ਕੰਮ ਕਰਦੀ ਕੋਈ ਨਹੀਂ। ਪਰ ਮੇਰਾ ਸਵਾਲ ਇਹ ਹੈ ਵੀ ਹੁਣ ਤੁਸੀਂ ਇਹਦੇ ਬਾਰੇ ਇੰਨਾ ਕੁਝ ਦੱਸਿਆ, ਹਾਂਜੀ, ਪਰ ਆਪਣੇ ਪਰਿਵਾਰਾਂ ਦੇ ਵਿੱਚ, ਆਪਣੀ ਕਮਿਊਨਿਟੀ ਦੇ ਵਿੱਚ ਇਹਦੇ ਬਾਰੇ ਗੱਲ ਕਿਉਂ ਨਹੀਂ ਹੁੰਦੀ? ਇਹਦੇ ਬਾਰੇ ਉਹ ਪਤਾ ਹੀ ਨਹੀਂ ਹੁੰਦਾ ਕੀ ਹੋ ਕੀ ਰਿਹਾ। ਫਿਰ ਜਦੋਂ ਮੈਂ ਉਹਨੂੰ ਪੁੱਛਿਆ ਤੇ ਜਾਂ ਆਪਣੀ ਮੰਮੀ ਨੂੰ ਪੁੱਛਿਆ, ਕਹਿੰਦੇ ਸਾਨੂੰ ਪਤਾ ਹੀ ਨਹੀਂ ਇਹ ਚੇਂਜ ਕਿਉਂ ਹੋ ਰਹੀ। ਪਹਿਲੇ ਨੰਬਰ ਤੇ ਇਹ ਰੀਜ਼ਨ ਉਹਨਾਂ ਨੂੰ ਆਪ ਵੀ ਨਹੀਂ ਪਤਾ, ਕਿਉਂਕਿ ਮੈਨੋਪੌਜ਼ ਨੂੰ ਅਸੀਂ ਲਿੰਕ ਕਰਕੇ ਰੱਖਦੇ ਹਾਂ ਕਿ ਓਲਡ ਹੋਣ ਨਾਲ, ਕਿ ਜਨਾਨੀ ਦਾ ਜਿਹੜਾ ਫਰਟੀਲਿਟੀ ਜਰਨੀ ਆ ਉਹ ਖਤਮ ਹੋ ਚੁੱਕਾ। ਦੂਜੇ ਨੰਬਰ ਤੇ ਸਪੈਸ਼ਲੀ ਸਾਡੀ ਕਮਿਊਨਿਟੀ ਦੇ ਵਿੱਚ ਕੋਈ ਵੀ ਜਿਹੜੀ ਵੂਮਨ ਦੀ ਹੈਲਥ ਪ੍ਰੋਬਲਮ ਆ ਉਹਨੂੰ ਲੁਕਾ ਕੇ ਰੱਖੋ। ਇਹ ਬਹੁਤ ਵੱਡੀ ਪ੍ਰੋਬਲਮ ਆ, ਕੁੜੀਆਂ ਤੋਂ ਲੈ ਕੇ, ਯੰਗ ਕੁੜੀਆਂ ਤੋਂ ਲੈ ਕੇ, ਜਾਂ ਇਹ ਵਾਲੀ ਪ੍ਰੋਬਲਮ। ਤੇ ਜਿਹੜੀ ਵੂਮਨ ਆ ਉਹ ਸਾਰਿਆਂ ਦੀ ਲੁੱਕ ਆਫਟਰ ਕਰਦੀ, ਪਰ ਉਹਦੀ ਕੋਈ ਲੁੱਕ ਆਫਟਰ, ਉਹਦੇ ਬਾਰੇ ਤੂੰ ਕਹਿੰਦਾ ਵੀ ਤੂੰ ਚੁੱਪ ਕਰ, ਹਾਂ ਉਹਦੇ ਬਾਰੇ ਕੋਈ ਗੱਲ ਨਹੀਂ ਕਰਦਾ। ਮੇਰਾ ਸਵਾਲ ਫਿਰ ਉੱਥੇ ਹੀ ਆਉਂਦਾ ਵੀ ਹੁਣ ਕਿੰਨੇ ਲੋਕ ਅੱਜ ਵੀ ਇਹ ਪੋਡਕਾਸਟ ਦੇਖ ਕੇ ਸੁਣਨਗੇ ਵੀ ਇਹ ਕਿਹੜਾ ਟੌਪਿਕ ਲੈ ਕੇ ਪੈ ਗਏ। ਬਹੁਤ ਜ਼ਿਆਦਾ ਇਹ ਕਰਨਗੇ, ਕਿਉਂਕਿ ਸ਼ੁਰੂ 'ਚ ਕਾਫੀ ਹੈਜ਼ੀਟੇਸ਼ਨ ਸੀਗੀ ਇਸ ਚੀਜ਼ ਨੂੰ ਓਪਨਲੀ ਗੱਲ ਕਰਨ ਲਈ। ਹੁਣ ਜਿਵੇਂ ਓਪਨ ਹੋ ਰਿਹਾ, ਕਿਉਂਕਿ ਅਸੀਂ ਇੰਨੀਆਂ, ਜਦੋਂ ਮੈਂ 2023 ਦੇ ਵਰਕਸ਼ਾਪ ਕਰਨੀਆਂ ਸ਼ੁਰੂ ਕੀਤੀਆਂ ਸੀ ਮੰਥਲੀ, ਮੁਸਲਿਮ ਆਉਂਦੀਆਂ ਸੀ ਆਪਣੀਆਂ, ਸਿੱਖ ਆਉਂਦੀਆਂ ਸੀ, ਕੋਈ ਵੀ ਕਮਿਊਨਿਟੀ ਦੀਆਂ ਵੂਮਨ ਹੁੰਦੀਆਂ ਸੀ, ਜਦੋਂ ਆਉਂਦੀਆਂ ਸੀ ਉਹ ਕਹਿੰਦੀਆਂ ਸੀ ਨਹੀਂ ਅਸੀਂ ਨਹੀਂ ਆ ਸਕਦੀਆਂ, ਪਰ ਹੌਲੀ ਹੌਲੀ ਕੁਛ ਕਹਿੰਦੀਆਂ ਸੀ ਸਾਨੂੰ ਨਹੀਂ ਇਹ ਪ੍ਰੋਬਲਮ ਹੈਗੀ। ਪਰ ਜਦੋਂ ਸ਼ੁਰੂ 'ਚ ਕੀਤੀ, ਕਹਿੰਦੀਆਂ ਅਸੀਂ ਆਪਣੇ ਬੰਦੇ ਵੀ, ਹਸਬੈਂਡ ਵੀ ਆ ਕੇ ਅਟੈਂਡ ਕਰ ਸਕਦੇ, ਪਰ 1 ਸਾਲ ਲੱਗ ਗਿਆ ਸਾਨੂੰ ਇਸ ਚੀਜ਼ ਤੱਕ ਪਹੁੰਚਣ ਲਈ ਕਿ ਪਹਿਲਾਂ ਜਨਾਨੀਆਂ ਦਾ ਮਾਈਂਡ ਸੈਟ ਚੇਂਜ ਹੋਵੇ, ਫਿਰ ਫੈਮਿਲੀ ਦਾ ਹੋਵੇ। ਪਰ ਅੱਜ ਵੀ ਇਸ ਚੀਜ਼ ਤੇ ਕੁਛ, ਕਿਉਂਕਿ ਓਪਨਲੀ ਹੁਣ ਮੈਂ ਸਾਊਥ ਏਸ਼ੀਅਨ ਆਪਣੀ ਪੰਜਾਬੀ ਫੈਮਿਲੀ ਤੋਂ ਆ, ਆਈ ਥਿੰਕ ਮੇਰੇ 'ਚ ਵੀ ਅਜੇ ਓਨਾ ਕੌਨਫੀਡੈਂਸ ਨਹੀਂ ਹੈਗਾ ਕਿ ਮੈਂ ਓਪਨਲੀ ਹਰ ਇੱਕ ਨਾਲ ਇਸ ਚੀਜ਼ ਬਾਰੇ ਟਾਕ ਕਰ ਸਕਾਂ, ਕਿਉਂਕਿ ਸਾਨੂੰ ਮਾਈਂਡ ਸੈਟ ਸਾਡਾ ਇਸ ਤਰ੍ਹਾਂ, ਸਾਡਾ ਉਸ ਤਰੀਕੇ ਦਾ ਹਾਂ। ਤੇ ਜਿਹੜੀ ਅਗਲੀ ਜਨਰੇਸ਼ਨ ਆ ਸਾਨੂੰ ਇਹ ਚੇਂਜ ਕਰਨਾ ਚਾਹੀਦਾ ਕਿ ਇਹ ਕੋਈ ਲੁਕਾਉਣ ਵਾਲੀ ਗੱਲ ਨਹੀਂ ਹੈਗੀ, ਇਹ ਕੋਈ ਇਲਨੈਸ ਵੀ ਨਹੀਂ ਹੈਗੀ, ਇੱਕ ਨਾਰਮਲ ਪ੍ਰੋਸੈਸ ਹੈਗਾ ਯੂਨੀਵਰਸਲ ਲਾਈਫ ਦਾ, ਤੇ ਇਹਦੇ ਬਾਰੇ ਓਪਨਲੀ ਟਾਕ ਕਰਨਾ ਚਾਹੀਦਾ ਵੀ ਸਾਡੀ ਫਿਜ਼ੀਕਲ ਬਾਡੀ ਕਿਸ ਤਰ੍ਹਾਂ ਚੇਂਜ ਥਰੂ ਜਾਂਦੀ ਤੇ ਮੈਂਟਲੀ ਕਿਸ ਤਰ੍ਹਾਂ ਇੰਪੈਕਟ ਕਰਦੀ। ਉਹੀ 2 ਚੀਜ਼ਾਂ ਦੇ ਵਿੱਚ ਨਾ। ਹਾਂਜੀ, ਤਾਂ ਤੁਸੀਂ ਮੈਨੂੰ ਇਹ ਦੱਸੋ ਵੀ ਜੇ ਹੁਣ ਦੇਸੀ ਭਾਸ਼ਾ ਦੇ ਵਿੱਚ ਸਮਝਾਉਣਾ ਹੋਵੇ ਵੀ ਅੰਗਰੇਜ਼ੀ 'ਚ ਆਪਾਂ ਕਹਿਤਾ ਮੈਨੋਪੌਜ਼, ਹਾਂਜੀ, ਮੈਨੋਪੌਜ਼ ਹੈ ਕੀ? ਹੁਣ ਮੈਨੋਪੌਜ਼ ਜੇ ਕਿਹਾ ਜਾਵੇ ਤਾਂ ਸਾਡੀ ਪੰਜਾਬੀ ਭਾਸ਼ਾ ਦੇ ਵਿੱਚ ਇਹਦਾ ਸ਼ਬਦ ਹੀ ਨਹੀਂ ਹੈਗਾ। ਜੇ ਸ਼ਬਦ ਨਹੀਂ ਹੈਗਾ ਤੇ ਗੱਲਬਾਤ ਨਹੀਂ ਹੈਗੀ, ਤੇ ਜੇ ਗੱਲਬਾਤ ਨਹੀਂ ਹੈਗੀ ਤੇ ਇਲਾਜ ਨਹੀਂ ਹੈਗਾ। ਠੀਕ ਆ ਨਾ? ਸੋ ਪ੍ਰੋਬਲਮ ਤੇ ਇੱਥੋਂ ਸ਼ੁਰੂ ਹੋ ਜਾਂਦੀ। ਤੇ ਇਕੱਲੀ ਮੈਨੋਪੌਜ਼ ਨਹੀਂ, ਸਾਡੀਆਂ ਬਹੁਤ ਜ਼ਿਆਦੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਜਿਨ੍ਹਾਂ ਦਾ ਸਾਡੀ ਭਾਸ਼ਾ ਦੇ ਵਿੱਚ ਸ਼ਬਦ ਹੀ ਨਹੀਂ ਹੈਗਾ। ਜਿਹੜੀ ਚੀਜ਼ ਦਾ ਸ਼ਬਦ ਹੀ ਨਹੀਂ ਹੈਗਾ ਉਹਨੂੰ ਘਰਾਂ 'ਚ ਅਸੀਂ ਡਿਸਕਸ ਕਿਸ ਤਰ੍ਹਾਂ ਕਰ ਸਕਦੇ ਹਾਂ ਫੈਮਿਲੀ ਦੇ ਵਿੱਚ? ਠੀਕ ਆ ਨਾ? ਹੁਣ ਮੇਰੇ ਪੇਰੈਂਟਸ ਨੂੰ ਜਾਂ ਮੇਰੀ ਮੰਮੀ ਨੂੰ ਨਹੀਂ ਸੀ ਪਤਾ, ਜਾਂ ਮੇਰੀ ਨਾਨੀ ਨੂੰ ਵੀ ਨਹੀਂ ਪਤਾ। ਤੇ ਜਦੋਂ ਮੈਂ ਇੱਕ ਗੁਰਦੁਆਰੇ ਦੇ ਵਿੱਚ ਵਰਕਸ਼ਾਪ ਕੀਤੀ ਸਵਿੰਡਨ 'ਚ, ਉੱਥੇ ਸਾਰੀਆਂ ਆਪਣੀਆਂ ਪੰਜਾਬੀ 70, 60 ਉਹਨਾਂ ਦੇ ਸਿੰਪਟਮ ਸਾਰੇ ਉਹੀ ਸੀਗੇ, ਉਹੀ ਪ੍ਰੋਬਲਮ ਸੀਗੀਆਂ, ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਪ੍ਰੋਬਲਮ ਹੈ ਕੀ ਆ। ਉਹਨਾਂ ਨੂੰ ਇਹ ਨਹੀਂ ਸੀ ਪਤਾ ਪ੍ਰੋਬਲਮ, ਉਹੀ ਕਹਿੰਦੀਆਂ ਸੀ ਮੈਨੂੰ ਤਲਖੀ ਹੁੰਦੀ ਸੀ, ਮੈਨੂੰ ਪਸੀਨਾ ਆਉਂਦਾ ਸੀ, ਮੈਨੂੰ ਤਰੇਲੀਆਂ ਹੁੰਦੀਆਂ ਸੀ ਮੇਰੀਆਂ, ਮੈਂ ਕੰਮ ਨਹੀਂ ਸੀ ਕਰ ਸਕਦੀ, ਤੇ ਮੇਰਾ ਘਰ ਵਾਲਾ ਕਹਿੰਦਾ ਸੀ ਇਹ ਨਖਰੇ ਕਰਦੀ ਆ, ਇਹ ਹੁਣ ਇਹਦਾ ਦਿਮਾਗ ਖਰਾਬ ਹੁੰਦਾ ਜਾਣ ਡਿਆ। ਸੋ ਗੱਲ ਇਹ ਸੀ ਕਿਉਂਕਿ ਉਹ ਕਨਵਰਸੇਸ਼ਨ ਘਰ 'ਚ ਕਿਸ ਤਰ੍ਹਾਂ ਹੋ ਸਕਦੀ। ਹੁਣ ਜਦੋਂ ਪੀਰੀਅਡ ਸ਼ੁਰੂ ਹੁੰਦੇ ਪਹਿਲੇ ਨੰਬਰ ਤੇ ਸਾਡੀਆਂ ਦੇ ਵਿੱਚ ਨਹੀਂ ਗੱਲ ਨਹੀਂ ਹੁੰਦੀ, ਕਿਉਂਕਿ ਨੈਚੁਰਲ ਪ੍ਰੋਸੈਸ ਆ, ਕੁੜੀਆਂ ਦੀ ਅਜੇ ਵੀ ਨਹੀਂ ਗੱਲ ਹੁੰਦੀ ਓਪਨਲੀ, ਡੈਡਸ ਜਾਂ ਮੇਲ ਜਾਂ ਇਵਨ ਕੁਸਰ ਫੁਸਰ ਗੱਲ ਹੁੰਦੀ, ਕੁਸਰ ਫੁਸਰ ਮਤਲਬ ਇਹੀ ਆਪਾਂ ਕਹਿੰਦੇ ਹਾਂ ਨਾ। ਐਂਡ ਫਿਰ ਜਦੋਂ ਬੱਚਾ ਹੋਣ ਵਾਲਾ ਹੁੰਦਾ ਵਾ, ਉਹ ਕੁਛ ਗੱਲਾਂ ਓਪਨ ਨਹੀਂ ਹੁੰਦੀਆਂ, ਪਰ ਉਹਦੀ ਖੁਸ਼ੀ ਮਨਾਈ ਜਾਂਦੀ ਕਿਉਂਕਿ ਅਗਲੀ ਪੀੜ੍ਹੀ ਅੱਗੇ ਵਧਣੀ, ਬੱਚੇ ਹੋਣੇ। ਪਰ ਕੋਈ ਨਹੀਂ ਇਹ ਵੇਖਦਾ ਕਿ ਜਨਾਨੀ ਦਾ ਸਰੀਰ ਜਿਹੜਾ ਉਹ ਕਿਸ ਚੀਜ਼ ਤੋਂ ਜਾ ਰਿਹਾ। ਪਰ ਮੈਂ ਕਿਉਂਕਿ ਮੈਂ ਤਾਂ ਮੈਂਟਲ ਹੈਲਥ ਦੇਖਿਆ, ਸਭ ਤੋਂ ਇਹ ਵਾਲੀ ਜਿਹੜੀ ਜਨਾਨੀਆਂ ਦੀ ਕੋਈ ਵੀ ਇਹ ਪ੍ਰੋਬਲਮ ਨਹੀਂ ਹੈਗੀ, ਇਹ ਨੈਚੁਰਲ ਪ੍ਰੋਸੈਸ ਆ, ਪਰ ਇਹ ਤਾਂ ਸਭ ਤੋਂ ਪਹਿਲਾਂ ਅਸਰ ਜਨਾਨੀ ਦੇ ਸਰੀਰ ਤੇ ਹੁੰਦਾ।
ਜਦੋਂ ਜਨਾਨੀ ਦੇ ਸਰੀਰ ਤੇ ਹੁੰਦਾ, ਇੱਕ ਤੇ ਉਹਦਾ ਸਰੀਰ ਚੇਂਜ ਹੋ ਰਿਹਾ ਫਿਜ਼ੀਕਲੀ, ਕਿਉਂਕਿ ਉਹਦਾ ਮੋਟਾਪਾ ਵਧ ਰਿਹਾ, weight gain ਹੋ ਰਿਹਾ, ਉਹਨੂੰ ਉਹ ਕੱਪੜੇ ਨਹੀਂ ਫਿੱਟ ਆ ਰਹੇ, ਉਹਦੀ ਸਕਿਨ ਜਿਹੜੀ ਲੂਜ਼ ਹੋ ਰਹੀ ਆ, ਆਪਣੇ ਸਰੀਰ ਤੇ ਵਾਲ ਬਹੁਤ ਫੇਸ ਤੇ ਆਉਣੇ ਸ਼ੁਰੂ ਹੋ ਜਾਂਦੇ ਹਨਾ। ਉਹਦੇ ਮੈਂਟਲੀ ਉਹ ਆਪਣਾ ਕੌਨਫੀਡੈਂਸ ਲੂਜ਼ ਕਰ ਦਿੰਦੀ, ਸੱਜਣਾ ਸਵਾਰਨਾ ਬੰਦ ਕਰ ਦਿੰਦੀ, ਆਪਣੇ ਆਪ ਨੂੰ ਕੰਪੇਅਰ ਬੰਦ ਕਰਨਾ ਸ਼ੁਰੂ ਕਰ ਦਿੰਦੀ। ਫਿਰ ਮੈਂਟਲ ਹੈਲਥ ਤੇ ਐਂਗਜ਼ਾਇਟੀ ਬਹੁਤ ਜ਼ਿਆਦਾ ਹੁੰਦੀ ਹੈ ਅਨਨੈਸੈਸਰੀ। ਉਸ ਤੋਂ ਬਾਅਦ ਉਹਨਾਂ ਨੂੰ ਬਹੁਤ ਜ਼ਿਆਦੀਆਂ ਜਨਾਨੀਆਂ ਜਿਹੜੀਆਂ ਡਿਪਰੈਸ਼ਨ 'ਚ ਬਹੁਤ ਜਾਂਦੀਆਂ, ਬੱਚਾ ਹੋਣ ਤੋਂ ਬਾਅਦ ਵੀ ਬਹੁਤ ਡਿਪਰੈਸ਼ਨ 'ਚ ਜਾਂਦੀਆਂ, ਪਰ ਮੈਨੋਪੌਜ਼ 'ਚ ਬਹੁਤ ਜ਼ਿਆਦਾ ਡਿਪਰੈਸ਼ਨ 'ਚ ਜਾਂਦੀਆਂ। ਤੇ ਜਿਹੜੇ ਫਿਜ਼ੀਕਲ ਸਿੰਪਟਮਸ ਆ, ਇੱਕ ਤੇ ਤਰੇਲੀਆਂ ਆਉਣੀਆਂ ਬਹੁਤ ਜ਼ਿਆਦਾ ਕਰਦੀਆਂ, ਪਰ ਜਿਹੜੀਆਂ ਹੱਡੀਆਂ ਬਹੁਤ ਕਮਜ਼ੋਰ ਹੁੰਦੀਆਂ, ਸਭ ਤੋਂ ਜ਼ਿਆਦਾ ਹੱਡੀਆਂ ਬਹੁਤ ਜ਼ਿਆਦਾ ਕਮਜ਼ੋਰ ਹੋਣੀਆਂ ਸ਼ੁਰੂ ਹੋ ਜਾਂਦੀਆਂ ਵਾ, ਤੇ ਉਹ ਜਿਹੜੀਆਂ ਫਿਰ ਲੀਡ ਕਰਦੀਆਂ ਵੀ ਅੱਗੇ ਜਾ ਕੇ ਸਾਡੇ ਦਿਲ ਨੂੰ ਕਿਸ ਤਰ੍ਹਾਂ ਉਹਨਾਂ ਨੇ ਅਸਰ ਕਰਨਾ, ਹੱਡੀਆਂ ਨੂੰ ਅਸਰ ਕਿਸ ਤਰ੍ਹਾਂ ਕਰਨਾ। ਇਹ ਜਿਹੜਾ ਸਾਰਾ ਪ੍ਰੋਸੈਸ ਆ, ਇਹ ਜੇ ਇਹਦੀ ਕਨਵਰਸੇਸ਼ਨ ਹੋਵੇ ਤੇ ਜਨਾਨੀਆਂ ਨੂੰ ਆਪ ਪਤਾ ਹੋਵੇ, ਤੇ ਫਿਰ ਉਹਨਾਂ ਦਾ ਸਪੋਰਟਸ ਆਪਾਂ ਸਿਸਟਮ ਜਿਹੜਾ ਕ੍ਰੀਏਟ ਕਰੀਏ। ਤੁਸੀਂ ਇਹਦੇ ਸਿੰਪਟਮਸ ਦੱਸੇ। ਹਾਂਜੀ, ਸਿੰਪਟਮ ਤਾਂ ਤੁਸੀਂ ਦੱਸਦੇ, ਪਰ ਕੀ ਸਾਰੇ ਸਿੰਪਟਮ ਸੀ ਹਰ ਕਿਸੇ ਨੂੰ ਹੋਣਗੇ, ਜਾਂ ਕੋਈ ਐਵੇਂ ਵੀ ਹੋ ਕਿਸੇ ਨੂੰ ਕੋਈ ਸਿੰਪਟਮ ਹੁੰਦਾ ਹੀ ਨਹੀਂ? ਨਾ, ਬਿਲਕੁਲ ਠੀਕ ਹੈ। ਸੋ ਹੁਣ ਮੈਂ ਹਮੇਸ਼ਾ ਸਿੰਪਲੀ ਕਹਿੰਦੀ ਨਹੀਂ ਕਿ ਜਿਸ ਤਰੀਕੇ ਨਾਲ ਪੀਰੀਅਡ ਸ਼ੁਰੂ ਹੁੰਦੇ, ਕਈ ਕੁੜੀਆਂ ਨੂੰ ਡਿਫਿਕਲਟ ਹੁੰਦੇ, ਕਈਆਂ ਦੇ ਈਜ਼ੀ ਹੁੰਦੇ, ਕਈਆਂ ਨੂੰ ਕੋਈ ਸਾਈਡ ਇਫੈਕਟ ਹੁੰਦੇ, ਕਈਆਂ ਨੂੰ ਨਹੀਂ ਹੁੰਦੇ। ਇਸ ਤਰ੍ਹਾਂ ਹੀ ਜ਼ਰੂਰੀ ਨਹੀਂ ਆ। ਕਈਆਂ ਦਾ ਜਿਹੜਾ ਮੈਨੋਪੌਜ਼ ਦਾ ਜਿਹੜਾ ਚੇਂਜ ਦਾ ਸਿਸਟਮ ਆ ਬਹੁਤ ਅਰਲੀ ਸ਼ੁਰੂ ਹੋ ਜਾਂਦਾ, ਪਰ ਅਸੀਂ ਐਵਰੇਜ ਕਹਿੰਦੇ ਆ ਕਿ ਲੇਟ 30 ਅਰਲੀ 40s ਤੋਂ ਤੁਸੀਂ ਸਾਈਨ ਵੇਖਣੇ ਸ਼ੁਰੂ ਹੋ ਜਾਂਦੇ। ਹੁਣ ਮੈਂ ਅਰਲੀ 40s 'ਚ ਹਾਂ, ਮੇਰੇ ਹੁਣ ਸਾਈਨ ਜਿਹੜੇ ਮੈਂ ਦੇਖ ਸਕਦੀ, ਮੈਨੂੰ ਅਨਨੈਸੈਸਰੀ ਵਰੀ ਹੋ ਜਾਂਦੀ ਕਈ ਵਾਰ। ਅੱਗੇ ਮੈਨੂੰ ਕਦੀ ਇਸ ਚੀਜ਼ ਦਾ ਅਸਰ ਨਹੀਂ ਹੋਇਆ। ਮੈਨੂੰ ਭੁੱਲਣ ਦੀ ਬਹੁਤ ਆ ਹੁਣ, ਬ੍ਰੇਨ ਫੌਗ ਜਿਹਨੂੰ ਕਹਿੰਦੇ ਨਾ, ਭੁੱਲਣਾ। ਮੈਨੂੰ ਅੱਗੇ ਮੈਂ ਕਦੀ ਪੋਸਟਿੰਗ ਨੋਟ ਨਹੀਂ ਸੀ ਲਿਖੇ, ਹੁਣ ਮੈਨੂੰ ਹਰ ਇੱਕ ਚੀਜ਼ ਦੇ ਥਿੰਗਸ ਟੂ ਡੂ ਲਿਸਟ ਲਿਖਣੀ ਪੈਂਦੀ, ਕਿਉਂਕਿ ਮੇਰੀ ਬਿਜ਼ੀ ਲਾਈਫ ਆ। ਇਹ ਤੇ ਕਈਆਂ ਨੂੰ ਬਹੁਤ ਲੇਟ ਹੁੰਦੇ, ਮਿਡ 40s ਲੇਟ 40s ਵੀ ਹੋ ਜਾਂਦੇ, ਕਈਆਂ ਨੂੰ ਕੁਛ ਨਹੀਂ ਫੀਲ ਹੋਏਗਾ, ਬਿਲਕੁਲ ਨਾਰਮਲ ਹੋਏਗਾ। ਉਹ ਜਿਹੜਾ ਪਾਰਟ ਆ ਨਾ, ਵੀ ਬਹੁਤ ਕਈਆਂ ਨੂੰ ਜਿਹਨਾਂ ਨੂੰ ਕੁਛ ਨਹੀਂ ਫੀਲ ਹੁੰਦਾ, ਉਹ 10% ਉਹ ਤਾਂ ਚੰਗੀ ਭਲੀ ਆ। ਹਾਂ, ਉਹ ਤੈਨੂੰ ਕੀ ਹੋਇਆ, ਤੈਨੂੰ ਕੀ ਹੋਇਆ। ਉਹ ਕੰਪੈਰੀਜ਼ਨ ਵੀ ਕਿਤੇ ਨਾ ਕਿਤੇ ਖਰਾਬ ਕਰਦਾ, ਵੀ ਜ਼ਰੂਰੀ ਨਹੀਂ ਹੁੰਦਾ ਵੀ ਕੋਈ ਵੀ ਦੋ ਹਰ ਇੱਕ ਸਰੀਰ ਹੋਣ, ਹਨਾ। ਇੱਕ ਘਰ ਦੇ ਵਿੱਚ ਤੁਸੀਂ ਟਵਿੰਸ ਵੀ ਜੰਮੇ, ਤੁਹਾਡਾ ਸਰੀਰ ਬਿਲਕੁਲ ਵੱਖਰਾ ਹੋਣਾ। ਫਿੰਗਰਪ੍ਰਿੰਟ ਅੱਡ ਨੇ, ਬਾਕੀ ਦੂਰ ਗੱਲ ਕਰ ਲਈ ਹਨਾ, ਵੀ ਸਾਰਾ ਕੁਝ ਡਿਫਰੈਂਟ ਹੀ ਆ। ਹਾਂ, ਇਹ ਮੈਂ ਤਾਂ ਸਵਾਲ ਪੁੱਛਿਆ ਸੀ ਵੀ ਕੰਪੈਰੀਜ਼ਨ ਤਾਂ ਆਪਣੇ ਬਹੁਤ ਹੁੰਦਾ ਨਾ, ਬਹੁਤ ਜ਼ਿਆਦਾ। ਉਹ ਮੋਟਾ ਕਿਉਂ, ਉਹ ਪਤਲਾ ਕਿਉਂ, ਤੈਨੂੰ ਕੀ ਫਰਕ ਪਿਆ, ਤੈਨੂੰ ਕਿਉਂ, ਚੀਜ਼ ਅਕਸਰ ਆਉਂਦੀ ਆ। ਹਾਂ, ਤਾਂ ਇਹਦੇ ਵਿੱਚ ਮੈਨੂੰ ਦੱਸੋ ਵੀ ਇਹਦਾ ਕੋਈ ਤਰੀਕਾ ਹੈ ਪਤਾ ਕਰਨ ਦਾ? ਹਾਂ, ਤਰੀਕਾ ਹੈਗਾ ਇਹਦਾ। ਬਲੱਡ ਟੈਸਟ ਵੀ ਹੁੰਦੇ ਇਹਦੇ, ਪਰ ਮੈਂ ਬਲੱਡ ਟੈਸਟ ਐਜ਼ ਅ ਕਲੀਨਿਸ਼ੀਅਨ, ਮੈਂ ਬਲੱਡ ਟੈਸਟ ਵਿੱਚ ਅਸੀਂ ਜ਼ਿਆਦਾ ਨਹੀਂ ਦੇਖਦੇ, ਕਿਉਂਕਿ ਵੂਮਨ ਦਾ ਜਿਹੜਾ ਸਾਈਕਲ ਉਹਨਾਂ ਬੜਾ ਡਿਫਰੈਂਟ ਹੁੰਦਾ, ਖਾਣ ਪੀਣ ਦਾ, ਹਰ ਉਹਦੇ ਬਲੱਡ ਟੈਸਟ ਭਾਵੇਂ ਨਹੀਂ ਹੋਣਾ। ਮੈਂ ਸੌਰੀ ਇੰਟਰਰਪਟ ਕਰ ਰਿਹਾ, ਮੈਨੂੰ ਇਹ ਸਮਝਾਇਓ ਵੀ ਇੱਕ ਤਾਂ ਜਿਹੜੇ ਬਾਹਰ ਰਹਿੰਦੇ ਨੇ, ਹਾਂ, ਤੇ ਨਾਲ ਦੀ ਨਾਲ ਮੈਨੂੰ ਇਹ ਸੋਚ ਕੇ ਵੀ ਸਮਝਾਇਓ ਵੀ ਜਿਹੜੇ ਪਿੰਡ ਰਹਿੰਦੇ ਨੇ, ਹਾਂਜੀ, ਉਹਨਾਂ ਦੇ ਹਿਸਾਬ ਨਾਲ, ਕਿਉਂਕਿ ਆਪਾਂ NHS ਦੇ ਹਿਸਾਬ ਨਾਲ ਬਹੁਤ ਸੋਚਦੇ ਹਾਂ ਇੱਥੇ ਰਹਿਣ ਕਰਕੇ। ਹਾਂਜੀ, ਬਹੁਤ ਜ਼ਿਆਦਾ। ਹੁਣ ਮੈਂ ਤੁਹਾਨੂੰ ਸਵਾਲ ਪੁੱਛਦਾ, ਥੋੜਾ ਜਿਹਾ ਜ਼ਰੂਰ ਦੇਖਣਾ ਵੀ ਜਿੱਥੇ ਫੈਸਿਲਿਟੀਜ਼ ਨਹੀਂ ਹੈਗੀਆਂ, ਹਾਂਜੀ, ਉਹ ਕਿਵੇਂ ਪਤਾ ਕਰਦਾ? ਮੈਂ ਹੁਣ ਆਪਣੀ ਐਗਜ਼ਾਮਪਲ, ਹੁਣ ਜੇ ਅੱਜ ਮੈਂ ਪਿੰਡ 'ਚ ਰਹਿੰਦੀ ਹਾਂ ਤੇ ਮੇਰੀ ਮੰਮੀ ਪਿੰਡ 'ਚ ਰਹਿੰਦੀ, ਮੈਂ ਦੋਵਾਂ ਚੀਜ਼ਾਂ ਨੂੰ ਕੰਪੇਅਰ ਕਰਨਾ। ਹੁਣ ਮੇਰੀ ਮੰਮੀ ਨੂੰ ਪਤਾ ਹੀ ਨਹੀਂ ਸੀ ਹੈਗਾ ਕਿ ਨਹੀਂ ਹੈਗਾ। ਹੁਣ ਸਾਡਾ ਕੰਮ ਆ ਦੱਸਣਾ ਵੀ ਜਦੋਂ ਜਨਾਨੀ ਦਾ ਸਾਈਕਲ ਖਤਮ ਹੋ ਰਿਹਾ, ਉਹਦੇ ਸਰੀਰ 'ਚ ਕੋਈ ਬਦਲਾਵ ਆਉਂਦਾ। ਹੁਣ ਦੋ ਭੈਣਾਂ ਹੋ ਸਕਦੀਆਂ, ਇੱਕ ਨੂੰ ਕੁਛ ਨਹੀਂ ਫਰਕ ਪਿਆ, ਪਰ ਇੱਕ ਜਣੀ ਕਹਿੰਦੀ ਵੀ ਮੈਨੂੰ ਹੋ ਕੀ ਰਿਹਾ ਇੱਕਦਮ, ਹਨਾ। ਹੁਣ ਜਿਵੇਂ ਮੈਂ ਸਿੰਪਟਮ ਦੀ ਲਿਸਟ ਦੱਸੀ ਆ, ਪਹਿਲਾਂ ਤੇ ਉਹਨਾਂ ਤੇ ਧਿਆਨ ਰੱਖੋ ਵੀ ਜੇ ਤੁਹਾਡੇ 'ਚ ਬਦਲਾਵ ਹੋ ਰਿਹਾ ਕਿਹੜੀ ਚੀਜ਼ ਦਾ, ਤੇ ਭਾਵੇਂ ਇੱਕ ਸਿੰਪਟਮ ਹੋਵੇ, ਪਰ ਤੁਹਾਡੀ ਜਿਹੜੀ ਉਹ ਲਾਈਫ ਦਾ ਕੰਟਰੋਲ ਲੈਣਾ ਸ਼ੁਰੂ ਕਰਤਾ ਉਹਨੇ। ਜਦੋਂ ਤੁਹਾਨੂੰ ਉਹਦਾ ਪਤਾ ਲੱਗ ਗਿਆ, ਤੁਹਾਡਾ ਕਿਉਂਕਿ ਬਿਮਾਰੀ ਨਹੀਂ ਹੈਗੀ ਕੋਈ ਇਹ ਵੀ ਤੁਸੀਂ ਇਹਦਾ ਇਲਾਜ ਕਰਨਾ, ਪਰ ਤੁਸੀਂ ਇਹ ਵੇਖਣਾ ਵੀ ਜੇ ਬਦਲਾਵ ਹੋ ਰਿਹਾ ਤੇ ਕਿਸ ਤਰ੍ਹਾਂ ਦਾ ਬਦਲਾਵ ਹੋ ਰਿਹਾ, ਚੰਗਾ ਮਾੜਾ, ਤੇ ਮੈਂ ਉਹ ਬਦਲਾਵ ਮੇਰੇ ਤੇ ਅਸਰ ਕਿਸ ਤਰ੍ਹਾਂ ਕਰ ਰਿਹਾ। ਜੇ ਮੇਰਾ ਸਰੀਰ ਹਮੇਸ਼ਾ ਕਮਜ਼ੋਰ ਆ, ਮੇਰੀਆਂ ਹੱਡੀਆਂ ਹਮੇਸ਼ਾ ਪੀੜ ਕਰਨ ਡੀਆਂ, ਮੇਰੇ 'ਚ ਕੰਮ ਕਰਨ ਦੀ ਹਿੰਮਤ ਨਹੀਂ ਰਹਿ ਗਈ। ਪਿੰਡ ਵਾਲਿਆਂ ਨੂੰ ਕਿਵੇਂ ਦੱਸੀਏ? ਹਾਂ, ਸੋ ਪ੍ਰੋਬਲਮ ਇੱਕੋ ਹੀ ਹੈ, ਯੂਨੀਵਰਸਲ ਆ। ਭਾਵੇਂ ਉਹ ਜਨਾਨੀ ਭਾਵੇਂ ਬੜੇ CEO ਰੋਲ ਤੇ ਪਹੁੰਚੀ ਹੋਈ ਆ, ਭਾਵੇਂ ਮੈਂ ਕਲੀਨਿਸ਼ੀਅਨ ਆ, ਭਾਵੇਂ ਹੁਣ ਮੈਨੂੰ ਤਾਂ ਪੂਰਾ ਪਤਾ ਇਹਦਾ, ਹਨਾ, ਭਾਵੇਂ ਉਹ ਪਿੰਡ 'ਚ ਰਹਿੰਦੀ, ਉਹਨੂੰ ਕੁਛ ਨਹੀਂ ਪਤਾ। ਜਨਾਨੀ ਦਾ ਜਿਹੜਾ ਪ੍ਰੋਬਲਮ ਉਹ ਇੱਕੋ ਹੀ ਆ, ਕਿਸੇ ਨੂੰ ਘੱਟ ਹੋ ਰਹੀ, ਕਿਸੇ ਨੂੰ ਵੱਧ ਹੋ ਰਹੀ। ਸੋ ਸਭ ਤੋਂ ਪਹਿਲਾਂ ਜਦੋਂ ਜਨਾਨੀ ਨੂੰ ਪਤਾ ਲੱਗਦਾ ਵੀ ਵੀ ਮੇਰੀ ਕੰਮ ਕਰਨ ਦੀ ਸ਼ਕਤੀ ਕਿਉਂ ਇੰਨੀ ਘੱਟ ਗਈ ਹੈ, ਪਹਿਲਾਂ ਤਾਂ ਮੈਂ ਬਹੁਤ ਭੱਜ ਕੇ ਕੰਮ ਕਰਦੀ ਹਾਂ, ਮੈਨੂੰ ਚੇਤਾ ਕਿਉਂ ਨਹੀਂ ਰਹਿੰਦਾ, ਮੇਰਾ ਸਰੀਰ ਬੁੱਢੇ ਹੋ ਗਏ 40 ਸਾਲ ਤੇ ਜਾ ਕੇ ਬੁੱਢੇ ਹੋ ਗਏ। 50 ਤੇ ਤਾਂ ਫਿਰ ਪਿੰਡਾਂ 'ਚ ਪਹਿਲਾਂ ਤਾਂ ਹੁੰਦਾ ਸੀ ਬਸ ਗਈ ਖਤਮ ਕਹਾਣੀ। 50 ਤਾਂ ਐਂ ਸੀ ਵੀ ਚਲ ਹੁਣ ਤਾਂ ਪਤਾ ਨਹੀਂ 5 ਸਾਲ ਰਹਿ ਗਏ, ਸਾਡੇ ਜਾਂ 10। ਹਾਂ, ਤੇ ਉਹ ਮੇਰਾ ਸਰੀਰ ਥੱਕ ਹੰਬ ਕਿਉਂ ਜਾਂਦਾ, ਠੀਕ ਹੈ, ਤੇ ਮੈਨੂੰ ਇੰਨਾ ਖਿੱਚ ਕਿਉਂ ਚੜ੍ਹਨ ਲੱਗ ਪੈਂਦੀ ਵੀ ਮੈਨੂੰ ਕੋਈ ਬੁਲਾਉਣ ਲੱਗੇ ਤੇ ਮੇਰਾ ਜੀ ਕਰਦਾ ਵੀ ਮੈਂ ਨਹੀਂ। ਇਹ ਸਾਰਿਆਂ ਦੀ ਇਹੀ ਹਾਲ ਆ, ਸਾਰੀਆਂ ਜਨਾਨੀਆਂ ਦਾ ਇਹੀ ਹਾਲ ਆ, ਹਨਾ। ਹੁਣ ਸਾਨੂੰ ਥੋੜਾ ਜਿਹਾ ਜ਼ਿਆਦਾ ਮੇਬੀ ਇੱਥੇ ਜ਼ਿਆਦਾ ਫੀਲ ਹੁੰਦਾ। ਰੀਜ਼ਨ ਇੱਕ ਤੇ ਇਹ ਨਹੀਂ ਵੀ ਅਸੀਂ ਸੁਣਦੇ ਇਹਦੇ ਬਾਰੇ ਜ਼ਿਆਦਾ, ਕਿਉਂਕਿ ਸਾਡੀ ਜ਼ਿੰਦਗੀ ਬਹੁਤ ਬਿਜ਼ੀ ਇੱਥੇ, ਬੱਚਿਆਂ ਨੂੰ ਆਹ ਕਰੋ ਉਹ ਕਰੋ, ਅਬਜ਼ੋਰਪਸ਼ਨ ਜ਼ਿਆਦਾ ਸਾਨੂੰ ਮੇਬੀ ਜ਼ਿਆਦਾ ਹੁੰਦਾ। ਪਰ ਹੁਣ ਮੇਰੀ ਮੰਮੀ ਦੀ ਪ੍ਰੋਬਲਮ ਉਤਨਾ ਹੀ ਸ਼ੁਰੂ ਹੋਈ, ਹਨਾ। ਹੁਣ ਪਹਿਲੇ ਨੰਬਰ ਤੇ ਵੇਖੋ ਜਦੋਂ ਬਦਲਾਵ ਆ ਰਿਹਾ ਵਾ, ਤੇ ਹੁਣ ਮੈਂ ਇਹਦੇ 'ਚ ਕੀ ਕਰ ਸਕਦੀ ਹਾਂ। ਬਦਲਾਵ ਜਿਹੜਾ ਪਹਿਲਾਂ ਆਪਣੇ ਅੰਦਰੋਂ ਲਿਆਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਹੁਣ ਇੱਕ ਤੇ ਅਸੀਂ ਉਹ ਹੀ ਖਾਣਾ ਪੀਣਾ ਨਹੀਂ ਖਾ ਸਕਦੀਆਂ, ਥੋੜਾ ਜਿਹਾ ਆਪਣੇ ਸਰੀਰ ਨੂੰ ਸ਼ਕਤੀ ਦੇਣੀ। ਹੁਣ
ਚਲੋ ਹੁਣ ਮੈਂ 3 ਤਰੀਕਿਆਂ ਨਾਲ ਜਿਹੜੇ 3 ਤਰੀਕੇ ਦੇ ਸਿੰਪਟਮ ਆ ਉਹਨਾਂ ਦਾ ਦੱਸ ਸਕਦੀ ਹਾਂ। ਹੁਣ ਪਹਿਲਾਂ ਤਾਂ ਆਪਣੀਆਂ ਹੱਡੀਆਂ ਨੂੰ ਜਿਹੜਾ ਵਾ ਨਾ ਉਹਨਾਂ ਨੂੰ ਪੂਰਾ ਸਟਰੋਂਗ ਬਣਾਓ। ਉਹ ਤੁਹਾਡੀ ਰਸੋਈ 'ਚ ਸ਼ੁਰੂ ਹੁੰਦਾ। ਅਲਸੀ ਖਾਓ, ਸੀਡਸ ਖਾਓ ਜਿਹੜੇ ਖਾ ਸਕਦੇ ਆ। ਘਿਓ 'ਚ ਕੋਈ ਪ੍ਰੋਬਲਮ ਨਹੀਂ ਹੈਗੀ, ਘਿਓ ਖਾਓ ਆਪਣਾ। ਮੈਂ ਇਹ ਤਾਂ ਨਹੀਂ ਕਹਿੰਦੀ ਵੀ ਹੁਣ ਕੋਈ ਪਿੰਡ 'ਚ ਰਹਿੰਦਾ ਤੇ ਜਿਮ ਤੇ ਜਾਣ ਲੱਗ ਪਈ, ਮੈਂ ਇਹ ਨਹੀਂ ਕਹਿੰਦੀ ਨਾ ਜਾਵੇ, ਜਾ ਸਕਦੇ ਬਿਲਕੁਲ। ਫਿਰ ਉਹ ਮਾਈਂਡ ਸੈੱਟ ਆ ਗਿਆ ਨਾ, ਇਹ ਤਾਂ ਜਿਮ ਤੇ ਜਾਣ ਲੱਗ ਪਈ, ਹੁਣ ਰਨ ਵੀ ਨਹੀਂ ਵਿਚਾਰੀ ਕਰ ਸਕਦੀ ਕਿਉਂਕਿ 50 ਲੋਕਾਂ ਨੇ ਵੇਖਣਾ, ਹਨਾ। ਸੋ ਪਰ ਜਿਹੜੀਆਂ ਘਰ 'ਚ ਜਿਹੜੇ ਨਿੱਕੇ ਹੁੰਦੇ ਨੂੰ PT ਦੀਆਂ ਐਕਸਰਸਾਈਜ਼ਾਂ ਵਿਖਾਉਂਦੇ ਹੁੰਦੇ ਸੀ, ਉਹ ਕਰਨੀਆਂ ਸ਼ੁਰੂ ਕਰ ਦਿਓ। ਹੁਣ ਮੈਂ 2 ਐਕਸਰਸਾਈਜ਼ਾਂ ਹਮੇਸ਼ਾ ਆਪਣੀ ਵਰਕਸ਼ਾਪ 'ਚ ਦੱਸਦੀ, ਜਿੱਡਾ ਮਰਜ਼ੀ ਤੁਹਾਡਾ ਸਰੀਰ ਭਾਰਾ ਹੋਵੋ, ਤੁਸੀਂ ਡਿਸੇਬਲ ਚੇਅਰ ਤੇ ਜੇ ਆਪਣੇ ਕਮਰੇ ਬੰਦ ਜਦੋਂ ਪਾਠ ਕਰਕੇ ਹਟੇ, ਜਦੋਂ ਵੀ ਦੋ ਐਕਸਰਸਾਈਜ਼ਾਂ ਤੁਸੀਂ ਕਰਨੀਆਂ, ਮੈਂ ਦੱਸ ਸਕਦੀ ਹੁਣ ਤੁਹਾਨੂੰ। ਹੁਣ ਸਭ ਤੋਂ ਪਹਿਲਾਂ ਤੇ ਇਹੋ ਹੱਡੀਆਂ ਦੇ ਨਾਲ ਤੇ ਤੁਹਾਡੀ ਫਿਜ਼ੀਕਲ ਤੇ ਭਾਰ ਘਟਾਉਣ 'ਚ ਵੀ ਬਹੁਤ ਜ਼ਿਆਦਾ ਹੈਲਪ ਕਰਦੀਆਂ। ਤੁਸੀਂ ਬੈਠੇ ਜੇ, ਖੜੇ ਜੇ, ਬੰਦ ਕਮਰੇ 'ਚ, ਕੋਈ ਵੇਖ ਰਿਹਾ ਜਾਂ ਨਹੀਂ ਵੇਖ ਰਿਹਾ, ਤੁਸੀਂ ਇਹੀ ਵੇਖਣਾ ਵੀ ਮੈਂ ਪਿੱਛੋਂ ਕੁਝ ਫੜ ਰਹੀ ਹਾਂ ਤੇ ਮੇਰਾ ਮੋਢੇ, ਮੇਰਾ ਸਰੀਰ ਸਾਰਾ, ਤੇ ਇਹਨਾਂ ਨੂੰ ਗਿਣੀ ਜਾਓ। ਸ਼ੁਰੂ 5 ਜਾਂ 10 ਤੋਂ ਕਰੋ, 1 ਤੋਂ ਕਰੋ, 2 ਤੋਂ ਕਰੋ, 100, 50, 60 ਜਿੰਨੀਆਂ ਵੀ ਦਿਨ ਦੀਆਂ ਕਰ ਸਕਦੇ ਉਹਦੇ ਨਾਲ। ਫਿਰ ਦੂਜੀ ਜਿਹੜੀ ਆ ਤੁਹਾਡੇ ਗੋਡਿਆਂ ਦੀ, ਤੁਹਾਡੀ ਲੱਤਾਂ ਦੀ, ਆਪਣੀਆਂ ਲੱਤਾਂ ਐਵੇਂ ਕਰੀ ਜਾਓ, ਖੜੇ ਹੋ ਕੇ ਕਰੋ, ਬੈਠ ਕੇ ਕਰੋ, ਲੱਤਾਂ ਨੂੰ ਬਸ ਐਵੇਂ ਕਰੀ ਜਾਣਾ। ਇਹਦੇ ਨਾਲ ਤੁਹਾਡਾ ਬੈਲੈਂਸ ਸ਼ੁਰੂ ਹੁੰਦਾ। ਪਰ ਕਹਿਣ ਦਾ ਮਤਲਬ ਇਹ ਆ ਕਿ ਸ਼ੁਰੂ ਨਿੱਕੀ ਜਿਹੀ ਚੀਜ਼ ਤੋਂ ਕਰੋ। ਹੁਣ ਮੈਂ ਇਹਨੂੰ ਕਹਿੰਦੀ ਬਰਸ਼ਿੰਗ ਦਾ 30 ਤਕਨੀਕ, ਮਤਲਬ ਜਿਵੇਂ ਆਪਣਾ ਬੁਰਸ਼ ਜਾਂ ਦਾਤਨ ਕਰਨਾ ਨਹੀਂ ਨਾ ਅਸੀਂ ਭੁੱਲਦੇ, ਜ਼ਰੂਰੀ ਨਹੀਂ ਵੀ ਤੁਸੀਂ ਸਾਰਾ ਕੁਝ ਇੱਕੋ ਦਿਨ 'ਚ ਸ਼ੁਰੂ ਕਰਨਾ। ਨਿੱਕੀਆਂ ਨਿੱਕੀਆਂ ਚੀਜ਼ਾਂ ਸ਼ੁਰੂ। ਜਿਹੜੀਆਂ ਹੱਡੀਆਂ ਸਭ ਤੋਂ ਪਹਿਲਾਂ ਉਹਨਾਂ ਤੇ ਬਹੁਤ ਫਰਕ ਪੈਂਦਾ। ਕੱਲਾ ਹੁਣ ਨਹੀਂ, ਬਾਅਦ 'ਚ ਫਿਰ ਉਹ ਕਹਿੰਦੇ ਨਾ, ਹਾਏ ਨਹੀਂ ਮੇਰੇ ਗੋਡੇ। ਫਿਰ ਉਹ ਬੁੱਢੜੀ, ਅਸੀਂ ਹੁਣ 60 ਸਾਲ ਤੋਂ ਬਾਅਦ ਸਾਡੇ ਸਪੈਸ਼ਲੀ ਪਿੰਡਾਂ 'ਚ ਇੱਕ ਬੁੱਢੜੀ ਮੰਨੀ ਜਾਂਦੀ ਹੈ। ਉਹ ਵਿਚਾਰੀ ਇਕੱਲੀ ਕਿਤੇ ਜਾ ਨਹੀਂ ਸਕਦੀ, ਤੁਰ ਨਹੀਂ ਸਕਦੀ, ਭਾਰ ਨਹੀਂ ਚੁੱਕ ਸਕਦੀ, ਹਨਾ। ਕੰਮ ਕਹਿੰਦੇ ਬਸ ਹੁਣ 60 ਸਾਲ ਦੀ ਹੋ ਗਈ, ਜਾਂ ਪਹਿਲਾਂ ਮਾਈਂਡ ਸੈਟ ਹੀ ਨਵਾਂ ਆ ਗਈਆਂ ਨੇ, ਕੰਮ ਨਹੀਂ ਕਰਨਾ ਹੁਣ, ਠੀਕ ਹੈ ਨਾ। ਪਰ ਹੁਣ ਚਲੋ ਟਾਈਮ ਬਦਲਿਆ ਹੁਣ ਆਪਣਾ। ਪਰ ਗੱਲ ਇਹ ਹੈ ਕਿ ਜੇ ਹੁਣ ਮੇਰੀ ਮੰਮੀ ਦੀਆਂ ਹੱਡੀਆਂ ਕਮਜ਼ੋਰ, ਹੁਣ ਮੰਮੀ ਦੇ ਬੱਚੇ ਸੀ, ਹਨਾ, ਜੇ ਮੇਰੀ ਮੰਮੀ ਦੀਆਂ ਹੱਡੀ ਕਮਜ਼ੋਰ ਹੁੰਦੀ, ਨਹੀਂ ਸੀ ਟੁੱਟਣੀ ਉਹਦੀ ਬਾਂਹ, ਤੇ ਉਹਦੀ ਇੰਨੀ ਜ਼ਿੰਦਗੀ ਤੇ ਫਰਕ ਨਹੀਂ ਸੀ ਪੈਣਾ। ਇਹ ਚੀਜ਼ ਬਹੁਤ ਇੰਪੋਰਟੈਂਟ ਆ ਇਹ ਸਮਝਣਾ, ਹਨਾ, ਵੀ ਤੁਹਾਡੀਆਂ ਹੱਡੀਆਂ ਕਮਜ਼ੋਰ ਕਿਉਂ ਹੋ ਰਹੀਆਂ ਨੇ। ਕਮਜ਼ੋਰ ਉਹ ਫਿਰ ਜਦੋਂ ਹਾਰਮੋਨ ਜਿਹੜੇ ਹੁਣ ਜਿਹੜੀ ਜਨਾਨੀਆਂ ਦਾ ਨਾ ਓਵਰੀਸ ਹੁੰਦੀਆਂ ਵਾ, ਜਿਹੜੀਆਂ ਐਗ ਪ੍ਰੋਡਿਊਸ ਕਰਕੇ ਤੇ ਸਾਡੇ ਬ੍ਰੇਨ ਦੇ ਜਾਂਦੀਆਂ, ਉਤੋਂ ਇੱਕ ਹਾਰਮੋਨ ਜਿਹੜੇ ਸਾਡੇ ਸਾਰੇ ਸਰੀਰ ਨੂੰ, ਜਨਾਨੀਆਂ ਦੇ ਨੂੰ ਚਲਾਉਂਦੇ ਆ। ਸਾਡਾ ਦਿਲ, ਸਾਡੀਆਂ ਹੱਡੀਆਂ, ਸਾਡੀ ਸਕਿਨ ਜਿਹੜੀ ਆ, ਸਾਡੇ ਵਾਲ ਆ, ਹਰ ਇੱਕ ਚੀਜ਼ ਨੂੰ, ਸਾਡੇ ਦਿਮਾਗ ਨੂੰ। ਜਦੋਂ ਉਹਨਾਂ ਦੀ ਸਪਲਾਈ ਬੰਦ ਹੋ ਜਾਂਦੀ, ਜਿਵੇਂ ਜਿਵੇਂ ਉਮਰ ਵੱਧਦੀ, ਉਹਨਾਂ ਦੀ ਸਪਲਾਈ ਬੰਦ ਹੋਣੀ ਸ਼ੁਰੂ ਹੋ ਜਾਂਦੀ ਆ। ਸਾਡੇ ਜਿਹੜੇ ਸਾਰੇ ਆ, ਇਹ ਇਹਨਾਂ ਦੀ ਬਸ ਦੋਸਤੀ ਖਤਮ ਹੋ ਗਈ, ਤੇ ਉਹ ਸਾਡੇ ਸਾਰਾ ਕੁਝ ਫਰਕ ਪੈਣਾ ਸ਼ੁਰੂ ਹੋ ਜਾਂਦਾ। ਤਦੇ ਸਾਨੂੰ ਮੋਟਾਪਾ ਵੀ ਜ਼ਿਆਦਾ ਆਉਂਦਾ, ਕਿਉਂਕਿ ਸਾਡਾ ਜਿਹੜਾ ਖਾਣ ਦੀ, ਜਿਹੜਾ ਪਚਣ ਦੀ ਸ਼ਕਤੀ, ਉਹ ਬਦਲ ਜਾਂਦੀ, ਕਿਉਂਕਿ ਉਹ ਹਾਰਮੋਨ ਨਹੀਂ ਹੈਗੇ। ਜਦੋਂ ਬਦਲ ਜਾਂਦੀ, ਸਾਡਾ ਪਾਣੀ ਵੀ ਜਿਹੜਾ ਸਾਨੂੰ ਘਿਓ ਵਾਂਗੂ ਲੱਗਦਾ। ਕਹਿੰਦੇ ਨਾ ਇੱਕਦਮ ਇਹ ਮੋਟੀ ਕਿੱਦਾਂ ਹੋ ਗਈ। ਅੱਗੇ ਜਾਵਾਂਗੇ ਮੈਂਟਲ ਹੈਲਥ ਤੇ, ਪਰ ਉਸ ਤੋਂ ਪਹਿਲਾਂ ਮੇਰਾ ਇਹ ਸਵਾਲ ਆਗਾ ਵੀ ਆਪਾਂ ਪਹਿਲਾਂ ਥੋੜਾ ਜਿਹਾ ਇਲਾਜ ਬਾਰੇ, ਇਲਾਜ ਨਹੀਂ ਕਹਿ ਸਕਦੇ, ਮੈਨੇਜਮੈਂਟ, ਪ੍ਰੀਵੈਂਸ਼ਨ। ਤੇ ਜੇ ਕਿਸੇ ਨੂੰ ਟ੍ਰੀਟਮੈਂਟ ਦੀ ਜ਼ਰੂਰਤ ਹੈ ਤੇ ਟ੍ਰੀਟਮੈਂਟ ਵੀ ਲੈ ਸਕਦੇ। ਟ੍ਰੀਟਮੈਂਟ ਹਮੇਸ਼ਾ ਮੈਂ ਕਹਿੰਦੀ ਆ ਕਿ ਕੋਈ ਵੀ ਦਵਾਈ, 80% ਤੁਸੀਂ ਆਪਣਾ ਕੰਮ ਕਰੋ ਜਿਹੜੇ ਘਰ ਦੇ ਵਿੱਚੋਂ, ਆਪਣੇ ਸਰੀਰ ਚੋਂ ਆਪ, ਤੇ 20% ਜਿੱਥੇ ਦਵਾਈ ਦੀ ਜ਼ਰੂਰਤ ਆ ਉੱਥੇ ਹੈਗੀ ਵੀ ਆ, ਠੀਕ ਆ। ਅਲਸੀ ਹੋਈ, ਸਨਫਲਾਵਰ ਜਿਹੜੇ ਸੂਰਜਮੁਖੀ ਦੇ ਹੋਏ, ਤਿਲ ਹੋਏ, ਠੀਕ ਆ। ਤੇ ਹੋਰ ਵੀ ਕੋਈ ਸੀਡ ਤੁਸੀਂ ਖਾ ਸਕਦੇ, ਨਟਸ ਉਹਨਾਂ ਦੀ। ਜਿਵੇਂ ਹੁਣ ਆਪਣੇ ਤੇ ਸਿਆਲ 'ਚ ਪਿੰਨੀਆਂ ਖਾਂਦੇ ਘਿਓ ਤੇ ਖੰਡ ਘੱਟ ਪਾਓ, ਗੁੜ ਪਾ ਲਓ, ਖੰਜੂਰਾਂ ਪਾ ਲਓ, ਉਹਨਾਂ ਦੀਆਂ ਬਣਾ ਕੇ ਖਾਓ। ਉਹਨੂੰ ਆਪਣੇ ਸ਼ੂਗਰ ਦੇ ਤੌਰ ਤੇ ਕਰੋ। ਕੱਲਾ ਇੱਕ ਉਹ ਤੇ ਤੁਸੀਂ ਚਾਹ ਦੇ ਵਿੱਚ ਤੁਹਾਡੀ ਸ਼ੂਗਰ ਘਟ ਗਈ, ਪਰ ਰੀਜ਼ਨ ਇਹ ਆ, ਉਹ ਤੁਹਾਡੇ ਸਰੀਰ ਨੂੰ ਪੂਰੀ ਹਾਰਮੋਨ ਦੀ ਸ਼ਕਤੀ ਦੇਣ ਡਿਆ, ਫਾਈਬਰ ਦੇਣ ਡਿਆ, ਤੁਹਾਡੀਆਂ ਹੱਡੀਆਂ ਨੂੰ ਸ਼ਕਤੀ ਦੇਣ ਡਿਆ। ਤੁਹਾਡੀਆਂ ਹੱਡੀਆਂ ਕਮਜ਼ੋਰ ਹੋ ਗਈਆਂ, ਥੋੜੀ ਜਿਹੀ ਤੁਸੀਂ ਮੂਵਮੈਂਟ ਕੀਤੀ। ਜਿਹੜੀ ਮੈਂਟਲ ਹੈਲਥ, ਜੇ ਕਿਸੇ ਨੂੰ ਤਲਖੀ ਆਉਂਦੀ ਆ ਜਾਂ ਪਸੀਨਾ ਆਉਂਦਾ ਵਾ, ਠੀਕ ਆ, ਇਹ ਵੀ ਬਹੁਤ ਸਿੰਪਟਮ ਹੈਗਾ। ਜਿਹੜੀਆਂ ਬਹੁਤ ਜਨਾਨੀਆਂ ਜਿਹੜੀਆਂ ਇਹਨਾਂ ਤੋਂ ਸਫਰ ਕਰਦੀਆਂ, ਖਿਝ ਆਉਂਦੀ ਆ, ਉਹਦੇ ਲਈ ਜੇ ਕੋਈ ਪਾਠ ਕਰਦਾ, ਠੀਕ ਆ, ਬਰੀਥਿੰਗ ਐਕਸਰਸਾਈਜ਼ ਸ਼ੁਰੂ ਕਰ ਦਿਓ। ਹੁਣ ਜਿਵੇਂ ਤੁਸੀਂ ਹਮੇਸ਼ਾ ਕਹਿੰਦੇ ਵੀ ਜਿਹੜੀ ਬਰੀਥਿੰਗ ਐਕਸਰਸਾਈਜ਼ ਆ, ਹੁਣ ਬਰੀਥਿੰਗ ਐਕਸਰਸਾਈਜ਼ ਜਿੰਨੀਆਂ ਵੀ ਅੱਜ ਤੱਕ ਮੈਂ ਪਿਛਲੇ 2-2.5 ਸਾਲਾਂ ਤੋਂ ਜਿੰਨੇ ਵੀ, ਭਾਵੇਂ ਉਹ ਮੈਂਟਲ ਹੈਲਥ ਤੇ ਭਾਵੇਂ ਮੈਨੋਪੌਜ਼ ਦੀਆਂ ਵਾ, ਮੈਂ ਆਪਣੇ ਆਪ ਤੇ ਵੀ ਉਹ ਲਾਗੂ ਕਰਦੀ, ਹੁਣ ਬੱਚਿਆਂ ਤੇ ਵੀ। ਜਿਹੜੀ ਅੰਦਰ ਲੈ ਕੇ ਸਾਹ ਲੈ ਕੇ ਤੇ ਫਿਰ ਉਹਨੂੰ ਬਾਹਰ ਕੱਢਣਾ ਵਾ, 5 ਕਰੋ, 10 ਕਰੋ, ਪਰ ਉਹਨੂੰ ਆਪਣੇ ਰੋਜ਼ ਦੇ ਡੇਲੀ ਫਿਊ ਘੰਟਿਆਂ ਦੇ ਵਿੱਚ, ਭਾਵੇਂ ਸਵੇਰੇ ਭਾਵੇਂ ਸ਼ਾਮ, ਜ਼ਰੂਰੀ ਨਹੀਂ ਵੀ ਤੁਸੀਂ ਸਮਾਧੀ ਲਾ ਕੇ ਬੈਠ ਜਾਣਾ, ਭਾਵੇਂ ਇੱਥੇ ਬੈਠੇ ਹੁਣ ਕਰੀ ਜਾਓ, ਤੁਰਦੇ ਫਿਰੇ ਕਰੋ, ਕੰਮ ਕਰਦੇ, ਉਹ ਤੁਹਾਡੇ ਮੈਂਟਲ ਹੈਲਥ ਦੇ ਸਿੰਪਟਮ ਨੂੰ ਕਰੂਗਾ। ਸੋ 3 ਚੀਜ਼ਾਂ ਹਮੇਸ਼ਾ ਕਹਿੰਦੀ, ਇੱਕ ਤੇ ਮੂਵਮੈਂਟ ਲੈ ਕੇ ਆਓ, ਥੋੜਾ ਬਹੁਤਾ ਸਰੀਰ ਨੂੰ ਹਿਲਾਉਣਾ ਸ਼ੁਰੂ ਕਰੋ। ਆਪਣੀ ਰਸੋਈ ਦੇ ਵਿੱਚ ਜਿਹੜਾ ਖਾਣ ਦਾ ਵਾ, ਰੋਟੀ ਖਾਓ, ਕਿਉਂਕਿ ਰੋਟੀ ਅਸੀਂ ਛੱਡ ਨਹੀਂ ਸਕਦੇ। ਮੈਂ ਕਦੀ ਨਹੀਂ ਕਹੂੰਗੀ ਕਿ ਰੋਟੀ ਛੱਡੋ, ਪਰ ਉਹਦੇ ਵਿੱਚ ਥੋੜਾ ਜਿਹਾ ਜ਼ਿਆਦਾ ਜਿਹੜੀਆਂ ਵਾ, ਜਿਵੇਂ ਸਬਜ਼ੀਆਂ ਜ਼ਿਆਦਾ, ਸਲਾਦ ਜ਼ਿਆਦਾ, ਇਹ ਚੀਜ਼ਾਂ ਨੂੰ ਜ਼ਿਆਦਾ ਖਾਓ, ਸਬਜ਼ੀ ਖਾਓ ਜ਼ਿਆਦਾ, ਦਹੀਂ ਖਾਓ ਜ਼ਿਆਦਾ। ਇਹ ਜਿਹੜੀਆਂ ਚੀਜ਼ਾਂ ਵਾ ਆਪਣੇ ਆਪ ਤੁਹਾਡੇ ਹਾਰਮੋਨ ਨੂੰ ਬੈਲੈਂਸ ਕਰਦੀਆਂ ਤੇ ਸਰੀਰ ਦੇ ਵਿੱਚੋਂ ਤੁਹਾਨੂੰ ਜਿਹੜੀ ਕਹਿੰਦੇ ਨਾ ਨਿਊਟ੍ਰੀਸ਼ਨ, ਜਿਹੜੀ ਅਸਲੀ ਸ਼ਕਤੀ ਦਿੰਦੀਆਂ, ਉਹ ਦਿੰਦੀਆਂ। ਪਰ ਇੱਕ ਚੀਜ਼ ਹੋਰ ਆ, ਸਾਨੂੰ ਥੋੜ੍ਹੀਆਂ ਚੀਜ਼ਾਂ ਘਟਾਉਣੀਆਂ ਵੀ ਪੈਂਦੀਆਂ। ਹੁਣ ਜਿਵੇਂ ਜੇ ਜ਼ਿਆਦਾ ਤੇਲ ਵਾਲੀਆਂ ਚੀਜ਼ਾਂ ਖਾਵਾਂਗੇ, ਉਹ ਹਾਰਮੋਨ ਜਿਹੜੇ ਉਹਨਾਂ ਨੂੰ ਬਹੁਤ ਜ਼ਿਆਦਾ ਉਹਨਾਂ ਦਾ ਅਸਰ ਕਰਦੀਆਂ ਮਾੜਾ ਸਰੀਰ ਤੇ ਫਿਰ ਜਿਹੜਾ ਸਰੀਰ ਦਾ ਜ਼ਿਆਦਾ ਜਿਹੜਾ
ਜਿਹਨੂੰ ਕਹਿੰਦੇ ਵੀ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਉਹ ਵੀ। ਇਹ ਸਭ ਚੀਜ਼ਾਂ ਜਿਹੜੀਆਂ ਰਸੋਈ ਦੇ ਵਿੱਚੋਂ ਤੇ ਜਾਂ ਇਦਾਂ, ਹੁਣ ਕਈ ਚੀਜ਼ਾਂ ਦੇ ਵਿੱਚ ਸਾਨੂੰ ਦਵਾਈ ਦੀ ਵੀ ਜ਼ਰੂਰਤ ਪੈਂਦੀ ਹੈ, ਜਾਂ ਤੇ ਅਸੀਂ ਕਹਿੰਦੇ ਉਹਨੂੰ ਹਾਰਮੋਨ ਜਿਹੜੇ ਬਾਹਰੋਂ ਦਿੱਤੇ ਜਾਣ। ਹਾਂ, ਹੁਣ ਇੱਕ ਚੀਜ਼ ਮੈਂ ਹੋਰ ਕਹੂੰਗੀ, ਬਹੁਤ ਜ਼ਿਆਦੀਆਂ ਜਨਾਨੀਆਂ ਵਾ ਜਿਹੜੀਆਂ ਵਾ, ਕਿਉਂਕਿ ਸਾਡਾ ਕੰਮ ਆ ਉਹਨਾਂ ਨੂੰ ਐਜੂਕੇਸ਼ਨ ਕਰਨਾ, ਉਹਨਾਂ ਨੂੰ ਬਲੀਡਿੰਗ ਬਹੁਤ ਜ਼ਿਆਦਾ ਹੁੰਦੀ ਆ। ਤੇ ਇੱਕ ਨਹੀਂ ਆ, ਜੇ ਮੇਰੇ ਕੋਲ 50 ਦੇ ਵਿੱਚੋਂ 30 ਨੂੰ ਇਹ ਹੋਏਗਾ ਅਨਕੰਟਰੋਲਡ ਹੁੰਦੀ ਹੈ, ਤੇ ਉਹਨਾਂ ਇੰਨਾ ਕੁ ਉਹਨਾਂ ਦਾ ਖੂਨ ਜਿਹੜਾ ਖਤਮ ਹੋ ਜਾਂਦਾ ਵੀ ਉਹ ਅਨੀਮਿਕ ਹੋ ਜਾਂਦੀਆਂ, ਖੂਨ ਦੀ ਕਮੀ ਇੰਨੀ ਕੁ ਜ਼ਿਆਦਾ ਹੋ ਜਾਂਦੀ ਹੈ। ਸੋ ਆਇਰਨ ਦੀਆਂ ਟੈਬਲੇਟ ਨਾਲ, ਪਰ ਮੇਕ ਸ਼ੋਰ ਉਹ ਕਿਸੇ ਡਾਕਟਰ ਜਾਂ ਨਰਸ ਨੂੰ ਪਹਿਲਾਂ ਵਿਖਾਉਣ, ਇਹ ਬਹੁਤ ਬਹੁਤ ਜ਼ਰੂਰੀ ਹੈ। ਇਹ ਵੀ ਪੁਆਇੰਟ ਮੈਂ ਇੱਥੇ ਹਾਈਲਾਈਟ ਕਰਨਾ ਚਾਹੁੰਦਾ, ਤੁਹਾਡੇ ਕੋਲ ਸ਼ਾਇਦ ਇਹੋ ਜਿਹੇ ਕੇਸ ਆਉਂਦੇ ਹੋਣ, ਜਿਹੜਾ ਬਾਹਰ ਆਇਆ ਉਹ ਇੰਡੀਆ ਦੇ ਡਾਕਟਰ ਤੋਂ ਇਲਾਜ ਕਰਾਉਣਾ ਹਾਂਜੀ, ਬਹੁਤ ਜ਼ਰੂਰੀ। ਜਿਹੜਾ ਇੰਡੀਆ ਡਾਕਟਰ ਹੈ ਹਨਾ, ਉਹ ਕਹਿੰਦੇ ਬਾਹਰ ਕੁਆਲੀਫਾਈਡ ਆ, ਉਹਦੇ ਕੋਲੇ ਨਹੀਂ ਜਾਣਾ, ਉਹਨੇ ਪਿੰਡ ਵਾਲੇ ਡਾਕਟਰ ਤੋਂ ਦਵਾਈ ਲੈਣੀ ਹੈ। ਵੀ ਸਹੀ ਡਾਕਟਰ ਕੋਲੇ ਜਾਣਾ ਕਿੰਨਾ ਕੁ ਜ਼ਰੂਰੀ ਹੈ ਇਹਦੇ ਵਿੱਚ, ਉਹ ਪੁਆਇੰਟ ਮੈਂ ਪੁੱਛਣਾ ਚਾਹੁੰਦਾ। ਬਹੁਤ ਜ਼ਿਆਦਾ ਜ਼ਰੂਰੀ ਹੈ। ਐਂਡ ਸਹੀ ਡਾਕਟਰ, ਅਸੀਂ ਉਹ ਡਿਗਰੀ ਵੀ ਬਹੁਤ ਜ਼ਰੂਰੀ ਡਾਕਟਰ ਲਈ। ਹੁਣ ਹੁਣ ਸਪੈਸ਼ਲੀ ਜੇ ਪਿੰਡਾਂ ਦੇ ਵਿੱਚ ਵੇਖਿਆ, ਆਪਣੇ ਇੰਡੀਆ ਦੇ ਵਿੱਚ ਡਾਕਟਰ ਵੇਖੇ ਸਹੀ, ਹੁਣ ਇੱਥੇ ਵੀ ਆ, ਕਿਉਂਕਿ ਇੱਕ ਤੇ ਹੁੰਦਾ ਹਰ ਇੱਕ ਡਾਕਟਰ ਦੀ ਆਪਣੀ ਆਪਣੀ ਸਪੈਸ਼ਲਾਈਜੇਸ਼ਨ ਆ। ਹੁਣ ਮੇਰੀ ਸਪੈਸ਼ਲਾਈਜੇਸ਼ਨ ਹੈਗੀ, ਜੇ ਮੈਨੂੰ ਕੋਈ ਐਸਥਮਾ ਬਾਰੇ ਪੁੱਛੇਗਾ, ਮੈਂ ਆਪ ਨਹੀਂ ਐਡਵਾਈਸ ਕਰ ਸਕਦੀ, ਪਰ ਮੈਂ ਕਿਸੇ ਹੋਰ ਦੇ ਕੋਲ ਉਹਨਾਂ ਨੂੰ ਭੇਜੂੰਗੀ। ਜਦੋਂ ਤੁਸੀਂ ਕੋਈ ਡਾਕਟਰ ਜਾਂ ਕੋਈ, ਭਾਵੇਂ ਉਹ ਪਿੰਡ ਦਾ ਹੀ ਹੋਵੇ, ਹੁਣ ਪਿੰਡਾਂ ਦੇ ਵੀ ਕਈ ਬਹੁਤ ਸਿਆਣੇ ਹੁੰਦੇ, ਭਾਵੇਂ ਟ੍ਰੇਨਡ ਹੋਏ, ਪਰ ਇਹ ਵੇਖੋ ਵੀ ਉਹਨੂੰ ਉਹ ਕਿਹੜੇ ਟਾਈਮ ਤੇ ਤੁਹਾਨੂੰ ਵਧੀਆ ਡਾਕਟਰ ਕੋਲ ਭੇਜਦਾ ਵਾ, ਲਾਲਚੀ ਕਿੰਨਾ ਕਾ, ਇਹ ਬਹੁਤ ਜ਼ਰੂਰੀ ਹੈ ਪਤਾ ਕਰਨਾ, ਤੇ ਉਹਨੂੰ ਕਿੰਨੀ ਕੁ ਨੌਲੇਜ ਹੈ। ਤੁਹਾਨੂੰ ਜਦੋਂ ਕੋਈ ਡਾਕਟਰ ਤੁਹਾਨੂੰ ਜ਼ਿਆਦਾ ਸਵਾਲ ਪੁੱਛਦਾ ਨਾ ਤੁਹਾਡੀ ਬਿਮਾਰੀ ਬਾਰੇ, ਇਹਦਾ ਮਤਲਬ ਉਹ ਡਾਕਟਰ ਨੂੰ ਤੁਹਾਡੇ 'ਚ ਰੁਚੀ ਆ ਤੇ ਉਹਨੇ ਤੁਹਾਡਾ ਇਲਾਜ ਕਰਨਾ। ਤੇ ਕਿਉਂਕਿ ਹੁਣ ਜੇ ਤੁਸੀਂ ਕਹੋ ਮੈਨੂੰ ਨਾ ਨੀਂਦ ਦੀ ਕੋਈ ਗੋਲੀ ਦੇ ਦੇ, ਤੇ ਉਹਨੇ ਤੁਹਾਨੂੰ ਨੀਂਦ ਦੀ ਗੋਲੀ ਦੇ ਦਿੱਤੀ, ਇਹਦਾ ਮਤਲਬ ਉਹ ਵਧੀਆ, ਬਿਨਾਂ ਉਹ ਵਧੀਆ ਡਾਕਟਰ ਨਹੀਂ ਹੈਗਾ। ਮੇਰੇ ਕੋਲ ਆਉਂਦੀਆਂ ਬੜੀਆਂ, ਮੈਂ ਪੁੱਛਦੀ ਵੀ ਤੈਨੂੰ ਨੀਂਦ ਦਿਨੇ ਕਿਸ ਤਰ੍ਹਾਂ ਆਉਂਦੀ, ਰਾਤ ਨੂੰ ਆਉਂਦੀ, ਦਿਨੇ ਥੱਕੀ ਹੁੰਦੀ ਕਿ ਨਹੀਂ, ਦਿਨੇ ਖਿੱਚਦੀਆਂ ਕਿ ਨਹੀਂ, ਫਿਰ ਕਹਿਣਗੀਆਂ ਨਹੀਂ ਰਾਤ ਨੂੰ ਤੈਨੂੰ ਸੌਣ 'ਚ ਪ੍ਰੋਬਲਮ ਆਉਂਦੀ ਕਿ ਰਾਤ ਨੂੰ ਉੱਠਦੀ ਆ, ਜੇ ਕਹਿਣਗੀਆਂ ਰਾਤ ਨੂੰ ਉੱਠਦੀ, ਕਿੰਨੀ ਵਾਰ ਉੱਠਦੀ, 5 ਵਾਰਾਂ ਕਿ 6 ਵਾਰਾਂ, ਫਿਰ 5-6 ਵਾਰਾਂ। ਤੂੰ ਟਾਇਲਟ ਜਾਂਦੀ ਆ? ਹਾਂ ਟਾਇਲਟ ਜਾਣੀ। ਟਾਇਲਟ ਤੋਂ ਬਾਅਦ ਫਿਰ ਵੱਡਾ ਕਿੱਸਾ ਸ਼ੁਰੂ ਹੋ ਜਾਂਦਾ, ਉਹ ਬਲੱਡ ਟੈਸਟ ਦੀ ਪ੍ਰੋਬਲਮ ਹੋਊਗੀ, ਵਿਟਾਮਿਨ B12 ਵਧਿਆ ਹੋਊਗਾ, ਕਿਡਨੀ ਦੇ ਵਿੱਚ ਕੋਈ ਪ੍ਰੋਬਲਮ ਆ, ਉਹ ਚੈੱਕ ਕਰੋ, ਉੱਥੋਂ ਚੈੱਕ ਕਰੋ। ਨੀਂਦ ਦਾ ਤਾਂ ਕੋਈ ਪ੍ਰੋਬਲਮ ਵੀ ਨਹੀਂ ਹੁੰਦੀ। ਸੋ ਜੇ ਤੁਹਾਨੂੰ ਤੁਹਾਡਾ ਕੋਈ, ਭਾਵੇਂ ਉਹ ਇੱਥੋਂ ਦਾ ਡਾਕਟਰ ਆ ਤੇ ਭਾਵੇਂ ਉਹ ਇੰਡੀਆ ਦਾ, ਜੇ ਤੁਹਾਨੂੰ ਬਿਨਾਂ ਸਵਾਲ ਪੁੱਛਿਆ ਤੁਹਾਨੂੰ ਉਹਨੇ ਜੋ ਤੁਸੀਂ ਮੰਗਿਆ ਦੇਤਾ, ਮਤਲਬ ਉਹ ਵਧੀਆ ਡਾਕਟਰ ਨਹੀਂ ਹੈਗਾ। ਠੀਕ ਆ, ਬਹੁਤ ਸਹੀ ਡੈਫੀਨੇਸ਼ਨ ਹੈ। ਸੋ ਤੁਸੀਂ ਇੱਥੋਂ ਪਤਾ ਲੱਗਦਾ ਵੀ ਭਾਵੇਂ ਉਹ ਜਿਸ ਤਰ੍ਹਾਂ ਮਰਜ਼ੀ, ਤੇ ਉਹਦੇ ਵਿੱਚ ਡਿਗਰੀ ਦੀ ਵੀ ਉਨੀ ਅਹਿਮੀਅਤ ਨਹੀਂ ਹੁੰਦੀ, ਕਿਉਂਕਿ ਉੱਥੋਂ ਪਤਾ ਹੁੰਦੀ ਵੀ ਉਹ ਬੰਦੇ ਨੇ ਕਿੰਨੇ ਕੁ ਬੰਦਿਆਂ ਨਾਲ ਵਿਚਰਿਆ ਵਾ। ਤੇ ਕਿਉਂਕਿ ਅਸੀਂ ਜੋ ਕਿਤਾਬਾਂ 'ਚ ਪੜ੍ਹ ਸਕਦੇ ਉਹ ਇੱਕ ਵਧੀਆ ਚੀਜ਼ ਹੈ। ਹੁਣ ਇੱਥੇ ਸਾਨੂੰ ਗਾਈਡਲਾਈਨ ਬਹੁਤ ਫੋਲੋ ਕਰਨੀਆਂ ਪੈਂਦੀਆਂ ਹਨਾ, ਹਰ ਇੱਕ ਚੀਜ਼ ਅਸੀਂ ਗਾਈਡਲਾਈਨ, ਹੁਣ ਮੈਂ ਵੀ ਗਾਈਡਲਾਈਨ ਫੋਲੋ ਕਰਦੀ, ਪਰ ਮੈਂ ਵਧੀਆ ਫਾਰਮਾਸਿਸਟ ਵੀ, ਮੈਂ ਇਹ ਨਹੀਂ ਕਹਿੰਦੀ ਮੈਂ ਬਹੁਤ ਵਧੀਆ ਵਾ, ਪਰ ਮੈਂ ਜਿੱਥੋਂ ਤੱਕ ਮੈਂ ਪੇਸ਼ੈਂਟ ਦੀ ਕੇਅਰ ਕਰਦੀ ਹਾਂ, ਉਹ ਮੈਂ ਪੇਸ਼ੈਂਟ ਕੋਲੋਂ ਹੀ ਸਿੱਖਦੀ ਹਾਂ। ਜੋ ਮੈਂ ਅੱਜ ਇਹਦੇ ਕੋਲੋਂ ਸਿੱਖ ਲਿਆ, ਉਹ ਮੇਰੇ ਦਿਮਾਗ 'ਚ ਛਪ ਗਿਆ। ਮੈਂ ਅਗਲੇ ਜਿੰਨੇ ਵੀ ਪੇਸ਼ੈਂਟ ਵੇਖਣੇ, ਉਹਨਾਂ ਨੂੰ ਉਸ ਤਰ੍ਹਾਂ ਹੀ ਮੈਂ ਟ੍ਰੀਟ ਕਰਨਾ, ਕਿਉਂਕਿ ਮੈਂ ਇੰਨੀ ਵਧੀਆ ਚੀਜ਼ ਇਸ ਪੇਸ਼ੈਂਟ ਤੋਂ ਸਿੱਖੀ ਹੈ। ਉਹ ਗਾਂ ਤਾਂ ਲੈ ਕੇ ਜਾਣਾ। ਹਾਂ, ਤੇ ਤੁਸੀਂ ਬਿਨਾਂ ਸਵਾਲ ਕੀਤੇ, ਇਹ ਵੀ ਨੈਚੁਰਲ ਹੈ ਵੀ ਤੁਸੀਂ ਪੇਸ਼ੈਂਟ ਤੋਂ ਸਿੱਖਦੇ ਹੋ, ਬਹੁਤ ਸਿੱਖਦੇ ਆ, ਬਿਨਾਂ ਸਵਾਲ ਕੀਤਿਆਂ ਤੁਸੀਂ ਸਿੱਖ ਨਹੀਂ ਸਕਦੇ, ਸਿੱਖ ਨਹੀਂ ਸਕਦੇ। ਹਾਂਜੀ, ਪੇਸ਼ੈਂਟ ਕਈ ਵਾਰੀ ਇੰਨਾ ਜਾਣਦਾ ਹੁੰਦਾ, ਆਪਾਂ ਨੂੰ ਸਿਖਾ ਜਾਂਦਾ, ਬਹੁਤ ਜ਼ਿਆਦਾ। ਆਪਣੀ ਬਿਮਾਰੀ ਬਾਰੇ ਉਹਨਾਂ ਨੇ ਇੰਨੀ ਸਟੱਡੀ ਕਰੀ ਹੁੰਦੀ ਆ, ਹਾਂਜੀ, ਉਹ ਬਹੁਤ ਕੁਝ ਸਿਖਾ ਜਾਂਦਾ, ਬਹੁਤ ਕੁਝ ਸਿਖਾ ਦਿੰਦੇ। ਹਾਂਜੀ, ਹੁਣ ਮੈਂ ਤੁਹਾਨੂੰ ਇਹਦੇ ਵਿੱਚ ਅੱਗੇ ਕਾਫੀ ਚੀਜ਼ਾਂ ਤੁਸੀਂ ਆਨਸਰ ਕਰਤੀਆਂ ਮੇਰੇ ਸਵਾਲਾਂ 'ਚ ਆਲਰੇਡੀ। ਹਾਂਜੀ, ਹੁਣ ਮੇਰਾ ਇਹਦੇ ਵਿੱਚ ਸਵਾਲ 2 ਨੇ ਮੇਜਰ। ਇੱਕ ਤਾਂ ਅਰਜੈਂਟ ਹੈਲਪ, ਹੁਣ ਕੋਈ ਫਸਿਆ, ਕੋਈ ਬੰਦਾ ਬਹੁਤ ਤੰਗ ਆ, ਕੋਈ ਫਸਿਆ, ਅਰਜੈਂਟ ਹੈਲਪ ਹੈ ਜਿਹੜੀ, ਉਹ ਕਦੋਂ ਤੁਹਾਨੂੰ ਲੱਗਦਾ ਵੀ ਹੁਣ ਤੁਹਾਨੂੰ ਭਾਈ ਡਾਕਟਰ ਕੋਲੇ ਜਾਣਾ ਹੀ ਪੈਣਾ, ਹੁਣ ਤੁਸੀਂ ਹੋਰ ਵੇਟ ਨਾ ਕਰੋ, ਕੰਮ ਖਰਾਬ ਹੋ ਜਾਊਗਾ, ਉਹ ਕੀ ਸਾਈਨ ਨੇ ਜਾਂ ਕਦੋਂ ਜਾਣਾ ਚਾਹੀਦਾ? ਹਾਂ, ਸਭ ਤੋਂ ਪਹਿਲਾਂ ਕੰਮ ਤੇ ਮੈਂ ਕਹੂੰਗੀ ਵੀ ਜਿੰਨੀਆਂ ਵੀ 40 ਸਾਲ ਤੋਂ ਉੱਪਰ ਜਨਾਨੀਆਂ, ਉਹਨਾਂ ਨੂੰ ਸਾਲ ਦੇ ਵਿੱਚ ਇੱਕ ਆਪਣਾ ਬਲੱਡ ਟੈਸਟ ਕਰਾਉਣਾ ਚਾਹੀਦਾ। ਠੀਕ ਹੈ, ਬਲੱਡ ਟੈਸਟ ਇਸ ਲਈ ਕਰਾਉਣਾ ਚਾਹੀਦਾ, ਇਹ ਨਹੀਂ ਬਿਮਾਰੀਆਂ ਲੱਭਣ ਲਈ। ਹਰ ਇੱਕ ਜਨਾਨੀ ਨੂੰ ਉਹਨੂੰ ਪਤਾ ਹੋਣਾ ਚਾਹੀਦਾ ਕਿ ਮੇਰੇ ਥਾਇਰੋਇਡ ਦਾ ਲੈਵਲ ਕੀ ਆ, ਮੇਰੇ 'ਚ ਵਿਟਾਮਿਨ D ਕਿੰਨਾ ਵਾ, ਮੇਰੇ 'ਚ ਆਇਰਨ ਕਿੰਨਾ ਵਾ। ਠੀਕ ਹੈ, ਕਿਉਂਕਿ ਮੋਸਟਲੀ ਜਨਾਨੀਆਂ, ਸਪੈਸ਼ਲੀ ਸਾਡੀਆਂ ਕਮਿਊਨਿਟੀ ਦੇ ਵਿੱਚ, ਉਹਨਾਂ ਨੂੰ ਵਿਟਾਮਿਨ D ਵੀ ਬਹੁਤ ਲੋ ਰਹਿੰਦਾ ਵਾ, ਆਇਰਨ ਵੀ ਬਹੁਤ ਲੋ ਲੈਂਦਾ ਵਾ, ਤੇ ਉਸ ਤੋਂ ਬਾਅਦ ਉਹਨਾਂ ਨੂੰ ਥਾਇਰੋਇਡ ਦੀ ਪ੍ਰੋਬਲਮ ਵੀ ਹੁੰਦੀ ਹੈ। ਇਹ ਸਾਰੀਆਂ ਪ੍ਰੋਬਲਮ ਜਿਹੜੀਆਂ ਵਾ, ਜਿਹੜੀ ਬੁਢਾਪਾ ਛੇਤੀ ਲੈ ਕੇ ਆਉਂਦੀਆਂ, ਤੇ ਸਾਡੀ ਜਿਹੜੀ ਰਿਸਕ ਬਹੁਤ ਜ਼ਿਆਦਾ, ਜਿਹੜੀ ਸਰੀਰ ਜਿੱਤੇ ਤੇ ਬਹੁਤ ਜ਼ਿਆਦਾ ਜੋਖਮ ਪਾਉਂਦੀਆਂ, ਹੱਡੀਆਂ ਦਾ, ਹਾਰਟ ਦਾ, ਸਾਰਾ ਉਹਦੇ ਨਾਲ ਹੀ ਵਾਲ ਝੜਦੇ, ਉਹਦੇ ਨਾਲ ਸਕਿਨ, ਉਹਦੇ ਨਾਲ ਇਹਨਾਂ ਨੂੰ ਕਿਸੇ ਨਹੀਂ। ਜਦੋਂ ਉਹ ਕਰ ਲਿਆ, ਜਿਹਦੇ 'ਚ ਕੋਈ ਪ੍ਰੋਬਲਮ ਆਈ ਠੀਕ ਆ, ਜੇ ਨਹੀਂ ਆਈ ਤਾਂ ਠੀਕ ਹੈ। ਹੁਣ ਇਹ ਜ਼ਿੰਮੇਵਾਰੀ ਹਰ ਇੱਕ ਜਨਾਨੀ ਨੂੰ ਆਪ ਲੈਣੀ ਚਾਹੀਦੀ। ਇਹ 'ਚ ਕੀ ਹੁੰਦਾ, ਜਦੋਂ ਹੁਣ ਤੁਸੀਂ ਕਿਹਾ ਵੀ ਆਪ ਜ਼ਿੰਮੇਵਾਰੀ ਲੈਣੀ, ਹੁਣ ਤੁਸੀਂ ਬਹੁਤ ਸਾਰੀਆਂ ਲੇਡੀਜ਼ ਨਾਲ ਗੱਲ ਕਰੋਗੇ, ਸਪੈਸ਼ਲ ਆਪਣੀ ਕਮਿਊਨਿਟੀ ਦੇ ਵਿੱਚ, ਕਹਿਣਗੇ ਮੈਨੂੰ ਤਾਂ ਕੋਈ ਪੁੱਛਦਾ ਹੀ ਨਹੀਂ ਘਰੇ, ਮੈਨੂੰ ਤਾਂ ਕੋਈ ਪੁੱਛਦੇ ਨਹੀਂ, ਮੇਰੀ ਬਿਮਾਰੀ ਬਾਰੇ ਕਿਹੜਾ ਕੀ ਪੁੱਛ। ਆਪ ਜ਼ਿੰਮੇਵਾਰੀ ਲੈਣੀ ਹੈ ਜਿਹੜੀ, ਉਹ ਪਹਿਲਾਂ ਤਾਂ ਆਪਣੇ ਲੋਕ ਲੈਂਦੇ ਕਿਉਂ ਨਹੀਂ? ਹਾਂਜੀ, ਦੂਜਾ ਜਿਹੜੇ ਅੱਜ ਆਹ ਗੱਲ ਸੁਣਨ ਤੋਂ ਬਾਅਦ ਲੈਣਾ ਚਾਹੁੰਦੇ ਨੇ, ਹਾਂਜੀ, ਉਹ ਤੁਸੀਂ ਉਹਨਾਂ ਨੂੰ ਕੋਈ ਐਗਜ਼ਾਮਪਲ ਦਿਓ, ਜੇ ਤੁਸੀਂ ਕੀ ਕਰਨਾ, ਤੁਸੀਂ ਕਿੰਨਾ ਕੁ ਕੰਮ ਹੈ। ਮੈਨੂੰ ਤਾਂ ਕੋਈ ਕੰਮ ਨਹੀਂ ਲੱਗਦਾ ਉੱਠ ਕੇ ਟੈਸਟ ਕਰਾਉਣਾ ਨਾ। ਜੇ 24 ਘੰਟਿਆਂ ਦੇ ਵਿੱਚ ਜੇ ਅਸੀਂ 10 ਜਾਂ 15 ਮਿੰਟ ਆਪਣੇ ਆਪ ਨੂੰ ਜਨਾਨੀਆਂ ਨਹੀਂ ਨਾ ਦੇ ਸਕਦੀਆਂ ਹਨਾ, ਇਹ 'ਚ ਨਾ ਸਾਡੇ ਘਰ ਵਾਲੇ ਦਾ ਕਸੂਰ ਆ, ਨਾ ਬੱਚਿਆਂ ਦਾ, ਨਾ ਫੈਮਿਲੀ ਦਾ, ਨਾ ਸਾਰੇ ਡਾਕਟਰ ਦਾ, ਕਿਉਂਕਿ ਫਾਸਟ ਹੀ ਲਾਈਫ ਹੈ, ਨਹੀਂ ਕਿਸੇ ਨੂੰ ਕਿਸੇ ਦੀ ਨਹੀਂ ਪਈ ਹੋਈ। ਠੀਕ ਹੈ ਨਾ, ਕਿਸੇ ਨੂੰ। ਤੇ ਜੇ ਹੁਣ ਇਹ ਇੱਕ ਤੇ ਅਸੀਂ ਬਲੇਮ ਦੇਣਾ ਬੰਦ ਕਰ ਦਈਏ,
ਠੀਕ ਹੈ ਨਾ। ਅਸੀਂ ਟਾਈਮ ਤੇ ਸਾਡੇ ਕੋਲ ਬਹੁਤ ਆ, ਕਿਉਂਕਿ ਇੰਟਰਨੈਟ ਵੀ ਅਸੀਂ ਬਹੁਤ ਸਕਰੋਲ ਕਰਦੇ ਹਾਂ, ਮਨਸਵਨੇ ਖਾਣੇ ਵੀ ਖਾ ਲੈਂਦੇ ਹਾਂ, ਅਸੀਂ ਉਹ ਵੀ ਚੱਲ ਜਾਂਦੇ ਹਾਂ, ਬਾਹਰ ਵੀ ਚੱਲ ਜਾਂਦੇ ਹਾਂ, ਘੰਟਾ ਫੋਨ ਤੇ ਗੱਲਾਂ ਵੀ ਕਰ ਲੈਂਦੇ ਹਾਂ। ਜਿਹੜਾ ਬੰਦਾ ਕਹਿੰਦਾ ਕਿ ਮੈਂ ਆਪਣੀ ਹੈਲਥ ਦੀ ਲੁੱਕ ਆਫਟਰ ਕਰਨ ਲਈ ਮੇਰੇ ਕੋਲ ਟਾਈਮ ਨਹੀਂ ਹੈਗਾ, ਉਹ ਬੰਦਾ ਆਪਣੇ ਆਪ ਨਾਲ ਹੀ ਝੂਠ ਬੋਲ ਰਿਹਾ। ਉਹਦਾ ਆਪਣਾ ਕਸੂਰ ਹੈਗਾ। ਹਾਂ, ਕੋਈ ਪ੍ਰੋਬਲਮ ਆ, ਜੇ ਉਹਨੂੰ ਹੈਲਪ ਨਹੀਂ ਮਿਲਦੀ ਮੈਡੀਕਲ ਜਾਂ ਪੈਸੇ ਦੀ, ਜਾਂ ਕੋਈ ਉਹਨੂੰ ਉਹਦੇ ਬਾਰੇ ਪਤਾ ਹੀ ਨਹੀਂ ਤੇ ਕੰਧਾਂ 'ਚ ਸਿਰ ਮਾਰਿਆ, ਉਸ ਬੰਦੇ ਨੂੰ ਚਾਹੀਦਾ ਵੀ। ਪਰ ਬਹੁਤ ਜ਼ਿਆਦਾ ਹੈਲਪ ਆ, ਪਰ ਪੁੱਛੋ ਕਦੀ ਵੀ। ਹੁਣ ਮੇਰੇ ਕੋਲ ਕਮਿਊਨਿਟੀ 'ਚ ਹੁੰਦੀਆਂ ਨਾ ਜਨਾਨੀਆਂ, ਜਦੋਂ ਸ਼ੁਰੂ 'ਚ ਹੁੰਦੀਆਂ ਉਹਨਾਂ ਨੂੰ ਕੁਛ ਨਹੀਂ ਪਤਾ, ਉਹ ਇੰਨੀਆਂ ਕੁ ਓਪਨ ਹੋ ਜਾਂਦੀਆਂ ਵੀ ਇੰਨੇ ਕੁ ਪ੍ਰਾਈਵੇਟ ਕੁਐਸਚਨ ਮੈਨੂੰ ਪੁੱਛਣ ਲੱਗ ਪੈਂਦੀਆਂ, ਕਿਉਂਕਿ ਉਹ ਫਿਰ ਆਪਣੀ ਜ਼ਿੰਮੇਵਾਰੀ ਲੈਣੀ ਸ਼ੁਰੂ ਕਰ ਦਿੰਦੀਆਂ। ਮੈਂ ਨਹੀਂ ਉਹਨਾਂ ਨੂੰ ਕਹਿੰਦੀ ਤੁਸੀਂ ਲਓ, ਜਾਂ ਉਹਨਾਂ ਦੇ ਹਸਬੈਂਡ ਨਹੀਂ ਕਹਿੰਦੇ, ਪਰ ਉਹ ਆਉਣਾ ਨਹੀਂ ਭੁੱਲਦੀਆਂ। ਕਈ ਵਾਰੀ ਬਸ ਆ ਕੇ ਫਿਰ ਉੱਥੋਂ ਹੀ ਗਾਂ ਸਵਾਲ ਸ਼ੁਰੂ ਹੋ ਜਾਂਦੇ, ਪਰ ਜ਼ਿੰਮੇਵਾਰੀ ਆਪ ਲੈਣੀ ਪੈਣੀ। ਸਵਾਲ ਮੇਰਾ ਆਉਂਦਾ, ਹੁਣ ਅੱਜ ਦੀ ਵੀਡੀਓ ਦੇਖ ਕੇ ਬਹੁਤ ਜਾਣੇ ਮੈਨੂੰ ਕਹਿਣਗੇ ਵੀ ਸਾਨੂੰ ਇਹਦਾ ਭੈਣ ਦਾ ਨੰਬਰ ਦੇ ਦਿਓ। ਹਾਂਜੀ, ਉਹ ਤੁਹਾਡਾ ਨੰਬਰ ਲੈਣ ਤੋਂ ਚੰਗਾ ਉਹ ਕਿੱਥੇ ਜਾਣ। ਅਸਲ 'ਚ ਉਹ ਅਸਲ ਜਗ੍ਹਾ ਕਿਹੜੀ ਆ, ਰਾਦਰ ਦਿਨ ਜਿਹਦੀ ਗੱਲ ਸੁਣ ਲਈ ਉਹਦੇ ਪਿੱਛੇ ਲੱਗ ਗਏ। ਅਸਲ 'ਚ ਕਿੱਥੇ ਜਾਣਾ ਚਾਹੀਦਾ? ਹਾਂ, ਕਿਉਂਕਿ ਹਰ ਇੱਕ ਬੰਦੇ ਨੇ ਤੁਹਾਨੂੰ ਕੋਈ ਨਾ ਕੋਈ ਨੌਲੇਜ ਦੇਣੀ। ਸਭ ਤੋਂ ਪਹਿਲਾਂ ਤਾਂ ਜਦੋਂ ਤੁਸੀਂ ਆਪਣੇ ਆਪ 'ਚ, ਹੁਣ ਜੇ ਤੁਸੀਂ ਨੰਬਰ ਲੈਣਾ, ਇਹਦਾ ਮਤਲਬ ਇਹ 'ਚ ਕੋਈ ਪ੍ਰੋਬਲਮ ਹੈਗੀ, ਤੁਸੀਂ ਹੈਲਪ ਮੰਗਣਾ ਸ਼ੁਰੂ ਕਰਨਾ ਚਾਹੁੰਦੇ ਹਨਾ। ਜਦੋਂ ਤੁਸੀਂ ਹੈਲਪ ਮੰਗਣਾ ਸ਼ੁਰੂ ਕਰਦੇ, ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਤੁਹਾਡੇ ਸਰੀਰ 'ਚ ਕੀ ਤਬਦੀਲੀ ਆ ਰਹੀ। ਤੇ ਪਰ ਤੁਸੀਂ ਹੁਣ ਜਦੋਂ ਮੰਨ ਲਓ ਤੁਸੀਂ ਕਹੋ ਵੀ ਮੈਨੂੰ ਵੀਰਪਾਲ ਨੰਬਰ ਦੇ, ਤੇ ਹੁਣ ਤੁਸੀਂ ਮੇਰੇ ਨਾਲ ਫੋਨ ਤੇ ਗੱਲ ਹੀ ਕਰ ਲਈ, ਠੀਕ ਹੈ। ਹੁਣ ਮੈਂ ਪੁੱਛਾਂਗੀ ਵੀ ਪ੍ਰੋਬਲਮ ਕੀ ਹੈ। ਜਦੋਂ ਪ੍ਰੋਬਲਮ ਕੀ ਹੈ, ਤਾਂ ਉਸ ਤੋਂ ਬਾਅਦ ਕਿਹੜੀ ਪ੍ਰੋਬਲਮ ਜਿਹਦਾ ਤੁਸੀਂ ਸੋਲੂਸ਼ਨ ਕੀ ਚਾਹੁੰਦੇ ਹੋ। ਫਿਰ ਸੋਲੂਸ਼ਨ ਤੋਂ ਬਾਅਦ ਹੁਣ ਜੇ ਮੰਨ ਲਓ ਤੁਸੀਂ ਕਹੋ ਕਿ ਮੈਨੂੰ ਥਕਾਵਟ ਬਹੁਤ ਰਹਿੰਦੀ, ਜਾਂ ਮੈਨੂੰ ਖਿਝ ਬਹੁਤ ਚੜ੍ਹਦੀ ਹੈ, ਡਾਕਟਰ ਨੂੰ ਹਮੇਸ਼ਾ ਜਾਓ, ਰੀਜ਼ਨ ਡਾਕਟਰ ਕੋਲ ਜਾਓ। ਸਭ ਤੋਂ ਪਹਿਲਾਂ ਤੁਸੀਂ ਕੰਮ ਸ਼ੁਰੂ ਕਰ ਸਕਦੇ ਜੇ ਤੁਸੀਂ ਆਪਣੇ ਬਲੱਡ ਟੈਸਟ ਕਰਾਓ। ਅੱਧੀਓਂ ਜ਼ਿਆਦਾ ਪ੍ਰੋਬਲਮ ਤੁਹਾਡੇ ਬਲੱਡ ਟੈਸਟ ਦੇ ਵਿੱਚ ਛੁਪੀਆਂ, ਕਿਉਂਕਿ ਇਹ ਮੈਡੀਕਲ ਚੀਜ਼ ਨਹੀਂ ਹੈ। ਕਿਉਂਕਿ ਹਰ ਇੱਕ ਬੰਦੇ ਨੂੰ ਆਪਣੀ ਬੇਸਲਾਈਨ ਪਤਾ ਹੋਣੀ ਬਹੁਤ ਜ਼ਰੂਰੀ ਹੈ, ਵੀ ਮੇਰਾ ਸਰੀਰ ਕਿੱਥੇ ਕੁ ਕੰਮ ਕਰ ਰਿਹਾ। ਤੇ ਜੇ 100 ਬੰਦੇ ਆ ਤੇ 100 ਦੇ ਵਿੱਚੋਂ 80 ਦੇ ਵਿੱਚ ਬਲੱਡ ਟੈਸਟ ਅਬਨੋਰਮਲ ਆਉਂਦੇ ਸਾਡੇ, ਠੀਕ ਹੈ। ਉਹ ਤੇ ਹੋ ਗਈ। ਜਦੋਂ ਤੁਹਾਨੂੰ ਉਹ ਪਤਾ ਲੱਗ ਗਿਆ ਨਾ, ਅੱਧੀਆਂ ਤੁਹਾਡੀਆਂ ਹੋ ਜਾਣੀਆਂ। ਫਿਰ ਉਸ ਤੋਂ ਬਾਅਦ ਤੁਸੀਂ ਵੇਖੋ ਵੀ ਤੁਹਾਨੂੰ ਹੈਲਪ ਕਿਸ ਤਰ੍ਹਾਂ ਦੀ ਚਾਹੀਦੀ। ਜੇ ਮੈਡੀਕਲ ਆ ਤਾਂ ਡਾਕਟਰ ਕੋਲ ਜਾਓ, ਜੇ ਜ਼ਿਆਦਾ ਮੈਂਟਲ ਹੈਲਥ ਦੀ ਆ ਤੇ ਤੁਸੀਂ ਜਿਵੇਂ ਹੁਣ ਤੁਹਾਡੀ ਬੁੱਕ ਦੇ ਵਿੱਚ ਇੰਨੀਆਂ ਕੁ ਚੀਜ਼ਾਂ ਲਿਖੀਆਂ ਹੋਈਆਂ ਵਾ, ਕਿਉਂਕਿ ਉਹ ਸੈਲਫ ਮੈਂਟਲ ਹੈਲਥ ਦੀ ਹੈਗੀ ਆ, ਕਿਉਂਕਿ ਤੁਸੀਂ ਉਹ ਤੋਂ ਨਿੱਕੀਆਂ ਚੀਜ਼ਾਂ ਤੋਂ ਸ਼ੁਰੂ ਕਰ ਸਕਦੇ। ਫਿਰ ਉਸ ਤੋਂ ਬਾਅਦ ਆਪਣਾ ਜਰਨੀ ਸ਼ੁਰੂ ਕਰੋ। ਐਜੂਕੇਸ਼ਨ ਜਿਹੜੀਆਂ ਵਾ, ਤੁਸੀਂ ਮੈਨੋਪੌਜ਼ ਭਰੋ, ਮੈਨੋਪੌਜ਼ ਕੋਈ ਵੀ ਚੀਜ਼ ਤੁਹਾਡੀ ਵੈਬਸਾਈਟ ਆ ਜਾਣੀ, ਉੱਤੇ ਬਹੁਤ ਜ਼ਿਆਦਾ ਹੈਲਪ ਦੀ ਜ਼ਰੂਰਤ ਹੈਗੀ। ਪਰ ਅੱਗੋਂ ਕਿਹੜੀ ਭਾਸ਼ਾ 'ਚ ਤੁਸੀਂ ਹੈਲਪ ਲੈਣਾ ਚਾਹੁੰਦੇ, ਇਹ ਵੀ ਬਹੁਤ ਜ਼ਰੂਰੀ ਹੈ। ਕਿਉਂਕਿ ਹਰ ਇੱਕ ਬੰਦੇ ਨੂੰ ਇੰਗਲਿਸ਼ ਨਹੀਂ ਸਮਝ ਆਉਂਦੀ ਹਨਾ। ਕੰਫਰਟੇਬਲ ਆ। ਹੁਣ ਕਈ ਮੇਰੇ ਕੋਲ ਜ਼ਿਆਦਾ ਆਉਂਦੀਆਂ ਸਾਡੀ ਸਾਊਥ ਏਸ਼ੀਅਨ ਨਹੀਂ, ਕਿਉਂਕਿ ਮੈਂ ਉਹਨਾਂ ਦੇ ਆਪਣਾ ਕਲਚਰ ਦਾ ਖਾਣ ਪੀਣਾ ਮੈਨੂੰ ਪਤਾ ਕਿਸ ਤਰ੍ਹਾਂ ਦਾ, ਸਾਡੇ ਘਰਾਂ ਦਾ ਇਨਵਾਇਰਨਮੈਂਟ ਕਿਸ ਤਰ੍ਹਾਂ ਦਾ, ਉਹ ਕਿਸ ਤਰ੍ਹਾਂ। ਤੁਸੀਂ ਵੇਖੋ ਵੀ ਕਿਸ ਤਰ੍ਹਾਂ ਦੀ ਹੈਲਪ ਚਾਹੀਦੀ। ਹੁਣ ਜੇ ਤੁਸੀਂ ਕੋਈ ਕੋਚ, PT ਕੋਚ, ਜਿਵੇਂ ਐਕਸਰਸਾਈਜ਼ ਵਾਲਾ ਕੋਚ ਲੱਭਣਾ ਵਾ, ਹਮੇਸ਼ਾ ਕੋਈ ਬੰਦਾ ਜੇ ਕੋਈ ਜਨਾਨੀ ਕਹਿੰਦੀ ਮੈਂ ਵੂਮਨ ਕੋ ਜਾਵਾਂ, ਪਰ ਆਪਣੀ ਇੰਡੀਅਨ ਹੋਵੇ, ਕਿਉਂਕਿ ਉਹ ਮੇਰੀ ਬੋਡੀ ਨੂੰ ਸਮਝ ਸਕਦੀ, ਮੇਰੇ ਖਾਣ ਤਰੀਕੇ ਨੂੰ ਸਮਝ ਸਕਦੀ। ਕਿਉਂਕਿ ਉਹ ਖਾਣ ਇਸ ਤਰ੍ਹਾਂ ਹੀ ਤੁਸੀਂ ਵੇਖੋ ਵੀ ਤੁਹਾਨੂੰ ਪ੍ਰੋਬਲਮ ਕਿਹੜੀ ਹੈ ਤੇ ਉਹਦਾ ਇਲਾਜ ਤੁਸੀਂ ਕਿਸ ਤਰ੍ਹਾਂ ਦਾ ਚਾਹੁੰਦੇ ਜੇ ਹਨਾ, ਸੋਲੂਸ਼ਨ ਕਿਸ ਤਰ੍ਹਾਂ ਦਾ, ਤੇ ਉਹਦੇ ਹਿਸਾਬ ਤੇ ਤੁਸੀਂ ਆਪਣੀ ਹੈਲਪ। ਕਿਉਂਕਿ ਮੇਰੇ ਕੋਲ ਵੀ ਅਕਸਰ ਫੋਨ ਆਉਂਦਾ, ਆ ਕੇ ਕਹਿਣਗੇ ਬਾਈ ਸਾਨੂੰ ਪ੍ਰੋਬਲਮ ਆ, ਸਾਡਾ ਹੱਲ ਕੱਢ ਦੇ। ਮੈਨੂੰ ਨਹੀਂ ਪਤਾ ਸਾਡਾ ਹੱਲ ਕੱਢ ਦੇ। ਹੱਲ ਉਹਨਾਂ ਦੀ ਪ੍ਰੋਬਲਮ ਵਿੱਚ ਛਿਪਿਆ ਹੋਇਆ। ਇਹ ਹੈ ਵੀ ਤੁਹਾਨੂੰ ਅੰਦਰ ਦੇਖਣਾ ਪੈਣਾ, ਤੁਹਾਨੂੰ ਆਪਦਾ ਚੈਲੰਜ ਆਪ ਸਮਝਣਾ ਪੈਣਾ। ਤੁਹਾਡੀ ਬਿਮਾਰੀ ਹੈ, ਤੁਹਾਡੀ ਜ਼ਿੰਮੇਵਾਰੀ ਹੈ ਹਨਾ। ਇਹ ਚੀਜ਼ ਬਹੁਤ ਇੰਪੋਰਟੈਂਟ ਹੈ। ਤੇ ਅਸੀਂ ਉਹਨਾਂ ਨੂੰ ਪ੍ਰੌਮਪਟ ਕੁਐਸਚਨ ਪੁੱਛ ਕੇ, ਸਵਾਲ ਪੁੱਛ ਕੇ ਹੀ ਫਿਰ ਉਹਨਾਂ ਨੂੰ ਉਹਨਾਂ ਦੀ ਪ੍ਰੋਬਲਮ ਦਾ ਹੱਲ ਦੱਸ ਸਕਦੇ। ਤੇ ਫਿਰ ਜਿੱਥੇ ਮੈਡੀਕਲ, ਜਿੱਥੇ ਖਾਣ ਪੀਣ ਦਾ, ਜਿੱਥੇ ਐਕਸਰਸਾਈਜ਼ ਦਾ। ਜੇ ਤੁਸੀਂ ਪੁੱਛਿਆ ਅਰਜੈਂਟ ਹੈਲਪ, ਸਭ ਤੋਂ ਪਹਿਲਾਂ ਜੇ ਤੁਹਾਡੀਆਂ ਹੱਡੀਆਂ ਬਹੁਤ ਕਮਜ਼ੋਰ ਜ਼ਿਆਦਾ ਹੋ ਰਹੀਆਂ ਵਾ, ਉਹਦੀ ਬਹੁਤ ਆ। ਕਿਉਂਕਿ ਨਹੀਂ ਤੇ ਅੱਜ ਤੋਂ 5-7 ਸਾਲਾਂ ਬਾਅਦ ਤੁਹਾਨੂੰ ਕੋਈ ਫ੍ਰੈਕਚਰ ਹੋ ਸਕਦਾ ਜਨਾਨੀ ਨੂੰ। ਜੇ ਡਿੱਗ ਗਏ ਤੁਹਾਡੀ ਉਮਰ ਬਾਅਦ ਫਿਰ ਉਹ ਬੰਦਾ ਗਿਆ, ਠੀਕ ਆ। ਦੂਜੇ ਨੰਬਰ ਤੇ ਜੇ ਕਿਸੇ ਨੂੰ ਅਨਕੰਟਰੋਲਡ ਬਲੀਡਿੰਗ ਹੁੰਦੀ, ਉਹਦੀ ਬਹੁਤ ਅਰਜੈਂਟ ਹੈਲਪ ਆ। ਤੁਹਾਨੂੰ ਬਹੁਤ ਜ਼ਰੂਰੀ ਹੈ ਚੈੱਕ ਕਰਾਉਣਾ ਕਿ ਅੰਦਰ ਕੀ ਹੋ ਰਿਹਾ, ਕਿਉਂਕਿ ਉਹ ਤੋਂ ਬਹੁਤ ਜ਼ਿਆਦਾ ਪ੍ਰੋਬਲਮ ਹੋ ਸਕਦੀ। ਕਿਉਂਕਿ ਬਹੁਤ ਜਨਾਨੀਆਂ ਜ਼ਿਆਦਾ ਕਹਿੰਦੀਆਂ ਨਹੀਂ ਕੋਈ ਗੱਲ ਨਹੀਂ, ਸ਼ਾਇਦ ਇਸ ਤਰ੍ਹਾਂ ਹੀ ਹੋਣਾ ਮੈਨੂੰ, ਤੇ ਉਹ ਰਹੀ ਜਾਂਦੀਆਂ। ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ ਅੰਦਰ ਜਨਾਨੀ ਦੇ ਸਰੀਰ ਦਾ, ਠੀਕ ਆ। ਇਹ ਦੋ ਚੀਜ਼ਾਂ ਜਿਹੜੀਆਂ ਬਹੁਤ ਅਰਜੈਂਟ ਆ। ਤੀਜੇ ਨੰਬਰ ਤੇ ਆਪਾਂ ਮੈਂਟਲ ਹੈਲਥ ਦੀ ਗੱਲ ਕਰਨੀ ਆ। ਮੈਂਟਲ ਹੈਲਥ ਵੀ ਬਹੁਤ ਇੰਪੋਰਟੈਂਟ ਹੈ। ਜੇ ਸ਼ੁਰੂ ਖਿੱਚ ਤੋਂ ਕੰਮ ਚੜਿਆ, ਗੁੱਸਾ ਆਉਣ ਤੋਂ ਚੜਿਆ, ਲੋ ਮੀਟ ਤੁਸੀਂ ਰੋਈ ਜਾਂਦੇ ਜੇ, ਸਮਝਦੇ ਮੈਨੂੰ ਕੋਈ ਪਿਆਰ ਨਹੀਂ ਕਰਦਾ, ਤੇ ਹਰ ਇੱਕ ਟਾਈਮ ਉਤੋਂ ਜਨਾਨੀਆਂ ਦਾ ਕੰਮ ਵੀ ਛੁੱਟ ਜਾਂਦਾ ਵਾ, ਡਿਵੋਰਸ ਹੋ ਜਾਂਦੇ। ਰਿਲੇਸ਼ਨਸ਼ਿਪ ਮੋਸਟਲੀ ਜਿਹੜੇ ਡਿਵੋਰਸ ਹੁੰਦੇ 40-45 ਸਾਲ ਦੀ ਉਮਰ 'ਚ ਹੁੰਦੇ। ਇਸੇ ਰਿਲੇਸ਼ਨਸ਼ਿਪ ਤੇ ਬਹੁਤ ਜ਼ਿਆਦਾ ਫਰਕ ਪੈਂਦਾ ਇਸ ਚੀਜ਼ ਦਾ। ਜਾਂ ਤੇ ਉਹ ਘਰ 'ਚ ਇੱਕ ਦੂਜੇ ਨੂੰ ਵੇਖ ਨਹੀਂ ਸਿਖਾਉਂਦੇ, ਕਿਉਂਕਿ ਜਨਾਨੀ ਆਪਣੀਆਂ ਚੀਜ਼ਾਂ ਨਾਲ ਪ੍ਰੋਬਲਮ ਕਰ ਰਹੀ ਪਰ ਐਕਸਪਲੇਨ ਨਹੀਂ ਕਰ ਰਹੀ, ਬੰਦਾ ਸਮਝ ਨਹੀਂ ਰਿਹਾ। ਦੋਵੇਂ ਖਿੱਚ ਕੇ ਇੱਕ ਦੂਜੇ ਨਾਲ ਰਹਿਣਾ ਨਹੀਂ ਚਾਹੁੰਦੇ, ਠੀਕ ਆ। ਟੀਨਏਜਰ ਬੱਚੇ ਹੁੰਦੇ ਜਿਨ੍ਹਾਂ ਦੇ, ਜਾਂ ਬੱਚਿਆਂ ਦੇ ਵੀ ਹਾਰਮੋਨ ਚੇਂਜ ਹੋ ਰਹੇ ਆ, ਮਾਂ ਦੇ ਵੀ ਹਾਰਮੋਨ ਚੇਂਜ ਹੋਏ ਆ, ਉਹ ਫਿਰ ਜ਼ਿਆਦਾ ਖਿਚਾਈ ਹੁੰਦੀ ਬਹੁਤ ਜ਼ਿਆਦਾ। ਉਹ ਘਰ ਦਾ ਇਨਵਾਇਰਨਮੈਂਟ ਹੀ ਇੰਨਾ ਕੁ ਖਰਾਬ ਹੋਇਆ ਹੁੰਦਾ, ਠੀਕ ਆ। ਉਹ ਵੀ ਚੀਜ਼ਾਂ ਐਮਰਜੈਂਸੀ ਦੀਆਂ ਹੈਗੀਆਂ। ਇਹ ਚੀਜ਼ਾਂ ਬਹੁਤ ਐਮਰਜੈਂਸੀ ਆ, ਕਿਉਂਕਿ ਉਹ ਫਿਰ ਰਿਸਕ ਬਹੁਤ ਵੱਡੇ, ਸਾਰੀ ਫੈਮਿਲੀ ਤੇ ਬਹੁਤ, ਗੱਲ ਕੋਈ ਨਹੀਂ ਹੁੰਦੀ ਪਰ ਉਹ ਗੱਲ ਤੋਂ ਬਹੁਤ ਵੱਡੀ ਗੱਲ ਬਣ ਜਾਂਦੀ। ਮੈਂਟਲ ਹੈਲਥ
ਇਸ ਕੰਡੀਸ਼ਨ ਦੇ ਨਾਲ ਹਾਂਜੀ ਕਿਵੇਂ ਇੰਪੈਕਟ ਕਰਦੀ ਹੈ? ਬਹੁਤ ਜ਼ਿਆਦਾ। ਕੀ ਚੀਜ਼ਾਂ ਨੇ ਜਿਹੜੀਆਂ ਆਪਾਂ ਨੂੰ ਦਿਖਦੀਆਂ, ਕੀ ਸਿੰਪਟਮ ਨੇ ਜਿਹੜੇ ਆਪਾਂ ਨੂੰ ਦਿਖਦੇ? ਕੁਝ ਤਾਂ ਸਾਹਮਣੇ ਹੀ ਨੇ ਹਾਂਜੀ ਤੇ ਕੁਝ ਚੀਜ਼ਾਂ ਕਈ ਵਾਰੀ ਪਤਾ ਵੀ ਨਹੀਂ ਲੱਗਦੀ। ਉਹਦਾ ਹੱਲ ਕੀ ਹੈ, ਹਾਂਜੀ ਕਿਵੇਂ ਕਰੀਏ? ਤੁਸੀਂ, ਮੈਂ ਸੁਣਨਾ ਹੈ ਤੇ ਤੁਸੀਂ ਦੱਸੋ। ਹਾਂ ਠੀਕ ਹੈ। ਹੁਣ ਜਿਹੜੀ ਮੈਂਟਲ ਹੈਲਥ ਹੈ ਨਾ, ਜੇ ਕੋਈ ਜਨਾਨੀਆਂ ਸੁਣ ਰਹੀਆਂ, ਜਿਹੜੇ ਵੀ ਸੁਣ ਰਹੇ ਆ, ਐਂਡ ਇਕੱਲੀਆਂ ਜਨਾਨੀਆਂ ਨਹੀਂ, ਕਿਉਂਕਿ ਬੰਦਿਆਂ ਨੂੰ ਵੀ ਨਹੀਂ ਪਤਾ ਲੱਗਦਾ ਵੀ ਇਹ ਤੇ ਚੰਗੀ ਭਲੀ ਪਰੀ ਹੁੰਦੀ ਸੀ, ਬੜਾ ਸੌਫਟ ਬੋਲਦੀ, ਹੁਣ ਇਹਨੂੰ ਕੀ ਹੋ ਗਿਆ, ਹੁਣ ਖਾਣ ਨੂੰ ਪੈਂਦੀ ਹੈ ਹਨਾ। ਕਿਉਂਕਿ ਇੱਕ ਜਦੋਂ ਅਸੀਂ ਬੰਦਿਆਂ ਦੀ ਵਰਕਸ਼ਾਪ ਕੀ ਕਹਿੰਦਾ, ਹੁਣ ਉਹ ਬਸ ਮੈਨੂੰ ਵੱਢਣ ਨੂੰ ਪੈਂਦੀ ਆ ਪਰ ਇਹ ਸੱਚ ਆ, ਇਹ ਸੱਚਾਈ ਹੈ। ਕਿਉਂਕਿ ਮੈਨੂੰ ਮੇਰੇ ਡੈਡੀ ਤੋਂ ਵੀ ਚੇਤਾ, ਤੈਨੂੰ ਕੀ ਹੋ ਗਿਆ, ਤੇਰਾ ਦਿਮਾਗ ਖਰਾਬ ਹੋ ਗਿਆ, ਮੇਰੇ ਮੰਮੀ ਨੂੰ ਕਹਿੰਦੇ ਸੀ, ਪਰ ਦੱਸ ਅਸੀਂ ਬੋਲਦੇ ਤੇ ਕੱਲਾ ਬੱਚਿਆਂ ਨੂੰ ਫਿਰ ਉਹੀ ਯਾਦ ਰਹਿੰਦੀ ਨਾ, ਕਿਉਂਕਿ ਬੱਚੇ ਉਦੋਂ ਟੀਨੇਜਰ ਨੇ ਤਾਂ ਉਹਨਾਂ ਨੇ ਉਦੋਂ ਤੱਕ ਆ ਕੇ ਦੇਖਿਆ ਵੀ ਸਾਡਾ ਪਿਓ ਤਾਂ ਬੰਦਾ ਵਧੀਆ, ਸਾਡੀ ਮਾਂ ਹੀ ਖਿੱਚਦੀ ਹੈ, ਮਾਂ ਹੀ ਖਿੱਚਦੀ ਹੈ, ਕਿਉਂਕਿ ਉਹਨਾਂ ਨੇ ਉਹੀ ਚੀਜ਼ ਦੇਖੀ ਹੈ। ਫਿਰ ਹਾਂ ਕਿਉਂਕਿ ਫਿਰ ਕਹਿੰਦੇ ਸਾਰੇ ਪਾਸੇ ਇੰਪੈਕਟ ਹੋ ਰਿਹਾ। ਹਾਂ ਤੇ ਫਿਰ ਬੱਚਿਆਂ ਤੇ ਕੰਟਰੋਲ ਵੀ ਨਹੀਂ ਰਹਿੰਦਾ, ਕਿਉਂਕਿ ਇਹਨੇ ਮਾਂ ਨੇ ਤੇ ਖਿੱਚਦੀ ਰਹਿਣਾ, ਇਹਦਾ ਤਾਂ ਕੰਮ ਹੀ ਆ, ਇਹਦਾ ਤੇ ਕੰਮ ਹੀ ਆ। ਪਰ ਹੁਣ ਇਹ 3 ਤਰੀਕੇ ਨਾਲ ਪੈਂਦੀ ਆ। ਹੁਣ ਕਈ ਮੋਸਟਲੀ ਜਨਾਨੀਆਂ ਜਿਹੜੀਆਂ ਖਿਜਣ ਨੂੰ ਪੈਂਦੀਆਂ, ਉਹਨਾਂ ਨੂੰ ਗੁੱਸਾ ਆਉਂਦਾ ਤੇ 1 ਮਿੰਟ ਤੇ ਬਹੁਤ ਹੱਸਦੀਆਂ ਖੇਡਦੀਆਂ ਹੁੰਦੀਆਂ ਤੇ ਦੂਜੇ ਮਿੰਟ ਬਸ ਕਹਿੰਦੀਆਂ ਵੀ ਬਸ ਮੈਨੂੰ ਬੁਲਾਓ ਨਾ। ਹਾਂ ਜਾਂ ਇੱਧਰ ਆ ਜਾ, ਉਹ ਫਿਰ ਸਮਝ ਵੀ ਨਹੀਂ ਆਉਂਦੀ। ਹਾਂ ਉਹ ਫਿਰ ਸਮਝ ਵੀ ਨਹੀਂ ਆਉਂਦੀ, ਪਤਾ ਨਹੀਂ ਲੱਗਦਾ ਵੀ ਇਹਨੂੰ ਖੁਸ਼ ਕਿਸ ਤਰ੍ਹਾਂ ਕਰਨਾ ਜਨਾਨੀ ਨੂੰ, ਠੀਕ ਹੈ ਨਾ। ਤੀਜਾ ਉਹ ਆਫ ਟਾਪਿਕ, ਵੈਸੇ ਉਹ ਤਾਂ ਹਰ ਬੰਦੇ ਦਾ ਹੀ ਸਵਾਲ ਹੈ। ਹਾਂ ਕਿਵੇਂ ਔਰਤ ਨੂੰ ਖੁਸ਼ ਕੀਤਾ ਜਾ ਸਕਦਾ, ਹਾਂ ਉਹ ਕਿਸੇ ਨੂੰ ਵੀ ਨਹੀਂ ਪਤਾ। ਪਰ ਇਹਦੇ ਚ ਇਹਦਾ ਜਿਹੜੀ ਡੇ ਟੂ ਡੇ ਲਾਈਫ ਹੈ ਨਾ, ਉਹਦਾ ਵੀ ਜਿਹੜੀ ਗੱਲ ਜਨਰਲ ਸਰਸਰੀ ਵੀ ਗੱਲ ਕੀਤੀ ਆ ਨਾ, ਉਹਦਾ ਵੀ ਕਹਿਣਾ ਵਾ ਵੀ ਮੈਂ ਕਹਿ ਕੀ ਦਿੱਤਾ, ਦੇਖ ਲਿਆ ਤਾਂ ਵੀ ਕਲੇਸ਼ ਹੈ, ਨਾ ਝਾਕੇ ਤਾਂ ਵੀ ਕਲੇਸ਼ ਹੈ, ਨਾ ਤਾਂ ਵੀ ਕਲੇਸ਼ ਆ, ਵੀ ਉਹ ਕੰਮ ਹੀ ਖਰਾਬ ਹੈ। ਇਹ ਹੋ ਗਏ, ਇਹ ਬਾਹਰ ਆਪਾਂ ਨੂੰ ਦਿਖਦੇ, ਹਾਸੇ ਚ ਆਪਾਂ ਗੱਲ ਕਰਦੇ। ਹਾਂਜੀ ਪਰ ਅੰਦਰੋਂ ਜੇ ਤੁਸੀਂ ਇਹ ਫੇਸ ਚੋਂ ਲਾਈਫ ਦੇ, ਤੁਸੀਂ 40+ ਹੋ, ਹਾਂਜੀ, ਐਜ਼ ਅ ਫੀਮੇਲ, ਤੁਸੀਂ ਆਪਣੀ ਮੈਂਟਲ ਹੈਲਥ ਦਾ ਧਿਆਨ ਕਿਵੇਂ ਰੱਖੋ? ਹਾਂ ਹੁਣ ਕੀ ਕਰੋ ਤੁਸੀਂ ਵੀ ਤੁਸੀਂ ਉਹ ਵਧੀਆ ਬੈਲੈਂਸ ਕਿਸ ਤਰ੍ਹਾਂ ਲਾਈਫ 'ਚ ਬਣਾ ਕੇ ਰੱਖੋ? ਹਾਂਜੀ ਤੇ ਆਪਦਾ ਇਲਾਜ ਵੀ ਕਰਾਓ ਜੇ ਲੋੜ ਹੈ। ਇਲਾਜ ਬਹੁਤ ਜ਼ਰੂਰੀ ਹੈ, ਨਿੱਕੀਆਂ ਚੇਂਜਿਸ ਲਿਆਉਣੀਆਂ ਬਹੁਤ ਜ਼ਿਆਦਾ ਜ਼ਰੂਰੀ। ਹੁਣ ਮੈਂ ਆਪਣੀ ਐਗਜ਼ਾਮਪਲ ਦੇ ਸਕਦੀ, ਉਹ ਸਾਰਿਆਂ ਨੂੰ, ਸਾਰੀਆਂ ਜਨਾਨੀਆਂ ਨੂੰ ਸੂਟ ਕਰਦੀ। ਮੈਨੂੰ ਪਹਿਲਾਂ ਕਦੀ ਤਲਖੀ ਨਹੀਂ ਸੀ ਆਉਂਦੀ, ਕਦੀ ਮੈਂ ਸਟ੍ਰੈਸ ਵੀ ਨਹੀਂ ਸੀ ਹੁੰਦੀ ਨਿੱਕੀ ਗੱਲ ਤੇ, ਵੀ ਮੇਰੀ ਬਿਜ਼ੀ ਲਾਈਫ ਉਨੀ ਪਹਿਲਾਂ ਸੀ। ਪਰ ਹੁਣ ਮੈਂ ਥੋੜੀ ਜਿਹੀ ਵੀ ਐਵੇਂ ਹੋ ਗਈ, ਮੈਨੂੰ ਲੱਗਦਾ ਪਤਾ ਨਹੀਂ ਕੀ ਹੋ ਜਾਣਾ, ਮੈਂ ਡਰੀ ਜਾਂਦੀ। ਦੂਸਰੇ ਨੰਬਰ ਤੇ ਹੁਣ ਕਈ ਜਨਾਨੀਆਂ ਡਰਾਈਵਿੰਗ ਛੱਡ ਦਿੰਦੀਆਂ ਇਸ ਉਮਰ 'ਚ ਆ ਕੇ, ਕਿਉਂਕਿ ਉਹਨਾਂ ਨੂੰ ਇੰਨਾ ਇਸ ਚੀਜ਼ ਦਾ ਅਸਰ ਪੈ ਜਾਂਦਾ। ਦੂਸਰੇ ਨੰਬਰ ਤੇ ਉਹ ਜਿਹੜੀ ਖਿਝ ਖਿਜੌੜੀ ਉਹ ਜ਼ਿਆਦਾ ਹੋ ਜਾਂਦੀ ਹੈ। ਲੋ ਵੀ ਜਨਾਨੀਆਂ ਬਹੁਤ ਫੀਲ ਕਰਦੀਆਂ, ਇਮੋਸ਼ਨਲ, ਨਿੱਕੀ ਗੱਲ ਕੀਤੀ ਰੋਣਾ ਸ਼ੁਰੂ ਕਰ ਦਿੰਦੀਆਂ, ਉਹ ਤੋਂ ਫਿਰ ਡਿਪਰੈਸ਼ਨ ਵੀ ਪੈ ਸਕਦਾ। ਬਹੁਤ ਜਨਾਨੀਆਂ ਨੂੰ ਡਿਪਰੈਸ਼ਨ ਪੈਂਦਾ। ਹੁਣ ਇਹਦਾ ਕੋਈ ਵਨ ਸਟਾਪ ਸੋਲੂਸ਼ਨ ਨਹੀਂ ਵੀ ਅੱਜ ਹੀ ਮੈਂ ਇੱਕਦਮ ਹੱਸਦੀ ਖੇਡਦੀ। ਇਹ ਨਿੱਕੀਆਂ ਜਿਹੜੇ ਬਦਲਾਵ ਆ ਨਾ, ਉਹਨਾਂ ਨੂੰ ਹਾਵੀ ਹੋਣ ਤੋਂ ਪਹਿਲਾਂ ਤੁਸੀਂ ਆਪਣੇ ਵਿੱਚ ਬਦਲਾ ਲਿਆ ਵਾ। ਹੁਣ ਮੈਂ ਕੀ ਕਰਦੀ ਹਾਂ, ਕਿਉਂਕਿ ਮੇਰੀ ਖਿਝ ਘਟੀ ਰਵੇ। ਹੁਣ ਮੇਰੀ ਲਾਈਫ ਬਹੁਤ ਬਿਜ਼ੀ ਆ, 2 ਬੱਚੇ ਆ, ਮੈਂ ਕੰਮ ਵੀ ਕਰਦੀ ਹਾਂ, ਸਾਰਾ ਕੁਛ ਕਰਦੀ ਹਾਂ। ਮੈਂ ਪਹਿਲੇ ਨੰਬਰ ਤੇ ਮੈਂ ਚਲੋ ਪਾਠ ਤੇ ਮੈਂ ਕਰਦੀ, ਵੀ ਕਈ ਲੋਕ ਨਹੀਂ ਪਾਠ ਕਰਦੇ, ਜ਼ਰੂਰੀ ਤੇ ਨਹੀਂ ਵੀ ਤੁਸੀਂ ਕਰਨਾ, ਜਿਹੜਾ ਵੀ ਤੁਸੀਂ ਆਪਣਾ ਧਿਆਨ ਲਾਉਂਦੇ। ਹੁਣ ਮੈਂ ਉੱਠ ਕੇ ਮੇਰਾ ਬਰੀਦਿੰਗ ਕਰਨਾ ਬਹੁਤ ਜ਼ਰੂਰੀ ਹੈ। ਮੈਂ ਸਵੇਰੇ ਉੱਠ ਕੇ 5 6 7 ਵਾਰੀ ਬਰੀਦਿੰਗ ਕਰਦੀ ਹਾਂ। ਮੈਂ ਕਦੀ ਫੋਨ ਨੂੰ ਹੱਥ ਨਹੀਂ ਸਵੇਰੇ ਉੱਠਦਿਆਂ ਫੜਦੀ, ਮੈਂ ਕਦੀ ਨਹੀਂ ਫੋਨ ਫੜਦੀ। ਅਲਾਰਮ ਵੱਜ ਗਿਆ, ਬਸ ਠੀਕ ਹੈ, ਆਪਣੀ ਬਰੀਦਿੰਗ ਕਰਕੇ ਜੋ ਵੀ ਹੈ, ਤੇ ਗਰਮ ਪਾਣੀ ਮੈਂ ਪੀਂਦੀ ਹਾਂ। ਗਰਮ ਪਾਣੀ ਕੱਲਾ ਇੱਕ ਤੇ ਡੀਟੌਕਸ ਕਰਦਾ ਜਿਹੜਾ ਸਟਮਕ ਨੂੰ, ਢਿੱਡ ਨੂੰ, ਜਿਹੜੀਆਂ ਜਨਾਨੀਆਂ ਦਾ ਭਾਰ ਵੱਧਦਾ, ਵਿੱਚ ਲੈਮਨ ਪਾ ਲਓ, ਕੁਛ ਵੀ ਪਾ। ਪਰ ਦੂਸਰੇ ਨੰਬਰ ਤੇ ਮੈਂਟਲ ਹੈਲਥ ਹੈ। ਤੁਹਾਨੂੰ ਹੁਣ ਮੋਸਟਲੀ ਹੁੰਦਾ ਤੁਸੀਂ ਸਵੇਰੇ ਉੱਠੋ ਕੰਮ ਤੇ ਜਾਣਾ, ਹਾਂ ਕੋਸਾ ਪਾਣੀ, ਜਿਹੜਾ ਕੋਸਾ ਪਾਣੀ ਆ ਉਹ ਬਹੁਤ ਜ਼ਰੂਰੀ ਹੈ, ਵਿੱਚ ਲਾਈਮ ਪਾ ਲਓ, ਉਹਦੇ ਨਾਲ ਤੁਹਾਡਾ ਮੈਂਟਲ ਹੈਲਥ ਉਸੇ ਵੇਲੇ ਬੈਲੈਂਸ ਹੋਣਾ ਸ਼ੁਰੂ ਹੋ ਜਾਂਦਾ। ਬਹੁਤ ਜਨਾਨੀਆਂ ਉੱਠਦੀਆਂ ਸਵੇਰੇ, ਉਹਨਾਂ ਦਾ ਉੱਠਣ ਨੂੰ ਜੀਅ ਨਹੀਂ ਕਰਦਾ। ਇਕੱਲੀ ਮੈਂ ਨਹੀਂ ਆ, ਬਹੁਤ ਜਨਾਨੀਆਂ ਉਹਨਾਂ ਦਾ ਤੇ ਉਹ ਦਿਨ ਹੀ ਮਾੜਾ ਆਪਣਾ ਸ਼ੁਰੂ ਕਰਦੀਆਂ। ਜਦੋਂ ਤੁਸੀਂ ਇਹ 2-3 ਚੀਜ਼ਾਂ ਕਰ ਲਈਆਂ, ਤੁਹਾਨੂੰ ਆਪਣੇ ਆਪ ਤੁਹਾਡਾ ਦਿਨ ਸ਼ੁਰੂ ਹੋ ਗਿਆ। ਉਸ ਤੋਂ ਬਾਅਦ ਦਿਨ ਦੇ ਵਿੱਚ ਬ੍ਰੇਕ ਲਵੋ, ਭਾਵੇਂ 5 ਮਿੰਟ ਦੀ, ਭਾਵੇਂ 10 ਮਿੰਟ ਦੀ। ਪਰ ਬ੍ਰੇਕ ਲੈਣ ਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਫੋਨ ਤੇ ਲੋਕਾਂ ਨੂੰ WhatsApp ਕਰੀ ਜਾਓ, ਰੀਲਾਂ ਵੇਖੀ ਜਾਓ। ਉਹ ਆਪਣੇ ਆਪ ਨਾਲ ਧਿਆਨ ਲਾਓ, ਫਿਰ ਬਰੀਦਿੰਗ ਕਰ ਲਓ, ਕੋਈ ਪੇਪਰ ਕਾਪੀ ਪੜ੍ਹ ਲਓ, ਜਸਟ ਆਪਣੇ ਆਪ ਨਾਲ 5-7 ਮਿੰਟ ਥੋੜੀ ਬ੍ਰੇਕ ਲੈਣੀ ਬਹੁਤ ਜ਼ਰੂਰੀ ਹੈ, ਸਪੈਸ਼ਲੀ ਦਿਮਾਗ ਦੇ ਲਈ। ਐਂਡ ਜਦੋਂ ਤੁਸੀਂ ਬੈੱਡ 'ਚ ਜਾਣਾ ਰਾਤ ਨੂੰ, ਫਿਰ ਤੁਹਾਡੀ ਉਸ ਤਰ੍ਹਾਂ ਦੀ ਹੀ ਕੋਈ ਰੂਟੀਨ ਹੋਣੀ ਚਾਹੀਦੀ ਹੈ। ਜੇ ਕਿਸੇ ਨੇ ਪਾਠ ਕਰਨਾ, ਪਾਠ ਕਰ ਲਓ, ਮੈਡੀਟੇਸ਼ਨ ਕਰਨੀ, ਮੈਡੀਟੇਸ਼ਨ ਕਰ ਲਓ, ਗਾਰਡਨ 'ਚ ਕਰਕੇ ਥੋੜੀ ਜਿਹੀ ਵੋਕ ਕਰ ਲਓ। ਆਪਣਾ ਜਿਹੜਾ ਬੈੱਡ ਸਾਈਡ ਆ ਉਹ ਕਲਟਰ ਫਰੀ ਹੋਣਾ ਚਾਹੀਦਾ। ਫਿਰ ਬਰੀਦਿੰਗ ਕਰਕੇ ਸੌਂ। ਜਿਹੜੀਆਂ ਬਹੁਤ ਜਨਾਨੀਆਂ ਰਾਤ ਨੂੰ ਨੀਂਦ ਨਹੀਂ ਆਉਂਦੀ, ਉਹਨਾਂ ਨੂੰ ਇਹ ਬਹੁਤ ਵੱਡੀ ਪ੍ਰੋਬਲਮ ਆ। ਉਹ ਆਪਣਾ ਜਿਹੜਾ ਉਹ ਸਾਇੰਟੀਫਿਕਲੀ ਇਹੀ ਹੈ ਕਿ ਪੈਰਾਸਿੰਪੈਥੈਟਿਕ ਸਿਸਟਮ ਜਿਹੜਾ ਬਿਲਕੁਲ ਡਾਊਨ ਹੋ ਜਾਂਦਾ, ਕਾਮ ਹੋ ਜਾਂਦਾ। ਜਦੋਂ ਕਾਮ ਹੋ ਗਿਆ, ਸਾਡਾ ਮੈਲਾਟੋਨਿਨ ਉਹਨੇ ਰੇਜ਼ ਹੋ ਕੇ ਤੇ ਸਾਰਾ ਕੁਝ ਬੰਦ ਹੋ ਜਾਣਾ, ਤੇ ਤੁਹਾਨੂੰ ਨੀਂਦ ਜਿਹੜੀ ਵਧੀਆ ਆਊਗੀ। ਠੀਕ ਆ, ਤੇ ਇਹਦਾ ਸਿੰਪਲ ਸੋਲਿਊਸ਼ਨ ਆ। ਹੁਣ ਜਿਵੇਂ ਮੰਨ ਲਓ ਮੈਂ ਹੀ ਆ, ਹੁਣ ਮੈਂ ਮੰਨ ਲਓ ਤੁਸੀਂ ਮੇਰੇ ਨਾਲ ਗੱਲ ਕਰ ਰਹੇ ਆ ਤੇ 2-3 ਜਣੇ ਹੋਰ ਗੱਲ ਕਰ ਰਹੇ, ਤੇ ਤੀਸਰਾ ਬੰਦਾ ਮੈਨੂੰ ਪੁੱਛੇ ਉਹ ਕਿੱਥੇ ਆ, ਤੇ ਸਾਡਾ ਪਹਿਲਾ ਰਿਐਕਸ਼ਨ ਇਹ ਹੁੰਦਾ, ਮੈਨੂੰ ਨਹੀਂ ਪਤਾ, 1 ਮਿੰਟ ਮੈਨੂੰ ਸੋਚ ਲੈਂਦੇ। ਤੁਸੀਂ ਬ੍ਰੇਕ ਲੈ ਲਓ 2 ਮਿੰਟ ਦੀ, ਤੁਸੀਂ ਇੱਕਦਮ ਠੀਕ ਹੋ ਜਾਂਦੇ। ਇਦਾਂ ਹੀ ਜਦੋਂ ਕੋਈ ਆਰਗੂਮੈਂਟ ਹੋ ਜਾਂਦਾ, ਕੋਈ ਲੜਾਈ ਹੋਣ ਦੀ ਹੁੰਦੀ ਆ, ਅਸੀਂ ਖਿਚਾਈ ਜੋ ਵੀ ਹੋ ਰਿਹਾ, ਤੁਸੀਂ 2 ਮਿੰਟ ਬਾਹਰ ਚੱਲ ਜਾਓ, ਤੁਸੀਂ ਆਪਣੇ ਆਪ ਠੀਕ ਹੋ ਜਾਂਦੇ। ਹੁਣ ਕਈ ਵਾਰ ਆਪਾਂ ਬੱਚਿਆਂ ਤੇ ਖਿੱਚਦੇ ਆ,
ਤੇ ਉਹ ਥੋੜੀ ਦੇਰ ਬਾਅਦ ਅਸੀਂ ਬ੍ਰੇਕ ਆ ਕੇ ਉਹ ਬੱਚੇ ਅਸੀਂ ਬਿਲਕੁਲ ਨਾਰਮਲ ਹੋ ਜਾਂਦੇ। ਇਸ ਤਰ੍ਹਾਂ ਹੀ ਜਨਾਨੀਆਂ ਲਈ ਬਹੁਤ ਜ਼ਰੂਰੀ ਆ ਬ੍ਰੇਕ ਲੈਣੀ, ਦਿਨ ਦੇ ਵਿੱਚ ਮੈਂਟਲ ਬ੍ਰੇਕ ਲੈਣੀ। ਭਾਵੇਂ ਤੁਸੀਂ ਕੰਮ ਕਰਦੇ, ਤੁਸੀਂ ਕੰਮ ਨਹੀਂ ਕਰਦੇ, ਜਿੰਨੀ ਬਿਜ਼ੀ ਲਾਈਫ ਹੈਗੀ। ਬ੍ਰੇਕ ਲੈਣ ਦੇ ਨੂੰ ਵੀ ਥੋੜਾ ਜਿਹਾ ਐਕਸਪਲੇਨ ਕਰੀਏ। ਬ੍ਰੇਕ ਲੈਣ ਦਾ ਮਤਲਬ ਇਹ ਨਹੀਂ ਹੈਗਾ ਵੀ ਤੁਹਾਨੂੰ 2 ਘੰਟੇ, ਹਾਂ ਕਿਉਂਕਿ ਫਿਰ ਕਹਿੰਦੇ ਮੈਨੂੰ ਤਾਂ ਵੇਲ ਹੀ ਨਹੀਂ ਹੈਗੀ, ਮੈਂ ਕਿੱਥੋਂ ਬ੍ਰੇਕ ਲੈ ਲਾਂ। ਨਾ ਬ੍ਰੇਕ ਭਾਵੇਂ 5 ਮਿੰਟ ਹੁੰਦੇ ਵੀ ਤੁਸੀਂ ਬ੍ਰੇਕ ਲੈ ਸਕਦੇ ਹੋ। ਬਹੁਤ ਭਾਵੇਂ ਮੈਂ ਹਮੇਸ਼ਾ ਬ੍ਰੇਕ ਲੈਣੀ, ਜਿੱਥੇ ਮਰਜ਼ੀ ਹੋਵਾਂ ਮੈਨੂੰ 5 ਮਿੰਟ ਦੀ ਬ੍ਰੇਕ ਚਾਹੀਦੀ। ਹੁਣ ਜਿਵੇਂ ਮੈਂ ਅੱਜ ਸਾਰਾ ਦਿਨ ਫਿਨਿਸ਼ ਕਰ ਲਿਆ, ਹੁਣ ਮੈਨੂੰ ਕੱਲ ਮੰਡੇ ਲਈ ਪ੍ਰਪੇਅਰ ਕਰਨਾ ਪੈਣਾ, ਵੀਕਲੀ ਕੰਮ ਲਈ ਜੋ ਵੀ। ਹੁਣ ਮੈਂ ਘਰ ਜਾਣਾ, ਮੈਂ ਆਪਣਾ ਚਾਹ ਦਾ ਕੱਪ ਬਣਾਉਣਾ ਤੇ ਮੈਂ ਅੱਧਾ ਘੰਟਾ ਬੈਠਣਾ, ਚਾਹੇ ਮੈਂ ਕੋਈ ਨੈਟਫਲਿਕਸ ਤੇ ਕੁਝ ਵੇਖ ਲਾਂ, ਪਰ ਮੈਂ ਚੀਜ਼ ਉਹਦਾ ਵੀ ਵੇਖਣੀ ਜਿਹੜਾ ਮੇਰੀ ਜਿਹੜੀ ਆਹ ਵਾਲੀ ਜ਼ਿੰਦਗੀ ਉਹਦੇ ਨਾਲ ਕੋਈ ਆਸਰਾ ਨਾ ਹੋਵੇ। ਲਾਈਟ ਚੀਜ਼ ਦੇਖਣੀ ਹਮੇਸ਼ਾ। ਹਾਂ ਕੋਈ ਬੱਚਿਆਂ ਨਾਲ ਨਾ ਹੋਵੇ, ਮੇਰੇ ਕੰਮ ਵੇਖ ਕੇ ਮੇਰਾ ਦਿਮਾਗ ਇੱਕਦਮ ਸਵਿਚ ਆਫ ਹੋ ਜਾਣਾ, ਭਾਵੇਂ ਮੈਂ 5 ਮਿੰਟ ਹੀ ਬੈਠਾਂ। ਉਹਨੂੰ ਜੇ ਮੈਂ ਦੱਸਾਂ, ਉਹਨੂੰ ਬ੍ਰੇਕਰ ਸਟੇਟ ਕਹਿੰਦੇ, ਜਦੋਂ ਆਪਾਂ NLP ਪੜ੍ਹਦੇ ਆ ਨਾ। ਹਾਂਜੀ, ਬ੍ਰੇਕਰ ਸਟੇਟ ਦਾ ਮਤਲਬ ਕੀ ਹੁੰਦਾ ਵੀ ਕੋਈ ਐਸੀ ਚੀਜ਼ ਕਰੋ ਜਿਹਦਾ ਕੋਈ ਸਰੋਕਾਰ ਨਹੀਂ ਤੁਹਾਡੀ ਜ਼ਿੰਦਗੀ ਦੇ ਨਾਲ, ਤਾਂ ਉਹਨਾਂ ਚਿਰ ਤੁਹਾਡਾ ਜਿਹੜਾ ਜਲਦੀ ਦੀ ਭਜਦੌੜ ਉਹਦੀ ਬ੍ਰੇਕ ਹੋ ਜਾਂਦੀ। ਜੇ ਹੁਣ ਆਪਾਂ ਬੈਠੇ ਬੈਠੇ ਇੱਥੇ ਆਪਾਂ ਗੱਲ ਕਰ ਰਹੇ ਹਾਂ ਵੀ ਮੈਂ ਤੁਹਾਨੂੰ ਕਹਾਂ ਵੀ ਤੁਸੀਂ ਕੋਈ ਕੁੱਤਾ ਦੇਖਿਆ ਜਿਹਦੇ ਜੈਬਰੇ ਦਾ ਸਿਰ ਲੱਗਿਆ ਹੋਵੇ, ਤੁਸੀਂ ਉਹ ਇਮੇਜਿਨ ਕਰਨਾ, ਠੀਕ ਹੈ ਨਾ। ਤੁਹਾਡੇ ਦਿਮਾਗ 'ਚ ਇੱਕ ਇਮੇਜ ਐਸੀ ਆਈ ਹੈ ਵੀ ਆਹ ਕਿੱਥੇ ਲੈ ਗਿਆ। ਤਾਂ 1 ਸਕਿੰਟ ਲਈ ਹੁਣ ਤੁਸੀਂ ਜੇ ਆਪਾਂ ਪੋਡਕਾਸਟ ਵੀ ਕਰ ਰਹੇ, ਤੁਸੀਂ ਮੈਂ ਭੁੱਲ ਗਈ ਹਨਾ, ਮੈਂ ਤਾਂ ਬਸ ਕੁੱਤਾ ਜੈਬਰੇ ਦੇ ਸਿਰ ਨਾਲ ਦੇਖ ਰਹੀ ਹਨਾ, ਇਹੀ ਆ। ਬ੍ਰੇਕਰ ਸਟੇਟ ਕਹਿੰਦੇ ਨੇ ਵੀ ਤੁਸੀਂ ਕਿਵੇਂ ਵੀ ਬਣਾ ਸਕਦੇ ਹੋ ਲਾਈਫ 'ਚ। ਤੇ ਟੀਵੀ ਅਸਲ 'ਚ ਬ੍ਰੇਕਰ ਸਟੇਟ ਵਾਸਤੇ ਬਣਿਆ, ਜਾਂ ਜਿਹੜੀ ਐਂਟਰਟੇਨਮੈਂਟ ਆ ਉਹ ਬ੍ਰੇਕਰ ਸਟੇਟ ਬਣਾਉਣ ਨੂੰ ਬਣੀ ਆ। ਪਰ ਆਪਾਂ ਫਿਰ ਬ੍ਰੇਕਰ ਸਟੇਟ ਦੇ ਵਿੱਚ ਹੀ ਇੰਨਾ ਖੁੱਭ ਜਾਂਦੇ ਆ, ਆਪਾਂ ਉਹਨੂੰ ਰਿਐਲਿਟੀ ਸਮਝਣ ਲੱਗ ਜਾਂਦੇ, ਉਹਨੂੰ ਰਿਐਲਿਟੀ ਉਸੇ ਫੈਂਟੈਸੀ ਵਰਡ 'ਚ। ਇਹ ਤਦੇ ਕਰਕੇ ਸੋਸ਼ਲ ਸਭ ਤੋਂ ਜ਼ਿਆਦਾ ਸਾਡਾ ਫੋਨ ਬਹੁਤ ਗੁੱਡ ਨੇ ਯੂਜ਼ ਕਰਨ ਲਈ। ਹੁਣ WhatsApp ਤੇ ਅਸੀਂ ਘੰਟਾ ਬਹਿ ਕੇ ਕਰਨਾ, ਆਪਾਂ ਦੇਖੋ ਇਹ 'ਚ ਸਾਰਾ ਕੰਮ ਕਰੀ ਬੈਠੇ ਆ, ਸਾਰਾ ਕੁਝ ਇੱਥੇ ਹੋ ਰਿਹਾ, ਤਾਂ ਸਹੀ ਵੀ ਹੈ ਇਹਦੇ ਵਿੱਚ, ਇਹ ਜੇ ਸਹੀ ਬਹੁਤ ਆ। ਪਰ ਇਹ ਵੀ ਜਦੋਂ ਤੁਸੀਂ ਬ੍ਰੇਕ ਲੈਣੀ, ਉਸ ਟਾਈਮ ਤੇ ਤੁਹਾਡੇ ਲਈ ਸਹੀ ਨਹੀਂ ਹੈਗਾ। ਉਸ ਟਾਈਮ ਤੇ ਸੋਸ਼ਲ ਮੀਡੀਆ ਤੇ ਜਾਣਾ ਵੀ ਸਹੀ ਨਹੀਂ ਹੈਗਾ, ਕਿਉਂਕਿ ਉਹ ਅਸੀਂ ਸਕਰੋਲ ਕਰਕੇ ਕਿੰਨਾ ਕੰਪੈਰੀਜ਼ਨ ਕਰ ਰਹੇ ਹਾਂ। ਹੁਣ ਇਹਨੇ ਇਹ ਪੋਡਕਾਸਟ ਕਰ ਲਿਆ, ਇਹਨੇ ਆਹ ਕੰਮ ਕਰ ਲਿਆ, ਉਹਦਾ ਸਰੀਰ ਇਸ ਤਰ੍ਹਾਂ ਦਾ ਲੱਗਦਾ, ਇਹਨੇ ਕੱਪੜੇ ਇਸ ਤਰ੍ਹਾਂ ਦੇ ਪਾਏ, ਉਹ ਹੌਲੀਡੇ ਤੇ ਗਏ, ਉਹਨੇ ਇਹ ਕੀਤਾ। ਫਿਰ ਸਾਡਾ ਦਿਮਾਗ 50-200 ਮੀਲ ਦੀ ਸਪੀਡ ਨਾਲ ਦੌੜਨਾ ਸ਼ੁਰੂ ਹੋ ਜਾਂਦਾ। ਇਹ ਚੀਜ਼ਾਂ ਬਹੁਤ ਜ਼ਰੂਰੀ ਹੈ। ਪਰ ਸਭ ਤੋਂ ਕੀ ਇੱਕ ਚੀਜ਼ ਕੋਈ ਕਹੇਗਾ ਤੇ ਬ੍ਰੇਕ ਤੇ ਲਿਊਕਵਾਰਮ ਵਾਟਰ, ਜਿਹੜਾ ਕੋਸਾ ਪਾਣੀ ਆ, ਇਹ 2 ਚੀਜ਼ਾਂ ਆਪਣੀ ਜ਼ਿੰਦਗੀ ਦੇ ਵਿੱਚ ਤੁਸੀਂ ਕਰ ਦਿਓ ਬਰੀਥਿੰਗ ਐਕਸਰਸਾਈਜ਼ ਨਾਲ। ਇਹ ਤੋਂ ਔਖਾ ਸਵਾਲ ਆ ਜਿਹੜਾ ਆਪਾਂ ਸਾਰੀਆਂ ਗੱਲਾਂ ਤਾਂ ਕਰ ਰਹੀਆਂ, ਹਾਂਜੀ, ਪਰ ਇੱਕ ਫੀਮੇਲ ਦੇ ਲਈ, ਇੱਕ ਔਰਤ ਦੇ ਲਈ ਆਪਣੇ ਕਲਚਰ ਦੇ ਵਿੱਚ ਜਿਹੜਾ ਇਹਦੇ ਅਰਾਊਂਡ ਨੈਰੇਟਿਵ ਆ ਵੀ ਇਹ ਗੱਲ ਨਹੀਂ ਕਰਨੀ, ਹਾਂਜੀ, ਹਨਾ, ਉਹ ਜਿਹੜਾ ਸ਼ੇਮ ਵਾਲਾ ਐਲੀਮੈਂਟ ਹੈ, ਉਹ ਕਿਵੇਂ ਤੋੜਿਆ ਜਾਵੇ ਤੇ ਇਹਦੇ ਬਾਰੇ ਇਹਨੂੰ ਨਾਰਮਲਾਈਜ਼ ਕਿਵੇਂ ਕੀਤਾ ਜਾਵੇ, ਕਨਵਰਸੇਸ਼ਨ ਨੂੰ ਨਾਰਮਲਾਈਜ਼। ਇੱਕ ਪਰਿਵਾਰ ਦੇ ਵਿੱਚ, ਇੱਕ ਕਮਿਊਨਿਟੀ ਦੇ ਵਿੱਚ 2 ਭੈਣਾਂ, ਹਨਾ, ਦਰਾਣੀ ਜਠਾਣੀ, ਉਹ ਆਪਸ 'ਚ ਇਹਨੂੰ ਕਿਵੇਂ ਸ਼ੁਰੂ ਕਰਨ ਕਿ ਆਪਾਂ ਜਿਹੜੀ ਸਾਰੀ ਗੱਲ ਕਰ ਲਈ, ਜਿਹੜੀਆਂ ਲੇਡੀਜ਼ ਇਹਦੇ ਵਾਸਤੇ ਅਵੇਅਰ ਨੇ, ਉਹ ਤੇ ਠੀਕ ਆ, ਉਹ ਤਾਂ ਸੁਣ ਵੀ ਲੈਣਗੇ ਆਪਣੀ ਗੱਲ, ਉਹਨਾਂ ਨੂੰ ਪਤਾ ਵੀ ਆ। ਬਾਕੀ 50% ਕਮਿਊਨਿਟੀ ਹੈ ਜਿਹੜੀ ਇਹਨੂੰ ਸੁਣ ਵੀ ਲਊ ਤੇ ਉਹਨੂੰ ਸਮਝ ਫੇਰ ਲੈਣਾ ਵੀ ਗੱਲਾਂ ਤਾਂ ਜਿਹੜੀਆਂ ਠੀਕ ਨੇ, ਪਰ ਸਾਡੇ ਘਰੇ ਨਹੀਂ ਇਹ ਹੁੰਦਾ। ਸਾਡੇ ਘਰੇ ਨਹੀਂ, ਇਹ ਵੀ ਪਖੰਡ ਫੜ ਲਿਆ ਹੁਣ। ਇਹ ਹੁਣ ਇਹ 2 ਉੱਥੇ ਬੈਠੇ ਗੱਲਾਂ ਮਾਰੀਆਂ ਸੀ, ਉਹਨਾਂ ਨੂੰ ਸੁਣ ਕੇ ਤੂੰ ਪਖੰਡ ਫੜ ਲਿਆ। ਉਹਨੂੰ ਕਿਵੇਂ ਬ੍ਰੇਕ ਕੀਤਾ ਜਾਵੇ? ਉਹ ਕਿਉਂਕਿ ਸਭ ਤੋਂ ਅਲਟੀਮੇਟ ਕੁਐਸਚਨ ਤਾਂ ਉਹੀ ਬਣਦਾ ਵੀ ਉਹ ਪਰਿਵਾਰ ਨੇ ਜਿਹੜੀ ਉਹ ਸੋਚ ਹੈ, ਹਾਂਜੀ, ਉਹਨੂੰ ਕਿਵੇਂ ਬ੍ਰੇਕ ਕੀਤਾ ਜਾਵੇ ਵੀ ਇਹ ਭਾਈ ਇੱਕ ਪ੍ਰੋਬਲਮ ਹੈ, ਇਹ 'ਚ ਕੁਝ ਗਲਤ ਨਹੀਂ ਹੈਗਾ। ਜਿਵੇਂ ਕਿਸੇ ਨੂੰ ਮੈਂਟਲ ਹੈਲਥ ਦੀ ਪ੍ਰੋਬਲਮ ਹੈ, ਕਿਸੇ ਨੂੰ ਕੋਈ ਪ੍ਰੋਬਲਮ ਹੈ, ਮੈਂ ਸਾਰਿਆਂ ਨੂੰ ਕਹਿਣਾ ਹੁੰਦਾ ਵੀ ਕਿਸੇ ਨੂੰ ਬਲੱਡ ਪ੍ਰੈਸ਼ਰ ਹੋ ਜਾਏ ਨਾ, ਤੇ ਮੈਂ ਤੁਹਾਨੂੰ ਕਹਾਂ ਮੈਂ ਬਲੱਡ ਪ੍ਰੈਸ਼ਰ ਦੀ ਦਵਾਈ ਲੈਣਾ, ਤੁਸੀਂ ਕਹੋਗੇ ਅੱਛਾ, 2 ਮਿੰਟ ਤੁਸੀਂ ਸੋਚੋਗੇ ਚਲੋ ਠੀਕ ਆ। ਪਰ ਜੇ ਮੈਂ ਤੁਹਾਨੂੰ ਕਹਾਂ ਵੀ ਮੈਨੂੰ ਡਿਪਰੈਸ਼ਨ ਦੀ ਗੋਲੀ ਲੱਗੀ ਆ, ਬਸ ਉਹ ਤੇ ਫਿਰ ਤੁਸੀਂ ਇਹ ਦੇਖਦੇ ਵੀ ਆਹ ਕੀ ਹੋ ਗਿਆ। ਡਿਪਰੈਸ਼ਨ ਤਾਂ ਕਿੱਥੇ ਗੱਲ ਹੈ, ਜੇ ਤੁਸੀਂ ਆ ਕੇ ਕਿਸੇ ਨੂੰ ਕਹੋ ਵੀ ਮੈਂ ਹੁਣ HRT ਲੈਣੀ ਆ, ਮੈਨੂੰ ਮੈਨੋਪੌਜ਼ ਹੈ ਨਾ, ਉਹ ਤੋਂ ਬਾਅਦ ਮੇਰੇ ਆਹ ਪ੍ਰੋਬਲਮ ਆ ਰਹੀਆਂ, ਕੀ ਗੱਲਾਂ ਕਰੀ ਜਾਂਦੀਆਂ, ਉਹ ਤਾਂ ਬਸ ਗਈ ਹਨਾ, ਵੀ ਇਹ ਕਿਹੜੇ ਚੱਕਰਾਂ 'ਚ ਪੈ ਗਈ ਤੂੰ। ਜੇ ਇੱਕ ਕਮਿਊਨਿਟੀ ਦੇ ਵਿੱਚ ਇਹਨੂੰ ਬ੍ਰੇਕ ਕਰਨਾ ਹੋਵੇ, ਉਹਦੇ ਲਈ ਕੀ ਕਰਨਾ ਚਾਹੀਦਾ? ਸੋ ਇਹਦੇ 3 ਚੀਜ਼ਾਂ ਵਾ, ਇਹਦੇ 3 ਐਲੀਮੈਂਟ। ਸਭ ਤੋਂ ਪਹਿਲਾਂ ਤਾਂ ਜਿਨ੍ਹਾਂ ਦਾ ਬੜਾ ਸਟ੍ਰਿਕਟ ਮਾਈਂਡ ਸੈਟ ਹੈਗਾ, ਇਹ ਇੱਕ ਜਿਹੜਾ ਸਰੀਰ ਆ, ਹੁਣ ਜੇ ਸਰੀਰ ਦੇ ਵਿੱਚ ਮਾਸ ਤੇ ਖੂਨ ਆ ਨਾ, ਉਹ ਸਰੀਰ ਦੇ ਵਿੱਚ ਮੈਂਟਲ ਹੈਲਥ ਆ। ਜੇ ਕੋਈ ਬੰਦਾ ਕਹਿ ਦੇ ਕਿ ਮੈਨੂੰ ਮੈਂਟਲ ਹੈਲਥ ਦੀ ਕੋਈ ਪ੍ਰੋਬਲਮ ਨਹੀਂ ਹੈਗੀ, ਇਹਦਾ ਮਤਲਬ ਉਹ ਬੰਦਾ ਝੂਠ ਬੋਲ ਰਿਹਾ, ਕਿਉਂਕਿ ਸਾਡਾ ਸਰੀਰ ਰੋਜ਼ ਇਸ ਫੇਸ 'ਚ ਜਾਂਦਾ, ਕਦੀ ਉੱਤੇ ਕਦੀ ਥੱਲੇ। ਦਿਮਾਗ ਜਿਹੜਾ ਹੁਣ ਜਿਹੜੀਆਂ ਵੂਮੈਨਸ ਦੀਆਂ ਪ੍ਰੋਬਲਮ, ਜਨਾਨੀਆਂ ਦੀਆਂ ਪ੍ਰੋਬਲਮ ਆ, ਜਿਸ ਤਰ੍ਹਾਂ ਅਸੀਂ ਬੱਚਾ ਹੋਣ ਦੀ ਖੁਸ਼ੀ ਮਨਾਉਂਦੇ ਹਾਂ, ਪਤਾ ਵੀ ਉਹ ਪ੍ਰੋਸੈਸ 'ਚ ਹੋ ਕੇ ਗਈ। ਜੇ ਉਹ ਜਨਾਨੀ, ਉਹਨੂੰ ਗਰਲ ਨੂੰ ਪੀਰੀਅਡ ਸ਼ੁਰੂ ਹੋਏ, ਫਰਟੀਲਿਟੀ ਹੋਈ, ਸੇਮ ਮੁੰਡਿਆਂ ਦਾ ਵੀ ਹੋਇਆ, ਕੱਲਾ ਜਨਾਨੀਆਂ ਦਾ ਨਹੀਂ ਹੋਇਆ, ਮੁੰਡੇ ਦੀ ਵੀ ਚੇਂਜ ਉਸ ਤਰ੍ਹਾਂ ਹੀ ਆਈ, ਕੱਲੀਆਂ ਜਨਾਨੀਆਂ ਦੀ ਨਹੀਂ ਆਈ। ਫਿਰ ਉਹ ਬੱਚੇ ਹੋਏ, ਉਹਦੀ ਤਾਂ ਬਹੁਤ ਸਾਡੀਆਂ ਕਮਿਊਨਿਟੀ 'ਚ ਖੁਸ਼ੀ ਮਨਾਈ ਜਾਂਦੀ ਆ, ਹਨਾ, ਵੀ ਜੇ ਬੱਚਾ ਨਹੀਂ ਹੋਇਆ ਤਾਂ ਮਤਲਬ ਗਾਂ ਨਹੀਂ ਵਧਿਆ, ਉਹਦੀ ਬਸ ਵੇਟ ਕਰਦੇ ਰਹਿੰਦੇ। ਤੇ ਉਹ ਪ੍ਰੋਸੈਸ ਤੇ ਹਿਊਮਨ ਜਿਹੜੀ ਬੋਡੀ ਦੇ ਵਿੱਚੋਂ ਹੀ ਸ਼ੁਰੂ ਹੋਇਆ ਨਾ, ਤੇ ਫਿਰ ਜਦੋਂ ਉਹ ਖਤਮ ਹੋਣਾ ਤੇ ਉਹ ਵੀ ਇੱਕ ਨਾਰਮਲ ਪ੍ਰੋਸੈਸ ਆ। ਹੁਣ ਜਨਾਨੀਆਂ ਕਿਸ ਤਰ੍ਹਾਂ ਆਪਸ 'ਚ 2 ਭੈਣਾਂ ਕਿਸ ਤਰ੍ਹਾਂ ਓਪਨ ਕਰ ਸਕਦੀਆਂ? ਜਦੋਂ ਹੁਣ ਟਿਪੀਕਲ ਮੈਂ ਹਮੇਸ਼ਾ ਐਗਜ਼ਾਮਪਲ ਦੇਣੀ, ਜਦੋਂ ਕੁੜੀਆਂ ਨੂੰ ਪੀਰੀਅਡ ਸ਼ੁਰੂ ਹੁੰਦੇ, ਉਹਨੂੰ ਪੀਰੀਅਡ ਸ਼ੁਰੂ ਹੋਏ ਕਿ ਨਹੀਂ ਹੋਏ, ਫਿਰ ਜਦੋਂ ਵਿਆਹ ਹੋ ਗਿਆ, ਬੱਚਾ ਹੋਣ ਵਾਲਾ ਹੋਇਆ ਕਿ ਨਹੀਂ ਹੋਇਆ, ਕਦੋਂ ਬੱਚਾ ਕਰਨਾ ਤੁਸੀਂ, ਕਦੋਂ ਬੱਚਾ ਹੋਣਾ। ਤੇ ਸੇਮ ਹੀ ਆ, ਜਦੋਂ 40 ਦੇ ਹੋ ਗਏ, ਤੈਨੂੰ ਮੈਨੋਪੌਜ਼ ਤੇ ਸਿੰਪਟਮ ਕੁਝ ਚੇਂਜ ਆਈ ਕਿ ਨਹੀਂ ਆਈ, ਕਨਵਰਸੇਸ਼ਨ ਜਿਹੜੀ ਨਾਰਮਲ ਕਰਦੀ ਹੈ।
ਦੂਜੇ ਨੰਬਰ ਤੇ ਜਿਹੜੀ ਹੁਣ ਜੋ ਹੋਣਾ ਹੋ ਗਿਆ ਪਿੱਛੇ, ਠੀਕ ਆ, ਜਿਹੜੀਆਂ ਸਾਡੀਆਂ ਅੱਗੋਂ ਜਨਰੇਸ਼ਨ, ਹੁਣ ਅਸੀਂ ਤੇ ਆਪਣੇ ਆਪ ਨੂੰ ਐਜੂਕੇਟ ਕਰ ਰਹੇ ਹਾਂ। ਜਿਹੜੇ ਗਾਂ ਸਾਡੇ ਬੱਚੇ ਆ, ਭਾਵੇਂ ਉਹ ਕੁੜੀ ਉਹ ਮੁੰਡਾ ਵਾ, ਉਹਨਾਂ ਨੂੰ ਹੁਣ ਤੋਂ ਹਰ ਇੱਕ ਚੀਜ਼ ਦਾ ਇਹਦਾ ਮਤਲਬ ਇਹ ਨਹੀਂ ਤੁਸੀਂ ਡਿਗ ਡੀਪਰ ਚ ਜਾਣਾ ਸ਼ੁਰੂ ਕਰ ਦਿਓ, ਪੂਰੀ ਐਨਾਟਮੀ ਫਿਜ਼ੀਓਲੋਜੀ ਪਤਾ ਹੋਣਾ ਚਾਹੀਦਾ ਵੀ ਜਦੋਂ ਬੱਚੇ ਦਾ 10 ਤੋਂ 15-20 ਸਾਲ ਚ ਬੋਡੀ ਚੇਂਜ ਹੋ ਰਹੀ, ਉਹ ਚ ਆ ਹੋ ਰਿਹਾ, ਜਦੋਂ ਬੱਚਾ ਹੁੰਦਾ ਉਦੋਂ ਹੈ ਹੋ ਰਿਹਾ, ਜਦੋਂ ਜਨਾਨੀਆਂ ਦੀਆਂ 40 ਸਾਲ ਦੀ ਹੁੰਦੀ ਉਦੋਂ ਆ ਹੋ ਰਿਹਾ। ਉਹਦੇ ਲਈ ਸਾਡੇ ਮੁੰਡਿਆਂ ਨੂੰ ਵੀ ਇਕੁਅਲ ਐਜੂਕੇਸ਼ਨ ਹੋਣੀ ਚਾਹੀਦੀ ਹੈ। ਮੁੰਡਿਆਂ ਨੂੰ ਪਤਾ ਹੋਣਾ ਚਾਹੀਦਾ ਵੀ ਮਾਵਾਂ ਦੇ ਵਿੱਚ ਇਸ ਤਰ੍ਹਾਂ ਦੀ ਚੀਜ਼ ਆਉਂਦੀ, ਕਿਉਂ ਖਿੱਚ ਪੈਂਦੀਆਂ। ਇਹ ਚੀਜ਼ ਵੀ ਤੁਸੀਂ ਜਿਹੜਾ ਅੱਖਰ ਵਰਤਿਆ ਮਾਵਾਂ ਵਾਲਾ, ਆਈ ਥਿੰਕ ਜੇ ਬੱਚਾ ਜਾਂ ਆਪਾਂ ਘਰੇ ਇਸ ਤਰੀਕੇ ਨਾਲ ਸਮਝਾਈਏ ਵੀ ਮੈਂ ਜੰਮਿਆ ਇਸੇ ਪ੍ਰੋਸੈਸ ਥਰੂ ਹਾਂ, ਜੇ ਸਾਰਾ ਕੁਝ ਨਾ ਹੁੰਦਾ ਹੋਵੇ ਤਾਂ ਮੈਂ ਵੀ ਨਹੀਂ ਜੰਮਣਾ ਸੀ, ਨਹੀਂ ਸੀ ਜੰਮਣਾ। ਤੇ ਤਾਂ ਇਹ ਬਿਮਾਰੀ ਜੇ ਮੇਰੀ ਘਰ ਵਾਲੀ ਨੂੰ ਹੋ ਰਹੀ ਹੈ ਜਾਂ ਕਿਸੇ ਹੋਰ ਕੁੜੀ ਨੂੰ ਹੋ ਰਹੀ ਹੈ, ਮੇਰੀ ਮਾਂ ਨੂੰ ਬਿਮਾਰੀ ਨਹੀਂ, ਪਹਿਲਾਂ ਗਲਤ ਵਰਡ ਆ, ਬਿਮਾਰੀ ਨਹੀਂ, ਇਹ ਚੇਂਜ ਜੇ ਇਹ ਕਿਸੇ ਹੋਰ ਨੂੰ ਹੋ ਰਹੀ ਹੈ ਤਾਂ ਮੇਰੀ ਮਾਂ ਨੂੰ ਵੀ ਹੋਈ ਹੈ, ਮੇਰੀ ਮਾਂ ਨੂੰ ਵੀ ਹੋ ਰਹੀ ਹੈ ਨਾ। ਤਾਂ ਫਿਰ ਆਈ ਥਿੰਕ ਥੋੜਾ ਜਿਹਾ ਆਪਾਂ ਨੂੰ ਤੇ ਇਹ ਦੇਖਣ ਦਾ ਨਜ਼ਰੀਆ, ਜਿੰਨਾ ਅਸੀਂ ਇਹਨੂੰ ਨਾਰਮਲ ਰੱਖਾਂਗੇ ਨਾ ਆਪਣੀ ਕਨਵਰਸੇਸ਼ਨ ਚ, ਹੁਣ ਅਗਲੀ ਜਿਹੜੀ ਬੱਚਿਆਂ ਦੀ 10 ਸਾਲ ਦੇ 12 ਸਾਲ ਦੇ 14 15 20 ਉਹਨਾਂ ਲਈ ਅੰਡਰਸਟੈਂਡ, ਇਹਨੂੰ ਸਮਝਣਾ ਬਹੁਤ ਸੌਖਾ ਹੋਊਗਾ। ਤੇ ਉਤੋਂ ਹੀ ਅਸੀਂ ਇਹ ਸਾਈਕਲ ਜਿਹੜਾ ਬ੍ਰੇਕ ਕਰ ਸਕਦੇ, ਪਰ ਇਹ ਸ਼ੁਰੂ ਸਾਡੇ ਘਰਾਂ ਚ ਹੋਣਾ। ਹੁਣ ਬਾਹਰ ਤੇ ਅਸੀਂ ਵਰਕਸ਼ਾਪਾਂ ਕਰ ਰਹੇ ਹਾਂ ਬਹੁਤ। ਹੁਣ ਜਦੋਂ ਮੈਂ ਇੱਕ ਬੰਦਿਆਂ ਦੀ ਵਰਕਸ਼ਾਪ ਕੀਤੀ ਸੀ, ਉਹ 'ਚ ਇੱਕ ਪਿਓ ਆਇਆ ਸੀ ਤੇ ਉਹਦਾ ਮੁੰਡਾ ਸੀ 20 ਸਾਲਾਂ ਦਾ, ਦੋਨੋਂ ਆਏ ਸੀ ਕਿਉਂਕਿ ਉਹ ਬਹੁਤ ਸਟਰਗਲ ਕਰ ਰਹੇ ਸੀ, ਆਪਣੀ ਹਸਬੈਂਡ ਆਪਣੀ ਵਾਈਫ ਨਾਲ ਤੇ ਮੁੰਡਾ ਵੀ। ਕਹਿੰਦਾ ਮੈਨੂੰ ਹੁਣ ਸਮਝ ਲੱਗਾ ਵੀ ਮੇਰੀ ਮਾਂ ਪਿਛਲੇ 6-7 ਸਾਲਾਂ ਤੋਂ ਇਸ ਤਰ੍ਹਾਂ ਦੀ ਕਿਉਂ ਬਦਲ ਗਈ, ਪਹਿਲਾਂ ਤੇ ਇੰਨੀ ਚੰਗੀ ਹੁੰਦੀ, ਹੁਣ ਕਿਉਂ ਮੈਨੂੰ ਐਂ ਲੱਗਦਾ ਸੀ ਮੇਰੀ ਮਾਂ ਮੈਨੂੰ ਨਫ਼ਰਤ ਕਰਦੀ। ਕਹਿੰਦਾ ਮੈਨੂੰ ਲੱਗਦਾ ਸੀ ਮੇਰੀ ਮਾਂ ਮੈਨੂੰ ਨਫ਼ਰਤ ਕਰਦੀ, ਤੇ ਕਹਿੰਦਾ ਮੈਨੂੰ ਹੁਣ ਸਮਝ ਲੱਗਾ ਕਿ ਮੇਰੀ ਮਾਂ ਇਸ ਤਰ੍ਹਾਂ ਦੀ। ਤੇ ਜਦੋਂ ਵਾਪਸ ਆਏ ਕਹਿੰਦਾ ਇਹੋ ਹਸਬੈਂਡ ਕਹਿੰਦਾ ਸੀ ਵੀ ਉਹ ਹੁਣ ਰੋਟੀ ਨਹੀਂ ਬਣਾਉਂਦੀ, ਉਹ ਆਲਸੀ ਹੋ ਗਈ। ਤੇ ਮੈਂ ਕਿਹਾ ਤੂੰ, ਕਹਿੰਦਾ ਮੈਂ ਉਹਨੂੰ ਪੁੱਛਾਂ ਤਾਂ ਕਹਿੰਦੀ ਮੇਰਾ ਜੀ ਨਹੀਂ ਕਰਦਾ। ਮੈਂ ਕਿਹਾ ਤੂੰ ਉਹਨੂੰ ਮੀਲ ਪਲੈਨਿੰਗ ਕਰਕੇ ਦੱਸ ਦੇ ਵੀ ਮੋਸਟਲੀ ਇਹੀ ਪ੍ਰੋਬਲਮ ਆ ਮੋਸਟਲੀ ਘਰਾਂ 'ਚ, ਕਿਉਂਕਿ ਜਨਾਨੀਆਂ ਦਾ ਦਿਮਾਗ ਜਿਹੜਾ ਉਹਨਾਂ ਨੂੰ ਬ੍ਰੇਨ ਫੋਗ ਹੋ ਗਈ, ਉਹ ਫੋਕਸ ਨਹੀਂ ਕਰ ਸਕਦੀਆਂ, 7-8 ਚੀਜ਼ਾਂ ਇਕੱਠੀਆਂ ਨਹੀਂ ਕਰ ਸਕਦੀਆਂ। ਬਹੁਤ ਵੱਡੀ ਪ੍ਰੋਬਲਮ ਆ ਜਨਾਨੀਆਂ ਲਈ, ਜਿਹੜੀਆਂ ਪਹਿਲਾਂ ਸਾਰੇ ਕੰਮ ਕਰ ਲੈਂਦੀਆਂ, ਘਰ ਦੇ ਵੀ ਬੱਚਿਆਂ ਦੇ ਵੀ ਸਾਰੇ ਵੀ, ਹੁਣ ਮਲਟੀਟਾਸਕ ਨਹੀਂ ਕਰ ਸਕਦੀਆਂ। ਤਾਂ ਪਹਿਲਾ ਕੰਮ ਜਿਹੜਾ ਰੋਟੀ ਤੇ ਅਟੈਕ ਹੁੰਦਾ, ਉਹ ਉਸ ਤਰ੍ਹਾਂ ਦੇ ਪਹਿਲਾਂ ਤੇ ਵੰਨ-ਸੁਵੰਨੇ ਖਾਣੇ ਬਣਾਉਂਦੀ, ਹੁਣ ਨਹੀਂ। ਹੁਣ ਉਹ ਕਹਿੰਦਾ, ਮੈਂ ਕਿਹਾ ਤੂੰ ਉਹਨੂੰ ਮੀਲ ਪਲੈਨਿੰਗ ਕਰ ਦੋਗੇ, ਸਾਨੂੰ ਸੋਮਵਾਰ ਆ ਚਾਹੀਦਾ, ਮੰਗਲਵਾਰ। ਮੈਂ ਕਿਹਾ ਜੇ ਨਾ ਬਣਾਉ ਤੇ ਮੈਨੂੰ ਆਖਿਓ, ਕਿਉਂਕਿ ਜਦੋਂ ਉਹਨੂੰ ਪਤਾ ਲੱਗ ਗਿਆ, ਕਿਉਂਕਿ ਉਹਦਾ ਬ੍ਰੇਨ ਫੰਕਸ਼ਨ ਜਿਹੜਾ ਵਾ ਉਹ ਲੋ ਹੋਇਆ ਪਿਆ। ਤੇ ਮੈਂ ਕਿਹਾ ਫਿਰ, ਤੇ ਉਹ ਜਦੋਂ ਵਾਪਸ ਆਏ ਕਹਿੰਦੇ ਸੱਚੀ ਇਹ ਪ੍ਰੋਸੈਸ ਸਾਡੇ ਘਰ 'ਚ ਕੰਮ ਕਰ ਰਿਹਾ। ਇਹ ਨਿੱਕੀਆਂ ਚੀਜ਼ਾਂ ਜਿਹੜਾ ਟੀਮ ਵਰਕ ਕਰਨਾ ਪੈਂਦਾ, ਠੀਕ ਹੈ। ਪਰ ਜਨਾਨੀਆਂ ਵੀ ਹੈਲਪ ਮੰਗਣ, ਮੇਕ ਸ਼ੋਰ ਕਿ ਉਹ ਹੈਲਪ ਮੰਗਣ, এনवायरमेंट ਕ੍ਰੀਏਟ ਹੋਵੇ, ਉਹ এনवायरमेंट ਅਸੀਂ ਕ੍ਰੀਏਟ ਹੋਵੇ ਵੀ ਆਪਾਂ ਇੱਕ ਦੂਜੇ ਦੀ ਮਦਦ ਕਰੀਏ, ਘਰਾਂ 'ਚ ਸ਼ੁਰੂ ਕਰੀਏ, ਕਮਿਊਨਿਟੀ 'ਚ ਸ਼ੁਰੂ ਕਰੀਏ, ਤੇ ਇਹਨੂੰ ਇੱਕ ਨਾਰਮਲ ਕਰੀਏ। ਹੁਣ ਮੈਂ ਕੰਮ ਕਰ ਰਹੀ ਹਾਂ ਇੱਕ ਪ੍ਰੋਜੈਕਟ ਤੇ, ਅਸੀਂ ਇਹ ਚੀਜ਼ ਜਿਹੜੀ ਸੈਕੰਡਰੀ ਸਕੂਲਾਂ 'ਚ ਲੈ ਕੇ ਜਾਣੀ ਹੈ ਜੀ। ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਵੀ ਹਾਂ ਚਲੋ ਇੱਥੇ ਤੇ ਕਰਨੀ, ਪਰ ਇੰਡੀਆ 'ਚ ਵੀ, ਕਿਉਂਕਿ ਜਿਹੜੀ ਛਿਪੀ ਚੀਜ਼ ਆ ਨਾ, ਉਹਦਾ ਅਸਰ ਸੋਸਾਇਟੀ ਤੇ ਬਹੁਤ ਗਲਤ ਹੁੰਦਾ। ਜਿੰਨੀ ਵੀ ਇੱਕ ਵਧੀਆ ਸਹਿਜ ਤਰੀਕੇ ਨਾਲ ਤੁਸੀਂ ਗੱਲਬਾਤ ਕਰੋਗੇ, ਉਹਦੇ ਨਾਲ ਸੋਸਾਇਟੀ ਤੁਹਾਡੀ ਤਾਂ ਨੂੰ ਉੱਠਦੀ ਹੈ। ਕਿਉਂਕਿ ਜਿੰਨੀ ਤੁਹਾਡੀ ਸੋਸਾਇਟੀ ਦੇ ਵਿੱਚ ਤੁਸੀਂ ਨੌਲੇਜ ਵਧਾਓਗੇ, ਉਹਨਾਂ ਨੂੰ ਐਜੂਕੇਟ ਕਰੋਗੇ, ਉਹ ਛੁਪੀ ਨਹੀਂ ਰਹਿੰਦੀ, ਸਪੈਸ਼ਲੀ ਇਸ ਤਰ੍ਹਾਂ ਦੀਆਂ ਚੀਜ਼ਾਂ, ਭਾਵੇਂ ਉਹ ਨਸ਼ੇ ਦੀ ਹੋਵੇ, ਭਾਵੇਂ ਉਹ ਖਾਣ ਪੀਣ ਦੀ ਹੋਵੇ, ਭਾਵੇਂ ਉਹ ਆਪਣੀ ਜਿਹੜੀ ਰੀਪਰੋਡਕਸ਼ਨ ਸਿਸਟਮ ਦੀ ਹੋਵੇ, ਮੈਂਟਲ ਹੈਲਥ ਦੀ ਵੀ ਇਸ ਤਰ੍ਹਾਂ ਹੀ। ਹੁਣ ਆਪਣੇ ਪੰਜਾਬੀ ਮੁੰਡੇ ਆ ਜਾਂ ਜਨਾਨੀਆਂ ਵਾ, ਹੁਣ ਮੇਰੇ ਕੋਲ ਜਦੋਂ ਮੇਰੇ ਪੰਜਾਬੀ ਮੈਂ ਉਹ ਇੱਕ ਇਲਾਕਾ ਉੱਚ ਮੈਂ ਕੰਮ ਕਰਦੀ ਮੈਂਟਲ ਹੈਲਥ ਕਲੀਨਿਕ ਤੇ, ਉਹ ਸਾਰਾ ਆਪਣੀ ਡਾਇਵਰਸ ਕਮਿਊਨਿਟੀ, ਪੰਜਾਬੀ ਹਿੰਦੂ ਸਾਰੀਆਂ ਜਨਾਨੀਆਂ ਜਾਂ ਮਾਵਾਂ ਹੀ ਫੋਨ ਕਰਦੀਆਂ ਬੰਦਿਆਂ ਦੀ ਅਪਾਇੰਟਮੈਂਟ ਬਣਾਉਣ ਨੂੰ, ਬੰਦੇ ਆਪ ਨਹੀਂ ਕਰਦੇ। ਸਹੀ ਗੱਲ ਹੈ ਹਨਾ। ਤੇ ਜੇ ਫਿਰ ਮੈਂ ਉਹ ਫਿਰ ਬਣਾ ਤੇ ਦਿੰਦੇ, ਕਹਿੰਦੇ ਮੈਨੂੰ ਨਹੀਂ ਪਤਾ ਇਹਨੇ ਕਿਉਂ ਅਪਾਇੰਟਮੈਂਟ ਬਣਾਈ, ਪਰ ਫਿਰ ਓਬਵੀਅਸਲੀ ਮੇਰਾ ਤਰੀਕਾ ਬਹੁਤ ਵੱਖਰਾ ਵਾ, ਹਨਾ। ਮੈਂ ਜਦੋਂ ਗੱਲਬਾਤ ਕਰਦੀ ਆ, ਮੈਂ ਟਾਈਮ ਲੈਂਦੀ ਆ, ਸਮਝਦੀ ਆ, ਪਰ ਉੱਥੋਂ ਫਿਰ ਉਹ ਥੋੜਾ ਮਨ ਬਦਲ ਜਾਂਦਾ ਉਹਨਾਂ ਦਾ, ਹਨਾ। ਪਰ ਓਪਨ ਕੁਐਸਚਨ ਹੌਲੀ ਚੀਜ਼ਾਂ ਤੇ ਥੋੜਾ ਬਹੁਤਾ ਬੰਦਾ ਇੰਪੈਥੀ ਵੀ ਵਿਖਾਉਂਦਾ, ਵੀ ਪਤਾ ਵੀ ਇਹ ਕੋਈ ਮਾੜੀ ਗੱਲ ਨਹੀਂ ਹੈਗੀ। ਪਰ ਇਹ ਜਿਹੜੀ ਚੀਜ਼ ਆ ਹਰ ਇੱਕ ਘਰ 'ਚ, ਕਿਉਂਕਿ ਮੈਂਟਲ ਹੈਲਥ ਸਾਰਿਆਂ ਨੂੰ ਸਾਨੂੰ ਪ੍ਰੋਬਲਮ, ਜੇ ਕੋਈ ਬੰਦਾ ਮੈਂਟਲ ਹੈਲਥ ਪ੍ਰੋਬਲਮ ਨੂੰ ਛੱਡੋ, ਪਹਿਲਾਂ ਮੈਂਟਲ ਹੈਲਥ, ਜੇ ਮੈਂਟਲ ਹੈਲਥ ਨਾ ਹੋਵੇ, ਹਾਂ, ਜਿਹੜਾ ਧਰਮ ਹੈ, ਹਾਂ, ਸਪਿਰਿਚੁਅਲਿਟੀ ਹੈ, ਹਾਂ, ਉਹ ਤੇ ਉੱਥੇ ਸ਼ੁਰੂ ਹੋਣੀ। ਉਹ ਮੈਂਟਲ ਜਿਹੜੀ ਐਬਿਲਿਟੀ ਆਪਣੀ, ਉਹੀ ਉਹਨੂੰ ਕੋਈ ਸਰੀਰਕ ਐਬਿਲਿਟੀ ਥੋੜੀ, ਸਾਰੀ ਇੱਥੋਂ ਸ਼ੁਰੂ ਹੁੰਦੀ, ਦਿਮਾਗ ਹੀ ਸਮਝਦਾ। ਤਾਂ ਧਰਮ ਬਣੇ ਦਿਮਾਗ ਨੂੰ ਸਹੀ ਰੱਖਣ ਨੂੰ, ਧਰਮ ਬਣੇ ਹੀ ਆ। ਜੇ ਦਿਮਾਗ ਵੈਸੇ ਹੀ ਸਹੀ ਹੁੰਦਾ, ਹਾਂ, ਫਿਰ ਲੋੜ ਨਹੀਂ, ਮਨ ਜੀਤੇ ਜਗ ਜੀਤ। ਫਿਰ ਹੁਣ ਉੱਥੇ ਗੱਲ ਆਪਾਂ, ਮੇਰਾ ਜਿਹੜਾ ਇਹਨੂੰ ਕਨਕਲੂਡ ਕਰਨ ਤੋਂ ਪਹਿਲਾਂ ਮੈਂ ਲਾਸਟ ਇਹ ਲੱਗਾ ਨਾ ਵੀ ਘਰ ਦੇ ਨਹੀਂ ਸੁਣ ਰਹੇ, ਹਸਬੈਂਡ ਸਮਝ ਨਹੀਂ ਰਿਹਾ, ਬਹੁਤ ਤੰਗ ਆ, ਉੱਥੇ ਸਪਿਰਿਚੁਅਲਿਟੀ ਜਾਂ ਰਿਲੀਜਨ ਦਾ ਰੋਲ ਕੀ ਆ? ਬਹੁਤ ਜ਼ਿਆਦਾ ਰੋਲ ਆ। ਮਤਲਬ ਜੇ ਤੁਸੀਂ ਹੁਣ ਕਈ ਲੋਕੀ ਨਹੀਂ ਰਿਲੀਜਨ 'ਚ ਬਿਲੀਵ ਕਰਦੇ, ਕਈ ਰੋਲ ਹੀ ਕਰਦੇ। ਹੁਣ ਸਾਡੀਆਂ ਫੈਮਿਲੀ 'ਚ ਮੋਸਟਲੀ ਲੋਕ ਰਿਲੀਜਨ 'ਚ ਬਿਲੀਵ ਕਰਦੇ। ਆਪਾਂ ਪੰਜਾਬੀ ਵਾਸਤੇ ਕੰਮ ਕਰ ਰਹੇ, ਆਪਣੇ ਸਾਰੇ ਹੀ ਲਗਭਗ ਧਾਰਮਿਕ ਹੀ ਨੇ। ਹਾਂ, ਹੁਣ ਜਿਹੜੇ ਵੀ ਧਰਮ ਨੂੰ ਮੰਨਦੇ ਨੇ, ਕਿਤੇ ਨਾ ਕਿਤੇ ਤਾਂ ਉਹ ਬੰਨੇ ਨੇ। ਹਾਂ, 90% ਤਾਂ ਹੈ ਹੀ। ਤਾਂ ਆਪਾਂ ਉਸੇ ਐਂਗਲ ਤੋਂ ਹੀ ਗੱਲ ਕਰਦੇ ਹਾਂ। ਹਾਂ, ਹੁਣ ਜਦੋਂ ਤੁਸੀਂ ਧਰਮ ਦੇ ਵਿੱਚ, ਹੁਣ ਮੈਂ ਜਿਹੜੀ ਧਰਮ ਆ, ਸਭ ਤੋਂ ਪਹਿਲਾਂ ਤੇ ਬਾਣੀ ਸੁਣੋ। ਜਿਹੜੀ ਬਾਣੀ ਆ ਦਵਾਈ ਆ, ਠੀਕ ਹੈ। ਜੇ ਤੁਸੀਂ ਬਾਣੀ ਸੁਣ ਸਕਦੇ, ਬਾਣੀ ਜ਼ਰੂਰੀ ਨਹੀਂ ਤੁਸੀਂ ਬੈਠ ਕੇ ਕਰਨੀ, ਉਹਨੂੰ ਜਿੰਨਾ ਸੁਣ ਸਕਦੇ ਜੇ ਉਹਨੂੰ ਸੁਣੋ, ਉਹ ਤੁਹਾਡੇ ਲਈ ਦਵਾਈ ਦਾ ਕੰਮ ਕਰੂਗੀ। ਜੇ ਤੁਸੀਂ ਸੇਵਾ ਕਰ ਸਕਦੇ ਜੇ, ਉਹ ਕਰੋ। ਤੀਸਰੇ ਨੰਬਰ ਤੇ ਜਿਹੜੀ ਧਰਮ ਦੀ ਇੱਕ ਅਸਲੀ ਚੀਜ਼ ਆ,
ਜਦੋਂ ਤੁਹਾਡਾ ਦਿਮਾਗ ਦੇ ਮੈਂਟਲ ਹੈਲਥ ਜਾਂ ਕੋਈ ਵੀ ਪ੍ਰੋਬਲਮ ਸ਼ੁਰੂ ਹੋ ਰਹੀ ਆ, ਮੈਂ ਹਮੇਸ਼ਾ ਕਹਿੰਦੀ ਨਹੀਂ ਕਿ ਤੁਸੀਂ ਆਪਣੀਆਂ ਨਾ, ਜਦੋਂ ਤੁਸੀਂ ਰੱਬ ਦਾ ਸ਼ੁਕਰਾਨਾ ਕਰਨਾ ਨਾ, ਹਮੇਸ਼ਾ ਕਰੋ, ਪਰ ਰੱਬ ਦਾ ਜੇ ਸ਼ੁਕਰਾਨਾ ਹੀ ਨਹੀਂ ਕਰਦੇ, ਪਰ ਇਸ ਲਈ ਨਹੀਂ ਕਰਦੇ, ਤੁਸੀਂ ਇਹ ਵੇਖੋ ਵੀ ਮੇਰੀ ਜ਼ਿੰਦਗੀ 'ਚ ਸਭ ਤੋਂ ਮਾੜੀ ਚੀਜ਼ ਕੀ ਹੋ ਰਹੀ ਹੈ ਇਸ ਵਕਤ, ਵੀ ਕਿਹੜੀ ਚੀਜ਼ ਹੈ ਜਿਹੜੀ ਮੈਨੂੰ ਅੰਦਰੋਂ ਖਾ ਰਹੀ ਹੈ, ਉਹਨੂੰ ਲਿਖ ਲਓ, ਕਿਹੜੀ ਚੀਜ਼ ਹੈ ਜਿਹੜੀ ਮੇਰੇ ਲਈ ਵਧੀਆ ਹੋ ਰਹੀ ਆ, ਉਹ ਤੋਂ ਆਪੇ ਤੁਸੀਂ ਰੱਬ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦੋਗੇ। ਠੀਕ ਹੈ, ਤੁਸੀਂ ਗੁਰਦੁਆਰੇ ਜਾ ਸਕਦੇ, ਕੋਈ ਜ਼ਰੂਰਤ ਨਹੀਂ ਹੈ, ਬਸ ਆਪਣਾ ਧਿਆਨ ਉਸ ਬੰਨੇ ਲਾਓ। ਜੇ ਤੁਸੀਂ ਪਾਠ ਵੀ ਕਰਦੇ ਹੋ, ਆਪਣਾ ਧਿਆਨ ਉਸ ਬੰਨੇ ਲਾਓ। ਸਪਿਰਚੁਅਲਿਟੀ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਹਰ ਇੱਕ ਚੀਜ਼ ਨੂੰ ਵੀ ਮਿਲਟਰੀ ਦੇ ਤੌਰ ਤੇ ਕਰਨਾ। ਨਿੱਕੀਆਂ ਚੀਜ਼ਾਂ ਦੇ ਵਿੱਚ ਤੁਸੀਂ ਲੱਭੋ, ਕੁਦਰਤ ਨਾਲ ਜੁੜੋ, ਉਹ ਬਹੁਤ ਵੱਡੀ ਸਪਿਰਚੁਅਲਿਟੀ ਆ। ਜੇ ਤੁਸੀਂ ਕੁਝ ਵੀ ਕਰਦੇ, ਜੇ ਕਿਤੇ ਪਾਰਕ 'ਚ ਚਲ ਜਾਓ, ਕਿਤੇ ਆਪਣੀ ਜਦੋਂ ਤੁਸੀਂ ਬਰੀਥਿੰਗ ਵੀ ਕਰਦੇ, ਕੋਈ ਵੀ ਚੀਜ਼ ਕਰ ਸਕਦੇ, ਪਰ ਜੇ ਤੁਹਾਡੇ ਕੋਲ ਟਾਈਮ ਨਹੀਂ ਵੀ ਹੈਗਾ ਨਾ, ਹੁਣ ਦਿਨ ਹੀ ਉਸ ਤਰੀਕੇ ਨਾਲ ਭਾਵੇਂ ਇੱਕ ਪਹਿਲੀ ਪੌੜੀ ਦਾ ਪਾਠ ਹੀ ਕਰ ਲਿਆ ਨਾ ਤੁਸੀਂ, ਜਪਜੀ ਸਾਹਿਬ, ਉਹ ਵੀ ਤੁਹਾਡੇ ਲਈ ਬਹੁਤ ਵਧੀਆ ਹੈਗਾ, ਕਿਉਂਕਿ ਉਹਦੇ ਨਾਲ ਵੀ ਤੁਹਾਨੂੰ ਲੱਗਦਾ ਕਿ ਮੈਂ ਕੁਝ ਕਰ ਲਿਆ। ਹੁਣ ਜੇ ਇਹਨੂੰ ਸਾਇੰਟੀਫਿਕ ਤਰੀਕੇ ਨਾਲ ਵੇਖੀਏ, ਉਹ ਹੁੰਦਾ ਤੁਹਾਡਾ ਡੋਪਾਮਾਈਨ ਤੇ ਸੈਰਾਟੋਨਿਨ ਰਿਲੀਜ਼ ਕਰਨਾ। ਉਹੀ ਆ ਜਿਹੜੇ ਸਾਡੇ ਦਿਮਾਗ ਨੂੰ ਚਲਾਉਂਦੇ ਆ, ਸਾਨੂੰ ਅੱਗੇ ਜਾ ਕੇ ਖਿੱਚ ਕੇ ਲੈ ਕੇ ਜਾਂਦੇ ਕੰਮ ਕਰਨ ਨੂੰ, ਸਾਨੂੰ ਖੁਸ਼ ਰੱਖਦੇ, ਸਾਨੂੰ ਮੋਟੀਵੇਟ ਰੱਖਦੇ। ਜਿਵੇਂ ਅਸੀਂ ਬਾਣੀ ਸੁਣਾਂਗੇ, ਪੜਾਂਗੇ, ਉਹਨਾਂ ਨੇ ਤਾਂ ਨੂੰ ਚੜੀ ਜਾਣਾ ਸਾਡੇ ਦਿਮਾਗ 'ਚ। ਜਿਵੇਂ ਤਾਂ ਚੜੀ ਜਾਣਗੇ, ਉਵੇਂ ਅਸੀਂ ਜਿਹੜਾ ਵਾ ਆਪਣੇ ਆਪ ਨੂੰ ਵਧੀਆ ਫੀਲ ਕਰਨਾ ਸ਼ੁਰੂ ਕਰ ਦਿੰਦੇ, ਖੁਸ਼ ਰਹਿਣਾ ਸ਼ੁਰੂ ਕਰ ਦਿੰਦੇ, ਰੱਬ ਦਾ ਸ਼ੁਕਰਾਨਾ ਸ਼ੁਰੂ ਕਰ ਦਿੰਦੇ, ਸਾਡਾ ਕੰਮ ਕਰਨ ਨੂੰ ਜੀ ਕਰਦਾ। ਜੀ ਹਾਂ ਬਿਲਕੁਲ, ਹਾਂ, ਕਿਉਂਕਿ ਹੋਪ ਸੋ ਮੈਂ ਤੁਹਾਡੇ ਕੁਐਸਚਨ ਦਾ ਆਨਸਰ, ਪਰ ਸਪਿਰਚੁਅਲਿਟੀ ਕਿਉਂਕਿ ਹਰ ਇੱਕ ਰਿਲੀਜਨ ਡਿਫਰੈਂਟ ਆ, ਪਰ ਹੁਣ ਜਿਹੜਾ ਰਿਲੀਜਨ ਆ ਉਹਦੇ ਵਿੱਚ ਹੀ ਤੁਹਾਡਾ ਜਿਹੜਾ ਵਾ, ਜਿਹੜੀ ਤੁਹਾਡੀ ਕੋਈ ਵੀ ਦੁੱਖ ਆ ਨਾ, ਉਹ ਦਵਾ ਉਹਦੇ ਵਿੱਚ ਹੀ ਛੁਪੀ ਹੋਈ ਆ। ਮੇਰਾ ਲਾਸਟ ਕੁਐਸਚਨ ਹੈ, ਜੇ ਤੁਸੀਂ ਇੱਕ ਲਾਈਨ ਦੇ ਵਿੱਚ ਆਪਣੇ ਪੰਜਾਬੀ ਕਮਿਊਨਿਟੀ ਵਾਸਤੇ ਮੈਨੋਪੌਜ਼ ਨੂੰ ਐਕਸਪਲੇਨ ਕਰਨਾ ਹੋਵੇ ਇੱਕ ਸੈਂਟੈਂਸ ਦੇ ਵਿੱਚ, ਵੀ ਹੈ ਕੀ? ਅੱਛਾ, ਠੀਕ ਹੈ, ਬਹੁਤ ਔਖਾ, ਪਰ ਮੈਂ ਕੋਸ਼ਿਸ਼ ਕਰ ਦਿੰਦੀ। ਮੈਨੋਪੌਜ਼ ਜਿਸ ਤਰ੍ਹਾਂ ਤੁਹਾਡੇ ਪੀਰੀਅਡ ਸ਼ੁਰੂ ਹੋਏ ਆ, ਉਸ ਤਰ੍ਹਾਂ ਹੀ ਖਤਮ ਹੋਣੇ। ਇਹ ਬੁਢਾਪੇ ਦੀ ਨਿਸ਼ਾਨੀ ਨਹੀਂ ਹੈਗੀ। ਠੀਕ ਹੈ, ਇਹ ਇੱਕ ਬਦਲਾਵ ਆ ਤੁਹਾਡੇ ਸਰੀਰ ਦੇ ਵਿੱਚ, ਪਰ ਜਿਹੜਾ ਬਦਲਾਵ ਆ, ਉਹਦੀ ਜਿਹੜੀ ਡੋਰ ਆ, ਤੁਸੀਂ ਆਪਣੇ ਹੱਥ 'ਚ ਲਓ। ਠੀਕ ਹੈ, ਤੁਸੀਂ ਕਵਿਤਾ ਲਿਖਿਆ ਕਰੋ, ਬਹੁਤ ਸੋਹਣਾ ਖਤਮ ਕਰ ਰਹੇ ਹੋ। ਹਾਂ, ਨਹੀਂ, ਮੇਰਾ ਜੀ ਨਹੀਂ ਕਰਦਾ ਆਪਾਂ ਫਿਨਿਸ਼ ਕਰੀਏ, ਪਰ ਮੈਨੂੰ ਗੱਲ ਕਰਦੇ ਇਹ ਲੱਗਿਆ ਵੀ ਮੈਂ ਤੁਹਾਡੇ ਨਾਲ ਇੱਕ ਐਡਾ ਹੀ ਵੱਡਾ ਹੋਰ ਇੱਕ ਰਿਕਾਰਡਿੰਗ ਸੈਪਰੇਟ ਕਰਾਂ, ਜਿਹਦੇ ਵਿੱਚ ਮੈਂਟਲ ਹੈਲਥ ਦੀ ਗੱਲ ਅੱਡ ਤੋਂ ਕਰਾਂਗੇ, ਕਿਉਂਕਿ ਤਾਂ ਕਰਕੇ ਮੈਂ ਸੋਚਦਾ ਜੀ ਇਹਨੂੰ ਆਪਾਂ ਇੱਥੇ ਕਨਕਲੂਡ ਕਰਾਂਗੇ। ਹਾਂਜੀ, ਥੈਂਕ ਯੂ। ਤੇ ਪਰ ਬਹੁਤ ਸ਼ੁਕਰੀਆ। ਨਹੀਂ, ਥੈਂਕ ਯੂ ਤੁਹਾਡਾ ਮੈਨੂੰ ਇੱਥੇ ਲੈ ਕੇ ਆਉਂਦਾ, ਕਿਉਂਕਿ ਪੰਜਾਬੀ ਜਿਹੜੀ ਆ, ਉਹ ਕੱਲੀ ਕਮਿਊਨਿਟੀ ਮੇਰੇ ਬਹੁਤ ਕਲੋਜ਼ ਨਹੀਂ, ਕਿਉਂਕਿ ਮੈਂ ਤਾਂ ਮੈਂ ਵੇਖਦੀ ਵੀ ਆ ਰੋਜ਼, ਪਰ ਜੋ ਤੁਸੀਂ ਹੁਣ ਮੈਂ ਜੰਮੀ ਪਲੀ ਪੰਜਾਬੀ ਹਾਂ, ਜਿਹੜੀ ਪੰਜਾਬੀ 'ਚ ਤੁਸੀਂ ਗੱਲ ਕਰ ਸਕਦੇ ਹੋ, ਉਹਦੇ 'ਚ ਕੋਈ ਫਿਲਟਰ ਨਹੀਂ ਹੈਗਾ। ਨਾਲੇ ਜੇ ਅੱਜ ਆਪਾਂ ਕੰਮ ਕੀਤਾ ਤਾਂ ਆਪ ਨੂੰ ਵੀ ਲੱਗਿਆ ਵੀ ਚੱਲ ਕਿਸੇ ਲੇਖੇ ਗੱਲ ਲੱਗੀ ਆ। ਹਾਂ, ਪਰ ਜੇ ਇੱਕੋ ਚੀਜ਼ ਮੈਂ ਕਹਿਣਾ ਚਾਹੂੰਗੀ, ਮੈਨੋਪੌਜ਼ ਕਿਸੇ ਵੀ ਜਨਾਨੀ ਨੂੰ ਕੋਈ ਪ੍ਰੋਬਲਮ ਹੋਈ ਆ, ਕਦੀ ਕੋਈ ਹੈਜ਼ੀਟੇਸ਼ਨ ਨਾ ਕਰੋ, ਆਪਸ 'ਚ ਇੱਕ ਦੂਜੀ ਨਾਲ ਗੱਲਬਾਤ ਕਰੋ, ਤੁਹਾਨੂੰ ਆਪੇ ਉੱਚੋਂ ਰਾਹ ਲੱਭ ਜਾਣਾ। ਉੱਥੇ ਤੱਕ ਹੈਜ਼ੀਟੇਸ਼ਨ ਨਾ ਕਰੋ, ਇੱਕ ਦੂਜੀ ਨਾਲ ਗੱਲ ਕਰਦੇ। ਸਾਰੀਆਂ ਜਨਾਨੀਆਂ ਇੱਕੋ ਪ੍ਰੋਬਲਮ 'ਚ ਜਾ ਰਹੀਆਂ। ਹਾਂ, ਕੋਈ ਜੱਜਮੈਂਟ ਨਹੀਂ ਹੈਗੀ। ਹਾਂਜੀ, ਥੈਂਕ ਯੂ ਭਾਜੀ ਤੁਹਾਡਾ, ਸਤਿ ਸ਼੍ਰੀ ਅਕਾਲ, ਥੈਂਕ ਯੂ।